प्रिंसिपल सरवन सिंह की पुस्तक पंजाब दे कोहे नूर दा लेख है सभ्याचारक मेलियां दा सुल्तान। जसोवाल गौण मेलियां दा शिंगार सी। उनू पंजाबी सभ्याचार दा बाबा बोड़ कहा जांदा सी। उदा पूरा नां उदे कद काठ जिड्डा ही सी। जथेदार जगदेव सिंह जसोवाल। उन्हें पिंड जसोवाल की मशहूरी उवें ही कराई जिवें गरेवाला दीआं खेलां ने किला रायपुर की कराई। जे वह अपने नां नाल अपना गोत गरेवाल जोड़ी रखता तो पिंड जसोवाल नूं दूर दुराडे के लोग ना जाण सकदे। जगदेव सिंह दा नां नाल जगदेव सिंह दे नां नाल पिंड जसोवाल का नाम भी दूर दूर तक धुमिया। वह विलक्षण शख्सियत का मालक सी जिदे वन सुवन्ने रंग सन। मोहन सिंह में वह मोड़ी गढ़ सी। उहदा समुचा जीवन ही रंग तमाशियां दी लीला सी। मेलियां गेलियां च मेलदा वह हसदा खेलदा तुर गया। वह यारां दा यार जथेदारां दा जथेदार सियासतदानां दा सियासतदान कलाकारां दा कदरदान ते सभ्याचारक मेलियां दा सुल्तान सी। उहदे च महक सी टैक सी मिठास सी करारापन सी। वह नचण कुदण मन का चाओ पूरा करद्या हसंद्या खलंद्या खवंद्या पहनंद्या विचे मुक्ति पा गया। कद उहदा 6.25 फुट ते भार उहदा 1.25 क्विंटल सी। मणा विच तोलदे तां 3 मण 13 सेर बणदा। वह 3 विच वी सी ते 13 च वी सी। खड़ा तां दिसदा ही सी बैठा भी दिसदा सी। मैं कई बार सोचदा जे वह कबड्डियां पाउंदा हुंदा तां किसे तों डक्किया नहीं सी जाणा। जे जफ्फे लाउंदा हुंदा तां किसे नूं निकलण नहीं सी देणा। खेड जगत च उहदी धन धन होणी सी। फिर मैं उहदे रेखा चित्र दा नां धरती धकेल रखणा सी। कमेंट्री करदिआं कहणा सी टेक के धरती मां नूं मत्था चलिया जग्गा जसोवालिया कौडी पाउण। धरती कंबदी आ धरती धकेल दे कदमां थले। थब्बे थब्बे दे पट मूंगलिआं अरगे डौले गस चौड़ी छाती मुगदर अरगा जुस्सा वेखदिआं किहड़ा माई दा लाल जग्गे जट नूं डकदा है। कबड्डी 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 आ मारिआ जाफी चला के मक्की दे पूले आंग। नहीं रीसां जग्गे दीआं जींदा रहि जवाना। उहदा कद भी वड्डा सी नां भी वड्डा ते हथ गोडे भी वड्डे सन। वह 50 भी वड्डी लाउंदा सी पग भी वड्डी बंनदा सी। 50 चिट्टी जां केसरी हुंदी सी ते पग काली। उहदी दाढ़ी भी वड्डी सी ते मुछां भी वड्डियां। झग्गा भी वड्डा ते जेबां खीसे भी वड्डे। वह वड्डे दिल वाला बंदा सी। परात जिड्डा दिल सी उहदा। वह आए गया नूं परातां भर भर छकदा छकाउंदा जग भर भर पींदा पिआउंदा। उहदा घर आउण जाण वालिआं दा जंक्शन सी जिथे आवाजाई बणी रहिंदी। उत्थे साज़ भी खड़कदे ते भांडे भी खड़कदे। उहदे घर आउण वालिआं 'च विचे गवैये हुंदे विचे हसईए विचे लखारी विचे मदारी विचे जोगी विचे भोगी विचे भांड विचे नकलीए विचे जौड़े विचे भौरे विचे महिंदर चीमा विचे प्रगट गरेवाल। 1.25 क्विंटल दे गुरभजन गिल तो लै के 50 किले दे निंदर घुग्याण भी 50 किलो दे निंदर घुग्याण भी ते कवि सुरजीत पात्र तो लैके गीतकार शमशेर संधू तक सब आउंदे जांदे रौनकां लाई रखदे। जसोवाल दा आलणा उहदे लई भावें आलणा ही सी पर आउण जाण वालिआं लई नूर महल दी सरां सी जिथे चहल पहल बणी रहिंदी। चुल्हे तपदे रहिंदे ते लंगर चलदा रहिंदा। उहदा कुत्ता किसे नूं भौंकदा किसे नूं ना भौंकदा। जसोवाल बीमार होया तां दुध पीण लई बकरी रखणी पई। वह विचे म्यंकी जांदी ते विचे मींगणा नाल वेहड़ा शिंगारी जांदी। जसोवाल दी सरदारनी सुरजीत कौर बकरी नूं बुरा भला कल्पदी। किसे वल कौड़ा झाकदी किसे वल मिठा। उहदी बुड़बुड़ किसे नूं सुणदी किसे नूं ना सुणदी। विचे बंदे आई जांदे विचे तुरी जांदे चुल्हा तपदा रहिंदा ते रौनक मेला लग्गिया रहिंदा। जदों बंदे आउंदे तां भौंपू वजाउंदा जिहदी आवाज़ सुण के नौकर भज्जिया आउंदा। वह कहिंदा काका बंदे गिण लै 2-2 मिस्से परौंठे दही दी 1-1 बाटी अंब दा अचार गंढा ते मिर्च लस्सी ते गुड़ लिया बस छेती लिया। बंदे आ गए होर आने आ मेला लाउणा मेला जा बीबी नूं पुछ किहड़ी चीज़ हैगी किहड़ी है नहीं। आ सुण होका लगदी लगदा सब्जी वाला होका दिंदा। निंदर घुग्याण भी नहीं लिखिया नौकर ते मैं जसोवाल दे नाल बाहर निकले। रेहड़ी उत्ते भइया साग वेचदा फिरदा सी। जसोवाल ने पुछया काका आ सारा साग किन्ने दा।
ਭਈਆ ਬੋਲਿਆ 100 ਰੁਪਏ ਕਾ ਹੈ ਜੀ। ਜੱਸੋਵਾਲ ਨੇ 100 ਦਾ ਨੋਟ ਦਿੰਦਿਆਂ ਕਿਹਾ ਅੱਲ ਹੈ ਲਾਹ ਦੇ ਸਾਰਾ ਹੀ। ਜਦੋਂ ਸਾਗ ਦੀ ਪੰਡ ਰਸੋਈ 'ਚ ਰੱਖੀ ਤਾਂ ਬੀਬੀ ਰੌਲਾ ਪਾਉਣ ਲੱਗੀ, ਲੈ ਹੈ ਦੱਸੋ ਖਾ ਭਲਾ ਇੰਨਾ ਸਾਗ ਕੀ ਪਸ਼ੂਆਂ ਨੂੰ ਪਾਉਣਾ ਸੀ, ਕੌਣ ਰਿਨੂੰ ਇਹਨੂੰ ਮਣ ਪੱਕਾ ਸਾਗ ਚੱਕ ਕੇ ਲੈ ਆਏ, ਕੀ ਫੁੱਕਣਾ ਸੀ ਇੰਨਾ ਸਾਗ। ਜੱਸੋਵਾਲ ਨੇ ਆਖਿਆ ਗੁਆਂਢੀਆਂ ਦੇ ਘਰੀਂ ਦਿਓ, ਵੰਡ ਦਿਓ, ਚੁੰਡ ਦਿਓ, ਦਾਨ ਪੁੰਨ ਕਰ ਦਿਓ, ਹਰੇ ਬਾਈ ਦਾਨ ਕਰਨੀ ਚੰਗੀ ਹੁੰਦੀ ਆ। ਘਰੇ ਹਰੇ ਬਾਈ ਆਈ ਆ, ਲੋਕ ਤਰਸਦੇ ਆ ਹਰੇ ਬਾਈ ਨੂੰ। ਚਾਰ ਚੁਫੇਰੇ ਪੱਤਝਾੜੀ ਪੱਤਝਾੜਾ, ਵੰਡੋ ਕਾਕਾ, ਹਰੇ ਬਾਈ ਵੰਡੋ, ਬੀਬੀ ਦਾ ਜੇਰਾ ਮਾੜਾ, ਮੈਂ ਖੁਸ਼ ਹਾਂ। ਉਹ ਖੁਸ਼ੀਆਂ ਵੰਡਦਾ ਰਹਿੰਦਾ, ਬੀਬੀ ਬੁੜਬੁੜ ਕਰਨ ਪਿੱਛੋਂ ਚੁੱਪ ਵੱਟ ਲੈਂਦੀ। ਉਹ ਗੱਜ ਵੱਜ ਕੇ ਮੇਲੇ ਲਾਉਂਦਾ, ਗੱਜ ਵੱਜ ਕੇ ਮੇਲਿਆਂ 'ਤੇ ਜਾਂਦਾ ਅਤੇ ਰੱਜ ਪੁੱਜ ਕੇ ਆਲਣੇ 'ਚ ਆਉਂਦਾ। ਜੀਵਨ ਨੂੰ ਉਹ ਸਮਝਦਾ ਹੀ ਮੇਲਾ ਗੇਲਾ ਸੀ, ਹਰੇਕ ਗੱਲ ਪਿੱਛੋਂ ਹੈਂਜੀ ਕਹਿੰਦਾ, ਹੁੰਗਾਰਾ ਨਾ ਮਿਲਦਾ ਤਾਂ ਆਪ ਹੀ ਹਾਂਜੀ ਕਹਿ ਕੇ ਗੱਲ ਮੁਕਾ ਦਿੰਦਾ। ਕਹਿੰਦਾ ਰਹਿੰਦਾ ਬਸ ਆਹੀ ਹੁੰਦਾ, ਆਹੀ ਹੋਣਾ ਸੀ, ਹੈ ਕਿ ਨਾ ਹੈਂਜੀ। ਤੁਹਾਡੀ ਉਹ ਭੈਣ ਦੀ ਉਹਦੀ ਗਾਲ ਨਹੀਂ, ਉਹਦਾ ਤਕੀਆ ਕਲਾਮ ਸੀ, ਇਹ ਉਹਦੇ ਮੂੰਹੋਂ ਹਾਂਜੀ ਅਤੇ ਹੈਂਜੀ ਵਾਂਗ ਹੀ ਨਿਕਲਦਾ ਅਤੇ ਉਹਦੇ ਮੂੰਹੋਂ ਸੱਜਦਾ ਵੀ ਖੂਬ। ਕਿਹੜਾ ਮੋਹਨ ਸਿੰਘ ਮੇਲੇ ਤੋਂ 2 ਕੁ ਦਿਨ ਪਹਿਲਾਂ ਮੈਨੂੰ ਜੱਸੋਵਾਲ ਦੇ ਡੇਰੇ ਜਾਣ ਦਾ ਮੌਕਾ ਮਿਲਿਆ। ਉਹ ਮੈਨੂੰ ਮੋਹਨ ਸਿੰਘ ਚੌਂਕ ਤੋਂ ਹੀ ਗੱਡੀ 'ਚ ਬਹਾ ਕੇ ਲੈ ਗਿਆ। ਜਾਂਦਿਆਂ ਡਾਕ ਬਕਸੇ 'ਚੋਂ ਡਾਕ ਕੱਢੀ, ਖੜਾ ਖੜੋਤਾ, ਨਾਲੇ ਲਿਫਾਫੇ ਖੋਲ੍ਹੀ ਜਾਵੇ, ਨਾਲੇ ਮੇਰੇ ਨਾਲ ਗੱਲਾਂ ਕਰੀ ਜਾਵੇ। ਉਹ ਜਿਹੜਾ ਲਿਫਾਫਾ ਖੋਲ੍ਹੇ ਉਹਦੇ 'ਚੋਂ ਹੀ ਚੈੱਕ ਨਿਕਲ ਆਵੇ, ਖੁਸ਼ ਹੁੰਦਾ ਉਹ ਨਾਲ ਦੀ ਨਾਲ ਆਖੀ ਜਾਵੇ ਆਹ ਲੈ 1000 ਦਾ ਨਿਕਲ ਆਇਆ, ਆਹ 500 ਦਾ, ਬੱਲੇ ਆਹ 1500 ਦਾ, ਉਹ ਤੁਹਾਡੀ ਉਹ ਭੈਣ ਦੀ, ਆਹ ਚੱਕ 2000 ਦਾ। ਪਹਿਲੇ ਮੇਲੇ ਵੇਲੇ 10-10 ਰੁਪਈਏ ਮਸਾਂ ਇਕੱਠੇ ਕੀਤੇ ਸੀ, ਹੈਂਜੀ, ਉਹ ਇਸ ਲਿਫਾਫੇ 'ਚੋਂ ਇਕੱਠੇ 5 ਚੈੱਕ, ਆਹ ਤਾਂ ਝੁਰਲੂ ਫਿਰ ਗਿਆ ਓਏ, ਲੋਕ ਤਾਂ ਸੱਚੀ ਮੇਰੇ ਮਗਰ ਲੱਗੇ ਲੱਗਦੇ ਆ, ਹੁਣ ਆਪਾਂ ਕਿਹਦੇ ਲੈਣ ਦੇ ਆ, ਹੈਂਜੀ। ਉਹਨੇ ਅੱਖਾਂ ਟੱਡ ਕੇ ਗੋਲ ਡੇਲੇ ਘੁਮਾਏ। ਉਹਦੇ ਹਾਂਜੀ ਕਹਿਣ ਤੋਂ ਪਹਿਲਾਂ ਮੈਂ ਹਾਂਜੀ ਕਿਹਾ ਤਾਂ ਹੋਰ ਵੀ ਖੁਸ਼ ਹੋਇਆ। ਜੱਸੋਵਾਲ ਮੈਥੋਂ 5 ਸਾਲ ਵੱਡਾ ਸੀ, ਉਹਦਾ ਜਨਮ ਲੁਧਿਆਣੇ ਤੋਂ 9 ਕਿਲੋਮੀਟਰ ਦੂਰ ਪਿੰਡ ਜੱਸੋਵਾਲ ਸੂਦਾਂ ਵਿੱਚ 30 ਅਪ੍ਰੈਲ 1935 ਨੂੰ ਹੋਇਆ ਸੀ। ਜੱਸੋਵਾਲ ਦਾ ਨਾਂ ਇੱਕ ਹੋਰ ਪਿੰਡ ਤਹਿਸੀਲ ਜਗਰਾਉਂ ਵਿੱਚ ਵੀ ਹੈ ਜਿਹਨੂੰ ਜੱਸੋਵਾਲ ਕੁਲਾਰ ਕਿਹਾ ਜਾਂਦਾ। ਜੱਸੋਵਾਲ ਸੂਦਾਂ 'ਚ ਸੂਦ ਅਤੇ ਗਰੇਵਾਲ ਗੋਦ ਦੇ ਲੋਕ ਵਧੇਰੇ ਹਨ। ਉੱਥੇ ਰੇਲਵੇ ਸਟੇਸ਼ਨ ਵੀ ਹੈ ਅਤੇ ਇੱਕ ਪੁਰਾਣਾ ਮੰਦਰ ਵੀ। ਉਸ ਮੰਦਰ ਕਰਕੇ ਜੱਸੋਵਾਲ ਹਿੰਦੂ ਧਰਮ ਦੇ 68 ਤੀਰਥਾਂ ਵਿੱਚ ਗਿਣਿਆ ਜਾਂਦਾ। ਉੱਥੋਂ ਦਾ ਇੱਕ ਕਹਿੰਦਾ ਕਹਾਉਂਦਾ ਜ਼ਿਮੀਂਦਾਰ ਜੈਲਦਾਰ ਕਰਤਾਰ ਸਿੰਘ ਗਰੇਵਾਲ ਸੀ, ਜਿਹਦੀ ਪਤਨੀ ਸਰਦਾਰਨੀ ਅਮਰ ਕੌਰ ਦੀ ਕੁੱਖੋਂ 5 ਪੁੱਤਰਾਂ ਨੇ ਜਨਮ ਲਿਆ। ਜਗਦੇਵ ਸਿੰਘ ਉਹਨਾਂ ਵਿੱਚੋਂ ਹੀ ਸੀ ਜਿਹਨੂੰ ਜੁੱਗੋ ਕਿਹਾ ਜਾਂਦਾ ਸੀ। ਜੁੱਗੋ ਨੇ ਪ੍ਰਾਇਮਰੀ ਦੀ ਪੜ੍ਹਾਈ ਆਪਣੇ ਪਿੰਡ ਦੇ ਸਕੂਲ ਤੋਂ ਕੀਤੀ ਅਤੇ ਮੈਟ੍ਰਿਕ ਦੀ ਕਿਲ੍ਹਾ ਰਾਏਪੁਰ ਦੇ ਹਾਈ ਸਕੂਲ ਤੋਂ। ਕਿਲ੍ਹਾ ਰਾਏਪੁਰ ਦਾ ਆਲਾ ਦੁਆਲਾ ਗਰੇਵਾਲਾਂ ਦਾ ਗੜ੍ਹ ਹੈ। ਗਰੇਵਾਲਾਂ ਦਾ ਇਤਿਹਾਸ ਲਿਖਣ ਵਾਲੇ ਖੋਜੀਆਂ ਨੇ ਲਿਖਿਆ ਹੈ ਕਿ ਰਿੱਖਪਾਲ ਨਾਂ ਦੇ ਰਾਜੇ ਦਾ ਇੱਕ ਪੁੱਤਰ ਬੈਰਸੀ ਸੀ, ਉਹ ਆਪਣੇ ਸਾਥੀਆਂ ਨਾਲ ਸਤਲੁਜ ਲਾਗਲੇ ਇਲਾਕੇ ਯਾਨੀ ਅਜੋਕੇ ਗੁੱਜਰਵਾਲ ਪਿੰਡ ਦੇ ਆਸ ਪਾਸ ਘੁੰਮ ਰਿਹਾ ਸੀ। ਉਦੋਂ ਸਤਲੁਜ ਵੀ ਲੁਧਿਆਣੇ ਦੇ ਦੱਖਣ ਵੱਲ ਵਗਦਾ ਗਾਂ ਬਠਿੰਡੇ ਵੱਲ ਜਾਂਦਾ ਸੀ। ਸਮੇਂ ਦੇ ਬਦਲਣ ਨਾਲ ਦਰਿਆਵਾਂ ਦੇ ਵਹਿਣ ਵੀ ਬਦਲ ਗਏ ਹਨ। ਬਠਿੰਡੇ ਕੋਲ ਵੀ ਵਗਦਾ ਸਤਲੁਜ ਸਮੇਂ ਨਾਲ ਫਿਰੋਜ਼ਪੁਰ ਕੋਲ ਦੀ ਵਗਣ ਲੱਗ ਪਿਆ ਜੋ ਹੁਣ ਸਿਆਲ 'ਚ ਸੁੱਕਾ ਹੀ ਰਹਿੰਦਾ। ਕਹਿੰਦੇ ਹਨ ਕਿ ਰਾਜਕੁਮਾਰ ਬੈਰਸੀ ਨੇ ਸਤਲੁਜ ਲਾਗੇ ਰਹਿਣ ਵਾਲੇ ਜੱਟਾਂ ਦੀ ਇੱਕ ਕੁੜੀ ਨਾਲ ਸ਼ਾਦੀ ਕਰ ਲਈ। ਜਦੋਂ ਨਵਵਿਆਹਤਾ ਨੂੰ ਲੈ ਕੇ ਆਪਣੇ ਰਾਜੇ ਵਾਪਸ ਪਹੁੰਚਾ ਤਾਂ ਰਾਜਪੂਤ ਰਾਜੇ ਨੇ ਇਹਨੂੰ ਖਾਨਦਾਨ ਦੀ ਹੇਠੀ ਸਮਝਿਆ। ਰਾਜਪੂਤ ਸ਼ਰੀਕੇ ਨੇ ਬੈਰਸੀ ਨੂੰ ਭਾਈਚਾਰੇ 'ਚੋਂ ਛੇਕ ਦਿੱਤਾ। ਬੈਰਸੀ ਨੂੰ ਮਜਬੂਰੀ ਵੱਸ ਪਤਨੀ ਦੇ ਪਿੰਡ ਵੱਲ ਆਉਣਾ ਪਿਆ। ਉਹਨਾਂ ਕੋਲ ਕੋਈ ਘਰ ਨਹੀਂ ਸੀ ਜਿੱਥੇ ਉਹਨਾਂ ਦੇ ਬੱਚੇ ਦਾ ਜਨਮ ਹੋ ਸਕਦਾ। ਕਿਸਾਨਾਂ ਨੇ ਫਸਲਾਂ ਕੱਟ ਕੇ ਗਰੇ ਲਾਏ ਹੋਏ ਸਨ। ਬੈਰਸੀ ਦੇ ਬੱਚੇ ਦਾ ਜਨਮ ਇੱਕ ਗਰੇ 'ਚ ਹੋਇਆ ਜਿਸ ਕਰਕੇ ਉਹਦਾ ਨਾਂ ਹੀ ਗਰਾ ਰੱਖਿਆ ਗਿਆ। ਗਰੇ ਦੀ ਔਲਾਦ ਅੱਗੋਂ ਗਰੇਵਾਲਾ ਖੁਆਈ ਜਿਹਦੇ ਪਹਿਲੇ ਪਿੰਡ ਗੁੱਜਰਵਾਲ, ਨਾਰੰਗਵਾਲ, ਕਿਲ੍ਹਾ ਰਾਏਪੁਰ, ਮਹਿਮਾ ਸਿੰਘ ਵਾਲਾ ਅਤੇ ਲੋਹਗੜ ਆਦਿ ਹੋਂਦ 'ਚ ਆਏ। ਫਿਰ ਆਲੇ ਦੁਆਲੇ ਗਰੇਵਾਲਾਂ ਦਾ ਤਪਾ ਫੈਲ ਗਿਆ। ਇਹਨਾਂ ਪਿੰਡਾਂ 'ਚ ਵਿੱਦਿਆ ਦੀ ਜਾਗ ਪੰਜਾਬ ਦੇ ਪੇਂਡੂ ਇਲਾਕਿਆਂ 'ਚੋਂ ਸਭ ਤੋਂ ਪਹਿਲਾਂ ਲੱਗੀ। ਗਰੇਵਾਲ ਜੱਟ ਸਿੱਖਾਂ ਵਿੱਚੋਂ ਵਧੇਰੇ ਪੜ੍ਹੇ ਲਿਖੇ ਮੰਨੇ ਜਾਂਦੇ ਹਨ ਅਤੇ ਵਧੇਰੇ ਹਿਸਾਬੀ ਕਿਤਾਬੀ ਵੀ। ਕਈ ਇਸੇ ਕਾਰਨ ਗਰੇਵਾਲਾਂ ਨੂੰ ਜੱਟਾਂ ਦੇ ਅੱਗਰਵਾਲ ਕਹਿ ਕੇ ਛੇੜਦੇ ਹਨ। ਪਰ ਜਗਦੇਵ ਸਿੰਘ ਜੱਸੋਵਾਲ ਹਿਸਾਬਾਂ ਕਿਤਾਬਾਂ ਤੋਂ ਉੱਪਰ ਸੀ, ਉਹਦੇ 'ਚ ਅੱਗਰਵਾਲਾਂ ਵਾਲੀ ਕੋਈ ਗੱਲ ਨਹੀਂ ਸੀ। ਜੱਸੋਵਾਲ ਦਾ ਪਿਤਾ ਜ਼ੈਲਦਾਰ ਕਰਤਾਰ ਸਿੰਘ ਗਰੇਵਾਲ ਇਲਾਕੇ ਦਾ ਮੰਨਿਆ ਪਰਮੰਨਿਆ ਬੰਦਾ ਸੀ। ਉਹਨੇ ਲਖਨਊ ਦੇ ਹੇਵਰਡ ਇੰਜੀਨੀਅਰਿੰਗ ਸਕੂਲ ਤੋਂ ਓਵਰਸੀਅਰੀ ਦਾ ਕੋਰਸ ਕੀਤਾ ਸੀ।
ਪਰ ਓਵਰਸੀਅਰ ਨਹੀਂ ਸੀ ਲੱਗਾ। ਉਹ ਕ੍ਰਿਕਟ ਦਾ ਖਿਡਾਰੀ ਸੀ ਅਤੇ ਰੱਜਿਆ ਪੁੱਜਿਆ ਜੱਟ ਜ਼ਿਮੀਂਦਾਰ ਸੀ। ਉਹਨੇ ਆਪਣੇ ਪੁੱਤਰਾਂ ਨੂੰ ਰੱਜ ਕੇ ਪੜ੍ਹਾਇਆ। ਸਾਰੇ ਪੁੱਤਰ ਪੜ੍ਹੇ ਲਿਖੇ ਨਿਕਲੇ। ਉਹ 30 ਸਾਲ ਡਿਸਟ੍ਰਿਕਟ ਬੋਰਡ ਲੁਧਿਆਣੇ ਦਾ ਮੈਂਬਰ ਚੁਣਿਆ ਜਾਂਦਾ ਰਿਹਾ। ਉਹ 12 ਸਾਲ ਜ਼ਿਲ੍ਹਾ ਬੋਰਡ ਦਾ ਮੀਤ ਪ੍ਰਧਾਨ ਅਤੇ ਪ੍ਰਧਾਨ ਰਿਹਾ। ਸਰਬਸੰਮਤੀ ਨਾਲ 35 ਸਾਲ ਪਿੰਡ ਦਾ ਸਰਪੰਚ ਚੁਣਿਆ ਜਾਂਦਾ ਰਿਹਾ। ਉਹਨੇ ਇਲਾਕੇ 'ਚ ਕਈ ਡਿਸਟ੍ਰਿਕਟ ਬੋਰਡ ਸਕੂਲ ਖੁਲਵਾਏ, ਰਸਤੇ ਬਣਵਾਏ ਅਤੇ ਡਿਸਪੈਂਸਰੀਆਂ ਚਾਲੂ ਕਰਵਾਈਆਂ। ਜਗਦੇਵ ਸਿੰਘ ਨੂੰ ਲੋਕ ਭਲਾਈ ਦੇ ਕਾਰਜ ਕਰਨੇ ਕਰਾਉਣੇ ਵਿਰਸੇ 'ਚ ਮਿਲੇ। ਉਹਦੇ ਸਾਰੇ ਭਰਾਵਾਂ ਨੇ ਆਪਣੇ ਨਾਮ ਪਿੱਛੇ ਗਰੇਵਾਲ ਲਾਇਆ, ਪਰ ਜਗਦੇਵ ਸਿੰਘ ਨੇ ਗਰੇਵਾਲ ਦੀ ਥਾਂ ਜੱਸੋਵਾਲ ਜੋੜਿਆ। ਆਪਣੇ ਨਾਂ ਨਾਲ ਜੱਸੋਵਾਲ ਜੋੜਨ ਦਾ ਕਾਰਨ ਉਹਦਾ ਅਕਾਲੀ ਪਾਰਟੀ ਨਾਲ ਜੋੜਨਾ ਸੀ। ਅਕਾਲੀ ਆਪਣੇ ਨਾਮ ਪਿੱਛੇ ਗੋਤ ਦੀ ਥਾਂ ਪਿੰਡ ਲਾਉਂਦੇ ਹਨ। ਜੱਸੋਵਾਲ ਅਜੇ ਪੜ੍ਹਦਾ ਸੀ ਕਿ ਉਹਦਾ ਬਰਨਾਲੇ ਕੋਲ ਪਿੰਡ ਧੂੜ ਕੋਟ ਵਿੱਚ ਬੀਬੀ ਸੁਰਜੀਤ ਕੌਰ ਨਾਲ ਵਿਆਹ ਹੋ ਗਿਆ। ਉਹ 5 ਭਰਾਵਾਂ ਦੀ ਲਾਡਲੀ ਭੈਣ ਸੀ। ਵਿਆਹ ਪਿੱਛੋਂ ਮੁਕਲਾਵਾ ਲੈਣ ਜਾਣਾ ਸੀ। ਉਹਨੇ ਲੁਧਿਆਣੇ ਦੇ ਦਰਜੀ ਨੂੰ ਨਵੇਂ ਕੱਪੜੇ ਸਿਉਣੇ ਦਿੱਤੇ। ਕੱਪੜੇ ਲੈਣ ਗਿਆ ਤਾਂ ਅਜੇ ਬਟਨ ਲੱਗਣੇ ਰਹਿੰਦੇ ਸੀ। ਦਰਜੀ ਨੇ ਕਿਹਾ, ਜੇ ਕੋਈ ਹੋਰ ਕੰਮ ਕਰਨਾ ਤਾਂ ਕਰ, 1 ਘੰਟੇ ਬਾਅਦ ਬਟਨ ਲੱਗੇ ਅਤੇ ਕੱਪੜੇ ਪ੍ਰੈਸ ਕੀਤੇ ਲੈ ਲਈ। ਉਹ ਸਿੰਘ ਸਭਾ ਗੁਰਦੁਆਰੇ ਚਲਾ ਗਿਆ ਵੀ ਨਾਲੇ ਮੱਥਾ ਟੇਕ ਲੂੰ, ਨਾਲੇ ਲੰਗਰ ਛਕ ਲੂੰ। ਉੱਥੇ ਅਕਾਲੀਆਂ ਦੀ ਕਾਨਫਰੰਸ ਹੋ ਰਹੀ ਸੀ, ਜਿਸ ਵਿੱਚ ਜੋਸ਼ੀਲੀਆਂ ਤਕਰੀਰਾਂ ਹੋ ਰਹੀਆਂ ਸਨ। ਉੱਥੇ ਬੋਲੇ ਸੋ ਨਿਹਾਲ ਦੇ ਜੈਕਾਰੇ ਤਾਂ ਲੱਗਣੇ ਹੀ ਸਨ, ਨਾਲ ਪੰਜਾਬੀ ਸੂਬਾ ਜ਼ਿੰਦਾਬਾਦ ਦੇ ਨਾਰੇ ਵੀ ਲੱਗ ਰਹੇ ਸਨ। ਉਨ੍ਹੀਂ ਦਿਨੀਂ ਨਹਿਰੂ ਸਰਕਾਰ ਦੇ ਇਸ਼ਾਰੇ 'ਤੇ ਕੈਰੋਂ ਸਰਕਾਰ ਨੇ ਪੰਜਾਬੀ ਸੂਬੇ ਦੇ ਨਾਰੇ ਉੱਤੇ ਪਾਬੰਦੀ ਲਾਈ ਹੋਈ ਸੀ। ਮਾਸਟਰ ਤਾਰਾ ਸਿੰਘ ਨੇ ਪੰਜਾਬੀ ਸੂਬੇ ਦਾ ਮੋਰਚਾ ਲਾਇਆ ਹੋਇਆ ਸੀ। ਜਗਦੇਵ ਸਿੰਘ ਚੜ੍ਹਦੀ ਜਵਾਨੀ 'ਚ ਸੀ, ਗਰਮ ਲਹੂ ਠਾਠਾ ਮਾਰ ਰਿਹਾ ਸੀ। ਮੁਕਲਾਵਾ ਲੈਣ ਜਾਂਦਾ ਉਹ ਵੀ ਪੰਜਾਬੀ ਸੂਬੇ ਦੇ ਨਾਰੇ ਨਾਲ ਜ਼ਿੰਦਾਬਾਦ ਕੂਕ ਉੱਠਿਆ ਫਿਰ ਕੀ ਸੀ। ਉੱਥੇ ਹੀ ਪੁਲਿਸ ਨੇ ਉਹਨੂੰ ਦਬੋਚ ਲਿਆ। ਸਹੁਰੇ ਘਰ ਢੁੱਕਣ ਦੀ ਥਾਂ ਉਹ ਜੇਲ੍ਹ ਜਾ ਢੁੱਕਾ। ਸਹੁਰਿਆਂ ਦੀ ਖੰਡ ਘਿਓ ਵਾਲੀ ਰੋਟੀ ਖਾਣ ਦੀ ਥਾਂ ਜੇਲ੍ਹ ਦੀ ਦਾਲ ਅਤੇ ਸੁੱਕੀ ਸੜੀ ਰੋਟੀ ਮਿਲੀ। ਨਵਾਰੀ ਪਲੰਗ ਦੀ ਥਾਂ ਰੜੇ ਸੌਣਾ ਪਿਆ। ਫੁੱਲਾਂ ਵਾਲੇ ਰੇਸ਼ਮੀ ਵਿਛਾਉਣੇ ਦੀ ਥਾਂ ਮੁਸ਼ਕ ਮਾਰਦੇ ਜੁੱਲੜੇ ਮਿਲੇ। ਜੇਲ੍ਹ ਦੀ ਜ਼ਿਲ੍ਹਤ ਸਹਿਣ ਤੋਂ ਬਿਨਾਂ ਜੁਰਮਾਨਾ ਵੀ ਭਰਨਾ ਪਿਆ, ਪਰ ਉਹ ਜੇਲ੍ਹ 'ਚੋਂ ਜੱਸੋਵਾਲ ਬਣ ਕੇ ਨਿਕਲਿਆ। ਉਹ ਸਿੱਖਾਂ ਦੇ ਨੇਤਾ ਮਾਸਟਰ ਤਾਰਾ ਸਿੰਘ ਦੇ ਸੰਪਰਕ 'ਚ ਆ ਗਿਆ। ਉੱਥੋਂ ਹੀ ਉਹਦਾ ਸਿਆਸੀ ਜੀਵਨ ਸ਼ੁਰੂ ਹੋਇਆ, ਜੋ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਅਤੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਮੀਤ ਪ੍ਰਧਾਨ ਬਣਨ ਤੱਕ ਪੁੱਜਾ, ਪਰ ਉਹ ਮੰਤਰੀ ਨਾ ਬਣ ਸਕਿਆ। ਉਹ ਟਿਕ ਕੇ ਬਹਿਣ ਵਾਲਾ ਬੰਦਾ ਨਹੀਂ ਸੀ, ਚੋਣ ਹਾਰ ਕੇ ਵੀ ਨਹੀਂ ਸੀ ਟਿਕਦਾ। ਉਹਦੇ ਮਨ 'ਚ ਆਈ, ਮੰਤਰੀ ਜਾਂ ਮੁੱਖ ਮੰਤਰੀ ਤਾਂ ਬਣ ਨਹੀਂ ਹੁੰਦਾ, ਗਵਰਨਰੀ ਕਿਹੜਾ ਮਾੜੀ ਹੈ। ਉਹ ਪੰਜਾਬੀ ਗਾਇਕੀ ਦੀ ਗਵਰਨਰੀ ਮਗਰ ਪੈ ਗਿਆ ਅਤੇ ਲੋਕ ਉਹਨੂੰ ਗਵਈਆਂ ਦਾ ਗਵਰਨਰ ਕਹਿਣ ਲੱਗ ਪਏ। ਇਉਂ ਉਹ ਮੁੱਖ ਮੰਤਰੀ ਅਤੇ ਮੰਤਰੀਆਂ ਤੋਂ ਉੱਪਰ ਦੀ ਹੋ ਗਿਆ। ਮੁੱਖ ਮੰਤਰੀ ਅਤੇ ਮੰਤਰੀ ਤਾਂ ਬਦਲਦੇ ਰਹੇ, ਪਰ ਉਹਦੀ ਗਵਰਨਰੀ ਅੰਤ ਤੱਕ ਪੱਕੀ ਰਹੀ। ਉਹਦਾ ਰਾਜ ਲੋਕਾਂ ਦੇ ਦਿਲਾਂ 'ਤੇ ਕਾਇਮ ਰਿਹਾ। ਜੁੱਗੋ ਜਦ ਬੱਚਾ ਸੀ ਤਾਂ ਕਾਟੋਆਂ ਦਾ ਸ਼ਿਕਾਰ ਕਰਿਆ ਕਰਦਾ ਸੀ। ਉਹਨਾਂ ਦਿਨਾਂ 'ਚ ਪੇਂਡੂ ਬੱਚਿਆਂ ਨੂੰ ਵਹਿਮ ਸੀ ਕਿ ਕਾਟੋ ਦੇ ਚੌਰਸ ਸਿਰ ਵਿੱਚ ਦੁਆਨੀ ਹੁੰਦੀ ਹੈ। ਉਦੋਂ ਰੁਪਏ ਦੇ 64 ਮੋਰੀ ਵਾਲੇ ਪੈਸੇ ਜਾਂ ਡੱਬਰ ਪੈਸਿਆਂ ਤੋਂ ਬਿਨਾਂ ਅਧਿਆਨੀ ਆਨਾ, ਦੁਆਨੀ, ਚੁਆਨੀ ਅਤੇ ਅਠਿਆਨੀ ਦੇ ਸਿੱਕੇ ਹੁੰਦੇ ਸਨ। ਆਨੇ ਦਾ ਸਿੱਕਾ ਗੋਲ ਕਿੰਗਰਿਆਂ ਵਾਲਾ ਹੁੰਦਾ ਸੀ, ਜਦਕਿ ਦੁਆਨੀ ਦਾ ਸਿੱਕਾ ਚੌਰਸ ਹੁੰਦਾ ਸੀ, ਜਿਸ ਕਰਕੇ ਬੱਚਿਆਂ ਨੂੰ ਭੁਲੇਖਾ ਸੀ ਕਿ ਕਾਟੋ ਦੇ ਸਿਰ 'ਚ ਦੁਆਨੀ ਹੈ। ਕਾਟੋ ਕਿੱਕਰ 'ਤੇ ਚੜ੍ਹ ਕੇ ਜਾਨ ਬਚਾਉਣ ਲੱਗਦੀ ਤਾਂ ਜੁੱਗੋ ਹੋਰੀ ਡਲੇ ਮਾਰ ਕੇ ਕਾਟੋ ਨੂੰ ਹੇਠਾਂ ਸੁੱਟ ਲੈਂਦੇ। ਉਹਦਾ ਸਿਰ ਫੇ ਕੇ ਵੇਖਦੇ ਪਰ ਦੁਆਨੀ ਨਾ ਨਿਕਲਦੀ। ਫਾਇਰ ਫੋਕਾ ਨਿਕਲ ਜਾਣ 'ਤੇ ਦੂਜੀ ਕਾਟੋ ਮਗਰ ਪੈਂਦੇ, ਪਰ ਦੁਆਨੀ ਫਿਰ ਵੀ ਨਾ ਲੱਭਦੀ। ਉਹਨਾਂ ਨੇ ਬਥੇਰੀਆਂ ਕਾਟੋਆਂ ਮਾਰੀਆਂ, ਸ਼ਾਇਦ ਇਹਨਾਂ ਕਾਟੋਆਂ ਨੂੰ ਮਾਰਨ ਦਾ ਪਾਪ ਹੀ ਲੱਗਾ ਹੋਵੇ ਕਿ ਜੁੱਗੋ ਤੋਂ ਜੱਸੋਵਾਲ ਬਣੇ ਜਗਦੇਵ ਸਿੰਘ ਨੂੰ ਸਿਆਸਤ ਰਾਸ ਨਾ ਆਈ, ਸਿਆਸਤ ਵਿੱਚੋਂ ਖੱਜਲ ਖੁਆਰੀ ਹੋਇਆ। ਪਹਿਲਾਂ ਲੱਗਦਾ ਰਿਹਾ ਕਿ ਅਕਾਲੀ ਦਲ 'ਚੋਂ ਕੁਛ ਨਿਕਲੂ, ਫਿਰ ਲੱਗਣ ਲੱਗਾ ਕਾਂਗਰਸ 'ਚੋਂ ਨਿਕਲੂ। ਜੱਸੋਵਾਲ ਕਦੇ ਅਕਾਲੀਆਂ ਨਾਲ, ਕਦੇ ਕਾਂਗਰਸੀਆਂ ਨਾਲ ਰਲਦਾ ਰਿਹਾ, ਕਦੇ ਕਾਂਗਰਸ ਦੀ ਟਿਕਟ 'ਤੇ ਚੋਣ ਲੜਦਾ, ਕਦੇ ਅਕਾਲੀ ਦਲ ਦੀ ਟਿਕਟ 'ਤੇ। ਉਹ ਦੋਹਾਂ ਦਾ ਸ਼ਿਕਾਰ ਕਰਦਾ, ਖੁਦ ਸ਼ਿਕਾਰ ਹੁੰਦਾ ਰਿਹਾ, ਪਰ ਦੁਆਨੀ ਕਿਸੇ ਪਾਸਿਓਂ ਨਾ ਨਿਕਲੀ। ਉਹ ਸਿਆਸਤਦਾਨਾਂ ਦੇ ਕਾਟੋ ਕਲੇਸ਼ ਦੀ ਭੇਟ ਚੜ੍ਹਦਾ ਰਿਹਾ। ਅਖੀਰ 'ਚ ਕਹਿਣ ਲੱਗ ਪਿਆ ਸੀ, ਕਾਂਗਰਸੀ ਅਤੇ ਅਕਾਲੀ ਇੱਕੋ ਜਿਹੇ ਹਨ, ਅਕਾਲੀਆਂ ਜਾਂ ਕਾਂਗਰਸੀਆਂ ਦੇ ਰਾਜ ਦਾ 200 ਕੁ ਸੌ ਘਰਾਂ ਨੂੰ ਹੀ ਫਰਕ ਪੈਂਦਾ, ਬਾਕੀ ਦੇ ਪੰਜਾਬ ਨੂੰ ਕੋਈ ਫਰਕ ਨਹੀਂ ਪੈਂਦਾ। ਇੱਕ ਦਿਨ ਸਵੇਰੇ ਮੈਂ ਉਹਨੂੰ ਮਿਲਣ ਗਿਆ, ਕੰਮ ਤਾਂ ਕੋਈ ਨਹੀਂ ਸੀ, ਬਸ ਦਰਸ਼ਨ ਹੀ ਕਰਨੇ ਸਨ। ਦਰਸ਼ਨ ਕੀਤੇ ਤਾਂ ਉਹ ਉਦਾਸ ਦਿਸਿਆ, ਅੱਖਾਂ 'ਚੋਂ ਪਹਿਲੀ ਵਾਲੀ ਚਮਕ ਗਾਇਬ ਸੀ, ਹਾਸਾ ਵੀ ਨਾਯਾਬ। ਇਉਂ ਤਾਂ ਉਹ ਕਦੇ ਦਿਸਿਆ ਹੀ ਨਹੀਂ ਸੀ, ਉਂਝ ਵੀ ਘਰ 'ਚ ਸੁੰਨਸਰਾਂ ਸੀ, ਨੌਕਰ ਪਤਾ ਨਹੀਂ ਕਿੱਧਰ ਗਿਆ ਸੀ। ਉਹ ਗੋਡਿਆਂ 'ਤੇ ਹੱਥ ਰੱਖ ਕੇ ਉੱਠਿਆ ਅਤੇ ਘੜੇ 'ਚੋਂ ਪਾਣੀ ਦਾ ਗਲਾਸ ਭਰ ਕੇ ਫੜਾਇਆ।
ਚਾਹ ਪੀਣ ਬਾਰੇ ਪੁੱਛ ਕੇ ਕਹਿਣ ਲੱਗਾ, ਲੋਕਾਂ ਨੇ ਸਿਆਸਤ 'ਚੋਂ ਕਰੋੜਾਂ ਕਮਾ ਲਏ, ਜ਼ਮੀਨਾਂ ਖਰੀਦ ਲਈਆਂ, ਮਹਿਲ ਪਾ ਲਏ, ਆਪਣੀਆਂ ਸੱਤਾਂ ਪੀੜ੍ਹੀਆਂ ਲਈ ਧਨ ਜੋੜ ਲਿਆ, ਅਤੇ ਮੈਂ ਆਹ ਬੈਠਾ ਮਲੰਗ ਦਾ ਮਲੰਗ, ਜ਼ਮੀਨ ਵੀ ਵਿਕ ਗਈ ਅਤੇ ਪਿੰਡ ਵੀ ਛੱਡੀ ਬੈਠਾ, ਬੈਂਕ ਬੈਲੈਂਸ ਰਹਿ ਗਿਆ 19 ਰੁਪਈਏ, 19 ਨੂੰ ਭਵਾਂ ਹੇਠਾਂ ਲੈ ਲਾਂ ਭਵਾਂ ਉੱਤੇ, ਹੈਂਜੀ ਮੈਨੂੰ ਹੁੰਗਾਰਾ ਭਰਨਾ ਹੀ ਪੈਣਾ ਸੀ, ਸੋ ਹਾਂਜੀ ਕਹਿ ਕੇ ਭਰ ਦਿੱਤਾ। ਉਹਦੀ ਅੱਧੀ ਉਦਾਸੀ ਉਸੇ ਵੇਲੇ ਦੂਰ ਹੋ ਗਈ ਲੱਗੀ। ਹੁੰਗਾਰਾ ਸੁਣ ਕੇ ਉਹਨੇ ਗੱਲ ਅੱਗੇ ਤੋਰੀ, ਆਪਾਂ ਹੁਣ ਸਿਆਸਤ ਵਾਲੀ ਹੱਟੀ ਬੰਦ ਕਰਤੀ, ਤੱਕੜੀ ਵੱਟੇ ਸਾਂਭਦੇ, ਸੌਦਾ ਸੂਤ ਸੰਤੋਖਤਾ ਕੀ ਪਿਆ, ਸਿਆਸਤ ਜਿੰਨਾ ਚਿਰ ਚੱਲਦੀ ਸੀ ਚਲਾ ਲਈ, ਹੁਣ ਨਹੀਂ ਹੋਰ ਚਲਾ ਹੁੰਦੀ। ਮੈਂ ਹਜ਼ਾਰਾਂ ਬੰਦਿਆਂ ਦਾ ਕੰਮ ਕਰਾਇਆ ਹੋਊ, ਕਦੇ ਕੋਈ ਦਰ ਆਇਆ ਨਹੀਂ ਮੋੜਿਆ, ਸੈਂਕੜੇ ਮੁੰਡਿਆਂ ਨੂੰ ਨੌਕਰੀਆਂ ਦਵਾਈਆਂ, ਹਜ਼ਾਰਾਂ ਬਦਲੀਆਂ ਕਰਾਈਆਂ, ਵਿਆਹ ਮੰਗਣੇ ਕਰਾਏ, ਗਾਇਕ ਬਣਾਏ, ਸਟੇਜਾਂ 'ਤੇ ਚੜ੍ਹਾਏ ਅਤੇ ਟੂਰ ਲਵਾਏ, ਕਈ ਵਿਦੇਸ਼ਾਂ 'ਚ ਪੱਕੇ ਹੋ ਗਏ, ਕਈ ਅਫਸਰ ਲੱਗ ਗਏ। ਮੈਂ ਲੁਧਿਆਣੇ ਤੋਂ ਲੋਕ ਸਭਾ ਦੀ ਚੋਣ ਲੜੀ, ਉਮੀਦ ਸੀ ਕਿ ਜਿੱਤੂੰਗਾ, ਪਰ ਵੋਟਾਂ ਉੰਨੀਆਂ ਵੀ ਨਹੀਂ ਨਿਕਲੀਆਂ ਜਿੰਨੇ ਬੰਦੇ ਮੋਹਨ ਸਿੰਘ ਮੇਲਾ ਦੇਖਦੇ ਆ, ਲੋਕ ਪਤਾ ਨਹੀਂ ਕੀ ਭਾਲਦੇ ਆ। ਮੈਂ ਤਾਂ ਕਹਿੰਦਾ ਵੋਟਾਂ ਕੰਮ ਨੂੰ ਨਹੀਂ ਲਾਰਿਆਂ ਨੂੰ ਪੈਂਦੀਆਂ, ਸਿਆਸਤ ਰਹਿ ਗਈ ਲਾਰੇ ਲੱਪਿਆਂ ਦੀ, ਝੂਠ ਤੂਫਾਨਾਂ ਦੀ ਅਤੇ ਲੁੱਚਿਆਂ ਲੰਡਿਆਂ ਦੀ। ਆਪਾਂ ਤੋਂ ਲੁੱਚੇ ਲੰਡੇ ਨਹੀਂ ਬਣਿਆ ਜਾਂਦਾ, ਹੈ ਜੀ। ਗੱਲ ਗਾਂ ਸੁਣਨ ਲਈ ਮੈਂ ਫਿਰ ਹੁੰਗਾਰਾ ਭਰਿਆ, ਹਾਂਜੀ ਉਹ ਕਹਿਣ ਲੱਗਾ, ਹੁਣ ਮੈਨੂੰ ਸਮਝ ਨਹੀਂ ਲੱਗਦੀ ਮੈਂ ਕਰਾਂ ਤਾਂ ਕੀ ਕਰਾਂ, ਇਸ਼ਕ ਕਰਨ ਦੀ ਮੇਰੀ ਉਮਰ ਨਹੀਂ ਤਾਂ ਇਸ਼ਕ ਹੀ ਕਰ ਲੈਂਦੇ, ਜਦੋਂ ਹੁੰਦਾ ਸੀ ਉਦੋਂ ਕੀਤਾ ਨਹੀਂ ਗਿਆ, ਸਾਧਾਂ ਸੰਤਾਂ ਦਾ ਵੀ ਸਰਿਆ ਪਿਆ, ਨਹੀਂ ਤਾਂ ਸਾਧ ਸੰਤ ਬਣ ਕੇ ਹੀ ਦੇਖ ਲੈਂਦੇ। ਚੋਰੀ ਯਾਰੀ ਮੈਂ ਕਰ ਨਹੀਂ ਸਕਦਾ, ਵੀ ਵਾਧੂ ਦੀ ਬਦਨਾਮੀ ਹੋਊ, ਅਗਲੇ ਕਹਿਣਗੇ ਧੌਲ ਦਾੜੀਆ ਕਰੀ ਕੀ ਜਾਂਦਾ, ਸਿਆਸਤ ਮੇਰੀ ਚੱਲੀ ਨਹੀਂ, ਖੇਤੀ ਮੈਂ ਕਰ ਨਹੀਂ ਸਕਦਾ, ਇੱਕ ਆ ਮੇਲਿਆਂ ਵਾਲੇ ਨਹੀਂ ਟਿਕਣ ਦਿੰਦੇ, ਟਿਕਣ ਤਾਂ ਮੇਰਾ ਸਾਲਾ ਮੇਰਾ ਦਿਲ ਹੀ ਨਹੀਂ ਦਿੰਦਾ, ਕਹਿੰਦਾ ਕਰੀ ਚੱਲ ਕੁਛ ਨਾ ਕੁਛ, ਦੱਸ ਦਿਲ ਦੇ ਆਖੇ ਲੱਗਾਂ ਕਿ ਦਿਮਾਗ ਦੇ, ਤੂੰ ਹੀ ਦੱਸ ਕਰਾਂ ਤਾਂ ਕੀ ਕਰਾਂ, ਹੈਂਜੀ ਮੈਂ ਕੀ ਦੱਸਦਾ, ਜੇ ਸੱਤਾਂ ਪੱਤਣਾਂ ਦੇ ਤਾਰੂ ਦਾ ਇਹ ਹਾਲ ਸੀ ਤਾਂ ਮੇਰੇ ਵਰਗਾ ਕੀ ਦੱਸ ਸਕਦਾ ਸੀ। ਮੈਂ ਉਹਦੀ ਅਜਿਹੀ ਮਾਨਸਿਕ ਹਾਲਤ 'ਤੇ ਹੈਰਾਨ ਸੀ, ਮੇਲਿਆਂ ਗੇਲਿਆਂ ਵਾਲੇ ਜੱਸੋਵਾਲ ਨੂੰ ਹੋ ਕੇ ਗਿਆ ਸੀ, ਜੱਥੇਦਾਰ ਹੋਰ ਉੱਧੜਿਆ, ਦਿਮਾਗ ਤਾਂ ਮੇਰਾ ਠੀਕ ਆ ਪਰ ਪੰਗਾ ਸਾਰਾ ਦਿਲ ਦਾ ਪਾਇਆ ਹੋਇਆ, ਦਿਲ ਨੂੰ ਬਥੇਰਾ ਆਖੀਦਾ ਵੀ ਟਿਕ ਜਾ ਪਰ ਇਹ ਭੈਣ ਦੇਣਾ ਕਿੱਥੇ ਟਿਕਣ ਦਿੰਦਾ, ਖਰਾਬੀ ਸਾਰੀ ਇਹਦੇ 'ਚ ਆ, ਇਹਦਾ ਇਲਾਜ ਦੱਸ ਕੋਈ, ਜੇ ਇਹ ਟਿਕ ਜੇ ਤਾਂ ਮੈਂ ਵੀ ਟਿਕ ਜਾਂ, ਹੈਂਜੀ ਮੈਂ ਹੁੰਗਾਰਾ ਭਰਿਆ, ਹਾਂਜੀ। ਗੱਲ ਤਾਂ ਜੱਸੋਵਾਲ ਨੇ ਸਿਰੇ ਦੀ ਕਰ ਦਿੱਤੀ ਸੀ, 16 ਅੰਨੇ ਸੱਚੀ, ਦਿਲ ਟਿਕ ਜੇ ਤਾਂ ਪਿੱਛੋਂ 10 ਸੰਸਕਾਰ ਦੀਆਂ ਰਸਮਾਂ ਹੀ ਰਹਿ ਜਾਂਦੀਆਂ, ਜਿਵੇਂ ਜੱਸੋਵਾਲ ਦੀਆਂ ਦਿਲ ਦੀ ਧੜਕਣ ਰੁਕ ਜਾਣ ਪਿੱਛੋਂ ਹੋਈਆਂ। ਉਹਦਾ ਦਿਲ 30 ਅਪ੍ਰੈਲ 1935 ਤੋਂ 22 ਦਸੰਬਰ 2014 ਤੱਕ 80 ਸਾਲ ਦੇ ਕਰੀਬ ਧੜਕਿਆ, ਅਖੀਰ ਟਿਕ ਗਿਆ। ਗੱਲ ਲੀਹ 'ਤੇ ਪਾਉਣ ਲਈ ਮੈਂ ਕਿਹਾ, ਜੱਸੋਵਾਲ ਸਾਹਿਬ ਦਿਲ ਤੁਹਾਡਾ ਬਿਲਕੁਲ ਠੀਕ ਹੈ, ਇਹਨੂੰ ਵਿਚਾਰੇ ਨੂੰ ਗਾਲਾਂ ਕਿਉਂ ਕੱਢਦੇ ਹੋ, ਗਾਲ ਕੱਢਣੀ ਆ ਤਾਂ ਦਿਮਾਗ ਨੂੰ ਕੱਢੋ, ਨੁਕਸ ਦਿਮਾਗ 'ਚ ਲੱਗਦਾ, ਹੈਂਜੀ। ਉਹਨੇ ਹੈਰਾਨੀ ਚੱਖਾਂ ਟੱਡੀਆਂ ਅਤੇ ਗੋਲ ਡੇਲੇ ਘੁਮਾਉਂਦਿਆਂ ਬੋਲਿਆ, ਓਏ ਆਹੋ ਆਹ ਤਾਂ 1 ਲੱਖ ਰੁਪਈਏ ਦੀ ਗੱਲ ਕਰਤੀ, ਤੁਹਾਡੀ ਉਹ ਭੈਣ ਦੀ ਪੱਥਾ ਤਾਂ ਸਾਰਾ ਦਿਮਾਗ ਦਾ ਹੀ ਪਾਇਆ ਹੋਇਆ। ਹਾਸ਼ਮ ਸ਼ਾਹ ਵੀ ਕਹਿੰਦਾ ਸੀ, ਮੂਰਖ ਲੋਕ ਸਦਾ ਸੁੱਖ ਸੌਂਦੇ, ਖੂਬ ਕਮਾਵਣ ਪੈਸਾ, ਨਾਲੇ ਕਹਿੰਦਾ ਸੀ ਮੈਨੂੰ ਸਮਝ ਸਤਾਇਆ, ਇਹ ਸਾਲੀ ਸਮਝ ਹੀ ਆ ਜਿਹੜੀ ਬੰਦੇ ਨੂੰ ਸਤਾਉਂਦੀ ਰਹਿੰਦੀ ਆ, ਦਿਮਾਗ ਦਾ ਨੁਕਸ ਦੱਸ ਕੇ ਤਾਂ ਤੂੰ ਮੇਰੀਆਂ ਅੱਖਾਂ ਹੀ ਖੋਲਤੀਆਂ, ਚਾਨਣ ਕਰਤਾ, ਕਰਦੇ ਹਾਂ ਹੁਣ ਦਿਮਾਗ ਦਾ ਵੀ ਕੋਈ ਇਲਾਜ, ਚਲਾਉਣੇ ਆ ਕੋਈ ਨਵੀਂ ਲਹਿਰ। ਉਹ ਸੱਚਮੁੱਚ ਲਹਿਰ 'ਚ ਆ ਗਿਆ, ਦੱਸਣ ਲੱਗ ਪਿਆ ਪੰਜਾਬ ਵਿੱਚ ਪਹਿਲਾਂ ਸਿੰਘ ਸਭਾ ਲਹਿਰ ਚੱਲੀ, ਫਿਰ ਗਦਰ ਲਹਿਰ, ਅਕਾਲੀ ਲਹਿਰ, ਫਿਰ ਆਜ਼ਾਦੀ ਦੀ ਲਹਿਰ, ਪੰਜਾਬੀ ਸੂਬੇ ਦੀ ਲਹਿਰ, ਕਮਿਊਨਿਸਟਾਂ ਅਤੇ ਨਕਸਲਵਾੜੀਆਂ ਦੀ ਲਹਿਰ, ਹਰੇ ਇਨਕਲਾਬ ਦੀ ਲਹਿਰ, ਖਾਲਿਸਤਾਨੀ ਲਹਿਰ ਅਤੇ ਹੁਣ ਸੱਭਿਆਚਾਰਕ ਮੇਲਿਆਂ ਦੀ ਲਹਿਰ, ਅੱਗੇ ਆਊ ਦਲਿਤ ਲਹਿਰ। ਉਦੋਂ ਨਸ਼ਿਆਂ ਦੀ ਲਹਿਰ ਨਹੀਂ ਸੀ ਚੱਲੀ ਅਤੇ ਨਾ ਹੀ ਨਸ਼ਾ ਵਿਰੋਧੀ ਲਹਿਰ ਉੱਠੀ ਸੀ, ਨਹੀਂ ਤਾਂ ਜੱਸੋਵਾਲ ਉਹ ਵੀ ਗਿਣਾ ਦਿੰਦਾ। ਚੱਲਦੀਆਂ ਗੱਲਾਂ 'ਚ ਆਉਣ ਜਾਣ ਵਾਲਿਆਂ ਦਾ ਮੇਲਾ ਲੱਗ ਗਿਆ, ਉਹਦੀ ਉਦਾਸੀ ਪਿੱਛੇ ਰਹਿ ਗਈ ਅਤੇ ਖੇੜਾ ਉੱਤੋਂ ਦੀ ਹੋ ਗਿਆ। ਜੱਸੋਵਾਲ ਭੌਂਪੂ ਵਜਾਉਣ ਲੱਗਾ, ਨੌਕਰ ਭੱਜਾ ਆਇਆ, ਜੱਸੋਵਾਲ ਕਹਿਣ ਲੱਗਾ ਕਿੱਥੇ ਮਰ ਗਿਆ ਸੀ ਤੂੰ, ਆਹ ਦੇਖ ਬੰਦੇ ਆ ਗਏ, ਉਹ ਹੋਰ ਤੁਰੇ ਆਉਂਦੇ ਆ, ਛੇਤੀ ਕਰ, ਲੈ ਗੀਤਾਂ ਵਾਲਾ ਵੀ ਆ ਗਿਆ ਅਤੇ ਸਟੋਰੀ ਵਾਲਾ ਵੀ, ਤੂੰ ਵੀ ਮੁੰਡਿਆ ਗਾ ਗਾ ਵੀ ਗਾ, ਹੁਣੇ ਗੱਲ ਹੈ ਫਿਰ ਟਾਈਮ ਨਹੀਂ ਮਿਲਣਾ, ਮੇਲੇ ਵਾਲਿਆਂ ਨੇ ਆਉਣਾ, ਰਾਮੂ ਬੰਦੇ ਗਿਣ ਲੈ, ਤਿਆਰੀ ਕਰ ਲੈ, 2-2 ਪਰੌਂਠੇ, ਬੱਟੀ ਬੱਟੀ ਦਹੀਂ ਦੀ, ਲੱਸੀ, ਗੁੜ, ਅੰਬ ਦਾ ਅਚਾਰ ਵੀ ਧਰ ਲਈ, ਗੰਡਾ ਵੀ ਲੈ ਆਈ, ਹਰੀ ਮਿਰਚ ਵੀ ਅਤੇ ਮੂਲੀ ਵੀ। ਉਦਾਸੀ ਜਿਵੇਂ ਆਈ ਸੀ ਉਵੇਂ ਹੀ ਉੱਡ ਪੁੱਡ ਗਈ, ਜੱਸੋਵਾਲ ਦਾ ਆਲਣਾ ਉਵੇਂ ਹੀ ਚੈੱਕਣ ਲੱਗ ਪਿਆ ਜਿਵੇਂ ਹਰ ਰੋਜ਼ ਚੈੱਕਦਾ ਸੀ।
ਕੁੱਤੇ ਨੂੰ ਵੀ ਪਤਾ ਲੱਗ ਗਿਆ ਕਿ ਮਾਲਕ ਖੁਸ਼ ਹੋ ਗਿਆ। ਪਹਿਲਾਂ ਉਹ ਸਿਰ ਸੁੱਟੀ ਪਿਆ ਸੀ, ਜੱਸੋਵਾਲ ਨੂੰ ਖੁਸ਼ ਵੇਖ ਕੇ ਉਹਨੇ ਵੀ ਸਿਰ ਚੁੱਕ ਲਿਆ। ਉਹ ਵੀ ਪੂਛ ਲਾਉਂਦਾ ਬਹੁ ਬਹੁ ਕਰਦਾ ਭੌਂਕਣ ਲੱਗ ਪਿਆ। ਜੱਸੋਵਾਲ ਬਾਰੇ ਬੜੇ ਲੋਕਾਂ ਨੇ ਬੜਾ ਕੁਝ ਕਿਹਾ ਤੇ ਲਿਖਿਆ। ਹਰੇਕ ਦਾ ਆਪੋ ਆਪਣਾ ਅਨੁਭਵ ਹੈ। ਉਹ ਮਿਲਾਪੜਾ ਜੋੜਾ ਸੀ ਜਿਹੜਾ ਹਰੇਕ ਨੂੰ ਮਿਲ ਕੇ ਖੁਸ਼ ਹੁੰਦਾ ਸੀ। ਲਾਲੀਆਂ ਚੜ੍ਹ ਜਾਂਦੀਆਂ ਸੀ ਉਹਨੂੰ ਆਏ ਗਏ ਨੂੰ ਮਿਲ ਗਿਲ ਕੇ। ਮੈਂ ਕਈ ਵਾਰ ਸੋਚਦਾ ਕੀ ਰਿਸ਼ਤਾ ਸੀ ਮੇਰਾ ਉਹਦੇ ਨਾਲ। ਸੱਚੀ ਗੱਲ ਹੈ, ਕੋਈ ਵਾਹ ਵਾਸਤਾ ਨਹੀਂ ਸੀ, ਬੇਸ਼ੱਕ ਉਹਨੂੰ ਮਿਲਣ ਦਾ ਕੋਈ ਮਤਲਬ ਨਹੀਂ ਸੀ ਹੁੰਦਾ, ਫਿਰ ਵੀ ਲੁਧਿਆਣੇ ਵਿੱਚ ਦੀ ਲੰਘਦਾ ਤਾਂ ਉਹਨੂੰ ਮਿਲਣ ਨੂੰ ਦਿਲ ਕਰਦਾ। ਕੋਈ ਮਿਕਣਾ ਤੀ ਸੀ, ਖਿੱਚ ਸੀ ਉਹਦੇ 'ਚ। ਉਹ ਸਾਡੇ ਪਿੰਡ ਚੱਕਰ ਤੇ ਢੁੱਡੀਕੇ ਵਾਲ ਆਉਂਦਾ ਤਾਂ ਮਿਲੇ ਬਿਨਾਂ ਨਹੀਂ ਸੀ ਮੁੜਦਾ। ਇਹਨੂੰ ਮੋਹ ਕਹਿ ਲਓ, ਮੁਹੱਬਤ ਕਹਿ ਲਓ, ਉਹ ਸੀ ਹੀ ਮੁਹੱਬਤ, ਮੋਹ ਮੁਹੱਬਤ ਨਾਲ ਭਰਿਆ ਹੋਇਆ ਮੁਹੱਬਤੀ ਬੰਦਾ। ਕਲਾਕਾਰਾਂ ਦਾ ਦੀਵਾਨਾ ਸੀ, ਮਸੀਹਾ ਸੀ, ਮਸਤਾਨਾ ਸੀ ਜੱਸੋਵਾਲ। ਉਹਦੇ ਮਸਤਾਨੇ ਪਣਦੀਆਂ ਨੇ ਕਾ ਮਿਸਾਲਾਂ ਹਨ। 80 ਵਰੇ ਦੀ ਉਮਰ ਭੋਗਦਿਆਂ ਉਹ ਕਦੇ ਟਿੱਕੇ ਨਾ ਬੈਠਾ, ਨਾ ਬਚਪਨ ਵਿੱਚ, ਨਾ ਜਵਾਨੀ ਵਿੱਚ, ਨਾ ਬੁਢੇਪੇ ਵਿੱਚ। ਬਚਪਨ ਉਹਦਾ ਜੱਸੋਵਾਲ ਦੀਆਂ ਬੀਹਾਂ ਅਤੇ ਜੂਹਾਂ 'ਚ ਬੀਤਿਆ। ਘਰ 'ਚ ਬੱਚਿਆਂ ਦਾ ਰੌਣਕ ਮੇਲਾ ਸੀ, ਬਾਪ ਕੋਲ ਬੰਦੇ ਆਏ ਹੀ ਰਹਿੰਦੇ ਸੀ। ਜੋਗੋ ਹੋਰੀ ਪੰਜ ਭਰਾ ਸਨ, ਵੱਡੇ ਹੋ ਕੇ ਕੋਈ ਕੁਛ ਬਣਿਆ ਕੋਈ ਕੁਛ। ਉਹਨਾਂ ਦੇ ਨਾਂ ਹਨ ਸੂਬੇਦਾਰ ਗੁਰਦੇਵ ਸਿੰਘ ਗਰੇਵਾਲ, ਇੰਜੀਨੀਅਰ ਸੁਖਦੇਵ ਸਿੰਘ ਗਰੇਵਾਲ, ਕੈਪਟਨ ਚਮਕੌਰ ਸਿੰਘ ਗਰੇਵਾਲ ਅਤੇ ਇੰਦਰਜੀਤ ਸਿੰਘ ਗਰੇਵਾਲ। ਜੋਗੋ ਬਣਿਆ ਜਥੇਦਾਰ ਜਗਦੇਵ ਸਿੰਘ ਜੱਸੋਵਾਲ। ਬਚਪਨ 'ਚੋਂ ਮਾਲ ਡੰਗਰ ਚਾਰਨ ਵਾਲੇ ਮੁੰਡਿਆਂ ਦਾ ਮੋਹਰੀ ਹੁੰਦਾ ਸੀ। ਲੀਡਰੀ ਦੀ ਜਾਗ ਉਹਨੂੰ ਬਚਪਨ ਵਿੱਚ ਹੀ ਲੱਗ ਗਈ ਸੀ। ਮੁੰਡਿਆਂ ਨੂੰ ਮੋੜੇ ਲਾਉਣ ਭੇਜ ਕੇ ਉਹਨਾਂ ਦੀਆਂ ਬੱਕਰੀਆਂ ਦਾ ਦੁੱਧ ਚੁੰਘ ਜਾਂਦਾ ਸੀ। ਸੱਜਰ ਸੂਈਆਂ ਮੱਝਾਂ ਦਾ ਦੁੱਧ ਵਧਾਉਣ ਲਈ ਉਦੋਂ ਮੱਝਾਂ ਨੂੰ ਛੋਲਿਆਂ ਦੀਆਂ ਬੱਕਲੀਆਂ ਪਾਈਆਂ ਜਾਂਦੀਆਂ ਸਨ। ਜੁੱਗੋ ਦੀ ਬੇਬੇ ਬੱਕਲੀਆਂ ਬੱਠਲ 'ਚ ਪਾ ਕੇ ਜੁੱਗੋ ਨੂੰ ਕਹਿੰਦੀ, ਜਾ ਪੁੱਤ ਮੈਂ ਦੀ ਸੰਨੀ 'ਚ ਰਲਾ ਦੇ। ਜੁੱਗੋ ਬੱਠਲ ਚੁੱਕ ਕੇ ਮੱਝ ਦੀ ਖੁਰਲੀ ਵੱਲ ਤੁਰ ਪੈਂਦਾ, ਜਾਂਦਾ ਜਾਂਦਾ ਬੱਕਲੀਆਂ ਦੇ ਫੱਕੇ ਮਾਰਦਾ ਜਾਂਦਾ। ਨਮਕੀਨ ਬੱਕਲੀਆਂ ਸਵਾਦ ਵੀ ਬੜੀਆਂ ਲੱਗਦੀਆਂ। ਉਹ ਹੱਡਾਂ ਪੈਰਾਂ ਦਾ ਖੁੱਲ੍ਹਾ ਸੀ ਅਤੇ ਬੱਕਲੀਆਂ ਨਾਲ ਹੱਡ ਪੈਰ ਹੋਰ ਖੁੱਲ੍ਹ ਰਹੇ ਸਨ। ਸੱਜਰ ਸੂਈ ਮੱਝ ਦੀ ਖੁਰਲੀ ਉੱਤੇ ਉਹ ਬੱਠਲ ਰੱਖ ਦਿੰਦਾ, ਜਿੰਨੀਆਂ ਬੱਕਲੀਆਂ ਮੱਝ ਨੂੰ ਪਾਉਂਦਾ ਉਨੀਆਂ ਕੋ ਆਪ ਖਾ ਲੈਂਦਾ। ਸੱਜਰ ਸੂਈ ਮੱਝ ਦਾ ਦੁੱਧ ਖਾਸ ਨਾ ਵੱਧਦਾ, ਪਰ ਜੁੱਗੋ ਦਾ ਕੱਦ ਵਧੀ ਜਾਂਦਾ। ਇਹ ਬੱਕਲੀਆਂ ਦੀ ਮਿਹਰਬਾਨੀ ਸੀ ਕਿ ਜੁੱਗੋ ਸਾਰੇ ਭਰਾਵਾਂ ਨਾਲੋਂ ਲੰਮਾ ਅਤੇ ਭਾਰਾ ਸੀ। ਉਹਦੀ ਬੱਕਲੀਆਂ ਖਾਣ ਦੀ ਚੋਰੀ ਫੜੀ ਨਹੀਂ ਸੀ ਜਾਣੀ ਜੇ ਬੇਬੇ ਪਸ਼ੂਆਂ ਵਾਲੇ ਵਾੜੇ 'ਚ ਨਾ ਜਾਂਦੀ। ਉਹ ਮੱਝ ਨੂੰ ਵੇਖਣ ਗਈ ਸੀ ਕਿ ਇੰਨੀਆਂ ਬੱਕਲੀਆਂ ਪਾਉਣ ਦੇ ਬਾਵਜੂਦ ਉਹ ਦੁੱਧ ਕਿਉਂ ਨਹੀਂ ਵਧਾਉਂਦੀ, ਕਿਤੇ ਕੋਈ ਔਰ ਹੀ ਨਾ ਹੋਵੇ। ਜਦੋਂ ਮੱਝ ਦੀ ਥਾਂ ਜੁੱਗੋ ਬੱਕਲੀਆਂ ਖਾਂਦਾ ਵੇਖਿਆ ਤਾਂ ਬੇਬੇ ਨੂੰ ਮੱਝ ਦੀ ਔਰ ਦਾ ਪਤਾ ਲੱਗ ਗਿਆ। ਉਸ ਪਿੱਛੋਂ ਬੇਬੇ ਨੇ ਆਪ ਹੀ ਮੱਝ ਨੂੰ ਬੱਕਲੀਆਂ ਪਾਉਣ ਵਿੱਚ ਸਿਆਣਪ ਸਮਝੀ। ਆਤਮ ਹਮਰਾਹੀ ਨੇ ਬੱਕਲੀਆਂ ਵਾਲਾ ਕਿੱਸਾ ਜੱਸੋਵਾਲ ਦੀ ਬਾਵਣੀ ਵਿੱਚ ਲਿਖਿਆ ਤਾਂ ਤਾੜੀ ਮਾਰ ਕੇ ਹੱਸਿਆ। ਖੁਸ਼ ਹੋਏ ਜੱਸੋਵਾਲ ਨੇ ਆਤਮ ਹਮਰਾਹੀ ਨੂੰ ਘਰ ਸੱਦ ਕੇ ਬੱਕਲੀਆਂ ਖੁਆਈਆਂ। ਬੱਕਲੀਆਂ ਆਤਮ ਰਾਹੀ ਨੂੰ ਹਮਰਾਹੀ ਨੂੰ ਵੀ ਲੱਗ ਗਈਆਂ ਅਤੇ ਉਹ ਸੁੱਖ ਨਾਲ ਕੁਇੰਟਲ ਦੇ ਨੇੜੇ ਪਹੁੰਚ ਗਿਆ। ਉਹ ਜਿੰਨਾ ਕੁ ਲੰਮਾ ਸੀ ਉਨਾ ਕੁ ਚੌੜਾ ਹੋ ਗਿਆ। ਤੁਰਿਆ ਜਾਂਦਾ ਇਉਂ ਲੱਗਣ ਲੱਗਾ ਜਿਵੇਂ ਪਹੀਆ ਰਿੜਿਆ ਜਾਂਦਾ ਹੋਵੇ। ਜੁੱਗੋ ਦੀ ਬੇਬੇ ਰਾਤ ਨੂੰ ਰੋਟੀ ਟੁੱਕ ਪਿੱਛੋਂ ਸਾਰੇ ਜੀਆਂ ਨੂੰ ਦੁੱਧ ਵਰਤਾਉਂਦੀ। ਸਭ ਨੂੰ ਹਿੱਸੇ ਬਹਿੰਦਾ ਬਾਟੀ ਬਾਟੀ ਦੁੱਧ ਆਉਂਦਾ। ਜਿੱਦਣ ਬੱਕਲੀਆਂ ਚਰਨ ਜਾਂ ਬੱਕਰੀਆਂ ਚੁੰਘਣ ਦਾ ਦਾ ਨਾ ਲੱਗਦਾ ਉੱਦਣ ਜੁੱਗੋ ਦਾ ਜੀ ਕਰਦਾ ਬਾਟੀ ਦੁੱਧ ਹੀ ਹੋਰ ਮਿਲ ਜਾਏ। ਦੁੱਧ ਦੀ ਦੂਜੀ ਬਾਟੀ ਲੈਣ ਲਈ ਉਹ ਕੋਈ ਸਕੀਮ ਘੜ ਲੈਂਦਾ। ਕਦੇ ਬਾਟੀ 'ਚ ਬਚਦੇ ਦੁੱਧ ਦੀ ਅਖੀਰਲੀ ਘੁੱਟ ਡੋਲ ਕੇ ਕਹਿੰਦਾ, ਲਓ ਦੁੱਧ ਤਾਂ ਸਾਰਾ ਹੀ ਡੁੱਲ ਗਿਆ, ਉਹਨੂੰ ਦੁੱਧ ਦੀ ਹੋਰ ਬਾਟੀ ਮਿਲ ਜਾਂਦੀ। ਕਦੇ ਕੋਈ ਸਕੀਮ, ਕਦੇ ਕੋਈ। ਇੱਕ ਵਾਰ ਬੇਬੇ ਨੇ ਹਿੱਸੇ ਬਹਿੰਦਾ ਦੁੱਧ ਸਾਰਿਆਂ ਨੂੰ ਵਰਤਾ ਦਿੱਤਾ। ਚੌਂਕੇ 'ਚ ਬੈਠੇ ਸਨ ਸਾਰੇ ਜਣੇ। ਜੁੱਗੋ ਨੇ ਆਪਣੀ ਬਾਟੀ ਖਾਲੀ ਕਰਕੇ ਸਕੀਮ ਮੁਤਾਬਕ ਖਾਲੀ ਬਾਟੀ ਭੁੰਜੇ ਖੜਕਾਈ। ਸਾਰਿਆਂ ਦਾ ਧਿਆਨ ਬਾਟੀ ਵੱਲ ਹੋਇਆ, ਪਰ ਕਿਸੇ ਨੇ ਆਪਣੇ ਹਿੱਸੇ ਦਾ ਦੁੱਧ ਨਾ ਵੰਡਾਇਆ। ਪਰ ਜੁੱਗੋ ਮਾੜਾ ਮੋਟਾ ਸਕੀਮ ਹੀ ਨਹੀਂ ਸੀ। ਉਹ ਆਪਣੀ ਬੇਬੇ ਨੂੰ ਕਹਿਣ ਲੱਗਾ, ਬੇਬੇ ਜਿਹੜਾ ਪਟਿਆਲੇ ਵਾਲਾ ਮਹਾਰਾਜਾ ਹੈ ਨਾ, ਉਹ ਤਾਂ ਮਣਪੱਕਾ ਦੁੱਧ ਪੀਂਦਾ ਹੋਊ। ਬੇਬੇ ਕਹਿਣ ਲੱਗੀ, ਹਾਂ ਪੁੱਤ ਰਾਜਿਆਂ ਨੂੰ ਕਾਹਦਾ ਘਾਟਾ, ਉਹ ਤਾਂ ਭਾਵਾਂ ਦੁੱਧ ਨਾਲ ਨਹਾਏ ਜਾਣ। ਜੁੱਗੋ ਨੇ ਫਿਰ ਬਾਟੀ ਖੜਕਾਈ ਅਤੇ ਕਿਹਾ, ਬੇਬੇ ਮੈਂ ਦੁੱਧ ਨਾਲ ਨਹਾਉਣ ਦੀ ਗੱਲ ਨਹੀਂ ਕਰਦਾ, ਦੁੱਧ ਪੀਣ ਦੀ ਕਰਦਾ। ਮਹਾਰਾਜਾ ਤਾਂ ਰੱਜ ਕੇ ਦੁੱਧ ਪੀਂਦਾ ਹੋਊ। ਬੇਬੇ ਨੂੰ ਖੁੜਕ ਗਈ ਕਿ ਜੁੱਗੋ ਹੋਰ ਦੁੱਧ ਪੀਣਾ ਚਾਹੁੰਦਾ, ਸਾਰਿਆਂ ਦੇ ਸਾਹਮਣੇ ਸੰਗਦਾ ਹੀ ਨਹੀਂ ਮੰਗਦਾ। ਮਾਂ ਨੇ ਆਪਦੇ ਹਿੱਸੇ ਦਾ ਦੁੱਧ ਪੀਣੇ ਪੁੱਤ ਦੀ ਬਾਟੀ 'ਚ ਪਲਟ ਕੇ ਕਿਹਾ, ਲੈ ਮੇਰਾ ਸ਼ੇਰ ਤੂੰ ਹੀ ਪੀ ਲੈ ਪੁੱਤ, ਮੇਰਾ ਸਰਜੂ ਦੁੱਧ ਬਿਨਾਂ, ਤੂੰ ਕਿਹੜਾ ਪਟਿਆਲੇ ਵਾਲੇ ਤੋਂ ਘੱਟ ਹੈ। ਅਤੇ ਮਾਂ ਦੇ ਮਮਤਾ 'ਚ ਹੰਝੂ ਟਪਕ ਪਏ। ਜੱਸੋਵਾਲ ਵੇਖਣ ਨੂੰ ਬਹੁਤਾ ਪੜ੍ਹਿਆ ਲਿਖਿਆ ਨਹੀਂ ਸੀ ਲੱਗਦਾ, ਪਰ ਸੀਗਾ ਬਹੁਤਾ ਪੜ੍ਹਿਆ ਲਿਖਿਆ। ਜਿਨ੍ਹਾਂ ਦਿਨਾਂ 'ਚ ਗ੍ਰੈਜੂਏਟ ਯਾਨੀ BA ਪਾਸ ਹੋਣਾ
ਨਾਂ ਨਾਲ ਲਿਖਣਾ ਸ਼ਾਨ ਸਮਝੀ ਜਾਂਦੀ ਸੀ ਉਹ 3 MA ਪਾਸ ਸੀ। ਵਿੱਚੇ BT ਕੀਤੀ, ਵਿੱਚੇ LLB ਕੀਤੀ। ਉਹ ਜੱਸੋਵਾਲ ਕਿਲਾ, ਰਾਏਪੁਰ, ਲੁਧਿਆਣੇ, ਪਟਿਆਲੇ ਅਤੇ ਅਲੀਗੜ੍ਹ ਯੂਨੀਵਰਸਿਟੀ 'ਚ ਪੜ੍ਹਿਆ। ਉਹ ਮਾਸਟਰ ਲੱਗ ਸਕਦਾ ਸੀ, ਪ੍ਰੋਫੈਸਰ ਬਣ ਸਕਦਾ ਸੀ, ਵਕਾਲਤ ਕਰ ਸਕਦਾ ਸੀ, ਜੱਜ ਲੱਗ ਸਕਦਾ ਸੀ, ਪਰ ਉਹ ਸਿਆਸਤ ਦੇ ਔਜੜ ਰਾਹੀਂ ਔਜੜ ਗਿਆ। ਸਿਆਸਤ ਨੇ ਉਹਨੂੰ ਕਿਸੇ ਬੰਨੇ ਨਾਲ ਲਾਇਆ। ਮੈਨੂੰ ਉਹਦੇ ਬਾਰੇ 1965-66 ਦਿੱਲੀ 'ਚ ਪਤਾ ਲੱਗਾ ਸੀ। ਮੇਰਾ ਮਿੱਤਰ ਗਿਆਨ ਸਿੰਘ ਸੰਧੂ ਅਤੇ ਮੈਂ ਖਾਲਸਾ ਕਾਲਜ ਦਿੱਲੀ 'ਚ ਪੜ੍ਹਾਉਂਦੇ ਸੀ। ਗਿਆਨ ਸਿੰਘ ਅਤੇ ਉਹਦਾ ਵੱਡਾ ਭਰਾ ਮੇਵਾ ਸਿੰਘ ਗੌਰਮੈਂਟ ਕਾਲਜ ਲੁਧਿਆਣੇ ਪੜ੍ਹੇ ਸਨ। ਜੱਸੋਵਾਲ ਮੇਵਾ ਸਿੰਘ ਨਾਲ ਪੜ੍ਹਦਾ ਸੀ, ਜਿਸ ਕਰਕੇ ਗਿਆਨ ਸਿੰਘ ਉਹਨੂੰ ਮੇਵਾ ਸਿੰਘ ਵਾਂਗ ਵੱਡਾ ਭਰਾ ਹੀ ਸਮਝਦਾ ਸੀ। ਮੇਵਾ ਸਿੰਘ ਅਤੇ ਗਿਆਨ ਸਿੰਘ ਦੇ ਕੱਦ ਵੀ 6.25 ਫੁੱਟੇ ਸਨ। ਕਾਲਜ ਵਿੱਚ ਉਹ ਸਭ ਤੋਂ ਉੱਚੇ ਦਿਸਦੇ। ਜਦੋਂ ਕਦੇ ਮੇਵਾ ਸਿੰਘ ਦਿੱਲੀ ਸਾਨੂੰ ਮਿਲਣ ਆਉਂਦਾ ਤਾਂ ਜੱਸੋਵਾਲ ਦੀਆਂ ਗੱਲਾਂ ਹੁੰਦੀਆਂ। ਮੈਂ ਦਿੱਲੀ 'ਚ 1962 ਤੋਂ 67 ਤੱਕ ਪੜ੍ਹਿਆ ਅਤੇ ਪੜ੍ਹਾਇਆ। ਜੱਸੋਵਾਲ ਉਹਨੀ ਦਿਨੀ ਸਿਆਸਤ ਦੀਆਂ ਪੌੜੀਆਂ ਚੜ੍ਹ ਰਿਹਾ ਸੀ। ਉਹ ਮਾਸਟਰ ਤਾਰਾ ਸਿੰਘ ਨੂੰ ਮਿਲਦਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋ ਨੂੰ ਮਿਲਣ ਲੱਗ ਪਿਆ ਸੀ। ਕੈਰੋ ਨੂੰ ਮਿਲਦਾ ਹੋਣ ਕਰਕੇ ਉਹਦੀ ਪ੍ਰਧਾਨ ਮੰਤਰੀ ਜਵਾਹਰ ਲਾਲ ਨਹਿਰੂ ਨਾਲ ਵੀ ਤਸਵੀਰਾਂ ਲੈਣ ਲੱਗ ਪਈਆਂ, ਜੋ ਸਿਆਸਤ ਵਿੱਚ ਉਹਦਾ ਕੱਦ ਹੋਰ ਉੱਚਾ ਕਰਨ ਦੇ ਕੰਮ ਆਈਆਂ। ਇੱਕ ਤਸਵੀਰ ਉਹਨੇ ਮੈਨੂੰ ਵੀ ਦਿੱਤੀ ਸੀ, ਕਿਤੇ ਅਖਬਾਰ ਵਿੱਚ ਛਪਾਉਣ ਦੇ ਕੰਮ ਆਏਗੀ। ਉਸ 'ਚ ਸੱਜੇ ਹੱਥ ਨਹਿਰੂ ਖੜ੍ਹਾ ਸੀ, ਉਹਦੇ ਖੱਬੇ ਹੱਥ ਜੱਸੋਵਾਲ ਕੈਰੋ ਅਤੇ ਦਰਬਾਰਾ ਸਿੰਘ ਹੋਰੀ ਖੜ੍ਹੇ ਸਨ। ਜੱਸੋਵਾਲ ਸਾਰਿਆਂ ਤੋਂ ਗਿੱਠ ਉੱਚਾ ਦਿਸਦਾ ਸੀ, ਦਿਸਣਾ ਹੀ ਸੀ, ਕਿਉਂਕਿ ਦੂਜਿਆਂ ਨੇ ਨਾ ਉਸ ਜਿੰਨੀਆਂ ਬੱਕਰੀਆਂ ਖਾਧੀਆਂ ਸਨ ਅਤੇ ਨਾ ਬੱਕਰੀਆਂ ਚੁੰਘੀਆਂ ਸਨ। ਉਹਨਾਂ ਦੇ ਕੱਦ ਕਿਵੇਂ ਵੱਧਦੇ? ਇੱਕ ਹੋਰ ਫੋਟੋ ਵਿੱਚ ਵਾਈਸ ਚਾਂਸਲਰ ਬਿਸ਼ਨ ਸਿੰਘ ਸਮੁੰਦਰੀ, ਗਵਰਨਰ ਉੱਜਲ ਸਿੰਘ, ਵਿਦੇਸ਼ ਮੰਤਰੀ ਸਵਰਨ ਸਿੰਘ, ਜਗਦੇਵ ਸਿੰਘ, ਜੱਸੋਵਾਲ, ਦਰਬਾਰਾ ਸਿੰਘ, ਸਪੀਕਰ ਕਪੂਰ ਸਿੰਘ ਅਤੇ ਜਸਟਿਸ ਗੁਰਨਾਮ ਸਿੰਘ ਖੜ੍ਹੇ ਸਨ। ਉਸ ਵਿੱਚ ਸਮੁੰਦਰੀ ਅਤੇ ਸਵਰਨ ਸਿੰਘ ਦਾ ਕੱਦ ਜੱਸੋਵਾਲ ਜਿੱਡਾ ਹੀ ਦਿਸਦਾ ਸੀ। ਕੀ ਪਤਾ ਉਹਨਾਂ ਨੇ ਵੀ ਹਰੀਆਂ ਚਰੀਆਂ ਅਤੇ ਬੂਰੀਆਂ ਚੁੰਘੀਆਂ ਹੋਣ, ਸੀ ਤਾਂ ਉਹ ਵੀ ਕਿਸਾਨ ਘਰਾਂ ਦੇ ਜੰਮਪਲ। ਜੱਸੋਵਾਲ ਨੇ ਸਿਆਸਤ ਵਿੱਚ ਪਹਿਲੀ ਵੱਡੀ ਛਾਲ ਮੁੱਖ ਮੰਤਰੀ ਜਸਟਿਸ ਗੁਰਨਾਮ ਸਿੰਘ ਦਾ ਸਿਆਸੀ ਸਕੱਤਰ ਬਣਨ ਦੀ ਮਾਰੀ ਸੀ। ਤਦ ਤੱਕ ਉਹ ਮਾਸਟਰ ਤਾਰਾ ਸਿੰਘ ਅਤੇ ਕੈਰੋਂ ਦੇ ਸੰਪਰਕ 'ਚ ਹੁੰਦਾ ਹੋਇਆ ਸੰਤ ਫਤਿਹ ਸਿੰਘ ਦੇ ਸੰਪਰਕ 'ਚ ਆ ਗਿਆ ਸੀ। ਹੇਠਲੀਆਂ ਜਥੇਦਾਰੀਆਂ ਕਰਦਾ ਉੱਪਰਲੀਆਂ ਜਥੇਦਾਰੀਆਂ ਨੂੰ ਪੈ ਗਿਆ ਸੀ। ਪੜ੍ਹਿਆ ਲਿਖਿਆ ਹੋਣ ਕਰਕੇ ਪੜ੍ਹੇ ਲਿਖੇ ਮੁੱਖ ਮੰਤਰੀ ਗੁਰਨਾਮ ਸਿੰਘ ਨੇ ਉਹਨੂੰ ਆਪਣਾ ਸਿਆਸੀ ਸਕੱਤਰ ਬਣਾ ਲਿਆ ਸੀ। ਉਹਨੂੰ ਸਿਆਸੀ ਸਕੱਤਰ ਬਣਾਉਣ ਦਾ ਇੱਕ ਹੋਰ ਕਾਰਨ ਵੀ ਸੀ। ਜਸਟਿਸ ਗੁਰਨਾਮ ਸਿੰਘ ਵੀ ਗਰੇਵਾਲ ਸੀ ਅਤੇ CV ਨਾਰੰਗਵਾਲ ਦਾ, ਜੋ ਜੱਸੋਵਾਲ ਦੇ ਗੁਆਂਢ ਸੀ, ਉਹਦੇ ਕਿਲਾ ਰਾਏਪੁਰ ਹਲਕੇ ਦਾ ਕੰਮ ਵਧੇਰੇ ਚੰਗੀ ਤਰ੍ਹਾਂ ਨਿਪਟਾ ਸਕਦਾ ਸੀ ਅਤੇ ਜਸਟਿਸ ਦੀਆਂ ਵੋਟਾਂ ਹੋਰ ਪੱਕੀਆਂ ਕਰ ਸਕਦਾ ਸੀ। ਪੰਜਾਬੀ ਸੂਬਾ ਬਣ ਚੁੱਕਾ ਸੀ, ਜਿਸ ਦਾ ਮੁੱਖ ਮੰਤਰੀ ਅਕਾਲੀ ਦਲ ਦਾ ਲੀਡਰ ਜਸਟਿਸ ਗੁਰਨਾਮ ਸਿੰਘ ਬਣਿਆ ਸੀ। ਕਿਉਂਕਿ ਉਹ ਜੱਜ ਰਿਹਾ ਸੀ, ਇਸ ਲਈ ਜਥੇਦਾਰ ਵਾਂਗ ਨਹੀਂ ਸੀ ਵਿਚਰ ਸਕਦਾ ਅਤੇ ਜੈਕਾਰੇ ਵੀ ਨਹੀਂ ਸੀ ਛੱਡ ਸਕਦਾ। ਉਹਦੀ ਇਹ ਘਾਟ ਘੈਂਟ ਜਥੇਦਾਰ ਜਗਦੇਵ ਸਿੰਘ ਜੱਸੋਵਾਲ ਪੂਰੀ ਕਰ ਸਕਦਾ ਸੀ। ਜਸਟਿਸ ਅਸੂਲਾਂ ਦਾ ਬੰਦਾ ਸੀ, ਪਰ ਵਧੇਰੇ ਜਥੇਦਾਰ ਅਸੂਲਾਂ ਸਾਲਾਂ ਨੂੰ ਟਿੱਚ ਸਮਝਦੇ ਸਨ। ਉਹ ਹਨੇਰੇ ਸਵੇਰੇ ਜਸਟਿਸ ਦੀ ਕੋਠੀ ਆ ਵੱਜਦੇ ਅਤੇ ਆਪਣੇ ਬੰਦਿਆਂ ਦਾ ਕੰਮ ਤੁਰਤ ਕਰਾਉਣ ਦੀ ਮੰਗ ਕਰਦੇ। ਕਹਿੰਦੇ, ਅਸੀਂ ਗੱਜ ਵੱਜ ਕੇ ਵੋਟਾਂ ਪਾਈਆਂ, ਗੱਜ ਵੱਜ ਕੇ ਆਪਣੇ ਬੰਦਿਆਂ ਦਾ ਕੰਮ ਕਰਾਉਣਾ। ਜਸਟਿਸ ਆਪਣੀ ਉਮਰ ਭਰ ਦੀ ਆਦਤ ਮੁਤਾਬਕ ਸ਼ਾਮ ਨੂੰ ਨਿੱਜੀ ਸੰਗਤ ਅਤੇ ਸਵੇਰ ਨੂੰ ਆਰਾਮ ਨਾਲ ਤਿਆਰ ਹੋਣ ਦਾ ਆਦੀ ਸੀ। ਜਥੇਦਾਰ ਉਹਦੇ ਆਰਾਮ ਵਿੱਚ ਖਲਲ ਪਾ ਰਹੇ ਸਨ ਅਤੇ ਜਸਟਿਸ ਦੀਆਂ ਸ਼ਿਕਾਇਤਾਂ ਅਕਾਲੀ ਦਲ ਦੇ ਪ੍ਰਧਾਨ ਸੰਤ ਫਤਿਹ ਸਿੰਘ ਤੱਕ ਪਹੁੰਚਾ ਰਹੇ ਸਨ। ਅਖੇ, ਸਾਡਾ ਕਾਹਦਾ ਮੁੱਖ ਮੰਤਰੀ ਹੈ, ਸਾਨੂੰ ਤਾਂ ਮਿਲਦਾ ਹੀ ਨਹੀਂ। ਅੱਕੇ ਹੋਏ ਜਸਟਿਸ ਨੇ ਜੱਸੋਵਾਲ ਨੂੰ ਪੁੱਛਿਆ, ਤੂੰ ਜਥੇਦਾਰ ਰਹੇ, ਤੂੰ ਹੀ ਦੱਸ ਹੁਣ ਕੀ ਕਰੀਏ। ਜੱਸੋਵਾਲ ਨੇ ਕਿਹਾ, ਜਸਟਿਸ ਸਾਹਿਬ, ਜਥੇਦਾਰਾਂ ਨੂੰ ਮੇਰੇ 'ਤੇ ਛੱਡੋ, ਮੈਂ ਸਾਂਭੂ ਉਹਨਾਂ ਨੂੰ। ਤੁਸੀਂ ਸ਼ਾਮ ਨੂੰ ਆਪਣੀ ਸੰਗਤ ਕਰਿਆ ਕਰੋ, ਸਵੇਰੇ ਵੀ ਆਰਾਮ ਨਾਲ ਉੱਠਿਆ ਕਰੋ। ਮੈਨੂੰ ਖੁੱਲ੍ਹਾ ਡੁੱਲਾ ਰਾਸ਼ਨ ਲੈ ਦਿਓ, ਘਿਓ ਦੇ ਪੀਪੇ, ਖੰਡ ਦੀਆਂ ਬੋਰੀਆਂ, ਸੂਜੀ ਦੇ ਗੱਟੂ, ਚਾਹ ਦੇ ਡੱਬੇ ਅਤੇ ਲੌਂਗ ਇਲਾਚੀਆਂ ਦੇ ਪੈਕਟ, ਇੱਕ ਕੜਾਹੀ ਅਤੇ ਇੱਕ ਵਲਟੋਈ ਲੈ ਦਿਓ। ਸੇਵਾਦਾਰ ਮੈਂ ਆਪੇ ਲੱਭ ਲੂੰ, ਤੁਸੀਂ ਸੋਇਆ ਕਰੋ ਆਰਾਮ ਨਾਲ। ਸਵੇਰੇ ਤਿਆਰ ਹੋ ਕੇ ਜਦੋਂ ਬਾਹਰ ਨਿਕਲੋ ਤਾਂ ਸਾਰਿਆਂ ਦੇ ਸਾਹਮਣੇ ਦੇਗ ਲੈਣੀ ਨਾ ਭੁੱਲਿਓ ਅਤੇ ਹੱਥ ਜੋੜ ਕੇ ਫਤਿਹ ਵੀ ਗਜਾਉਂਦੇ ਜਾਇਓ, ਜਾਂ ਫੇਰ ਨਹੀਂ ਕੋਈ ਸ਼ਿਕਾਇਤ ਕਰਦਾ ਤੁਹਾਡੀ ਸੰਤ ਫਤਿਹ ਸਿੰਘ ਕੋਲ। ਜਸਟਿਸ ਨੇ ਗੱਲ ਪੱਲੇ ਬੰਨ ਲਈ। ਜੱਸੋਵਾਲ ਸੇਵਾਦਾਰਾਂ ਤੋਂ ਕੜਾਹ ਪ੍ਰਸ਼ਾਦ ਬਣਵਾਉਂਦਾ, ਚਾਹ ਦੀ ਵਲਟੋਹੀ ਚੁੱਲ੍ਹੇ ਚੜਵਾਈ ਰੱਖਦਾ। ਜਿਹੜਾ ਜਥੇਦਾਰ ਆਉਂਦਾ ਉਹਦਾ ਲੌਂਗ ਇਲਾਚੀਆਂ ਵਾਲੀ ਗਰਮ ਚਾਹ ਅਤੇ ਸੌਗੀ ਖੋਪੇ ਵਾਲੀ ਸੂਜੀ ਦੇ ਕੜਾਹ ਨਾਲ ਸਵਾਗਤ ਹੁੰਦਾ। ਹੰਮੇ ਨਾਲ ਕੰਮ ਕਰਾਉਣ ਆਇਆ ਜਥੇਦਾਰ ਕੜਾਹ ਛੱਕ ਕੇ ਚਾਹ ਪੀ ਕੇ ਥਿੰਦੇ ਹੱਥਾਂ ਨਾਲ ਮੂੰਹ ਅਤੇ ਦਾੜ੍ਹੀ ਮੁੱਛਾਂ ਦੀ ਖੁਸ਼ਕੀ ਦੂਰ ਕਰਦਾ। ਇੰਨਾ ਕੁਛ ਕਰਦਿਆਂ ਅੱਬਲ ਤਾਂ ਉਹ ਜਿਹੜੇ ਕੰਮ ਆਇਆ ਸੀ ਉਹ ਭੁੱਲ ਹੀ ਜਾਂਦਾ, ਜੇ ਯਾਦ ਰਹਿ ਜਾਂਦਾ ਤਾਂ ਜਦੋਂ ਜਸਟਿਸ ਬਾਹਰ ਨਿਕਲਣ ਲੱਗਦਾ
ਤਾਂ ਫਤਿਹ ਬੁਲਾਉਣ ਤੇ ਜੈਕਾਰਾ ਲਾਉਣ ਵੇਲੇ ਭੁਲਾ ਬਹਿੰਦਾ। ਜੈਕਾਰਾ ਲਾਉਣ ਵਾਲਾ ਜੇ ਕੋਈ ਹੋਰ ਨਾ ਨਿੱਤਰਦਾ ਤਾਂ ਜੱਸੇਵਾਲ ਖੁਦ ਇਹ ਘਾਟ ਪੂਰੀ ਕਰ ਦਿੰਦਾ। ਕੰਡੇਦਾਰ ਚਾਹ ਤੇ ਤਿੰਨ ਮੇਲ ਦੇ ਪ੍ਰਸ਼ਾਦ 'ਚ ਬਰਕਤ ਇੰਨੀ ਸੀ ਕਿ ਜਸਟਿਸ ਦੀ ਜੈ ਜੈਕਾਰ ਹੋਣ ਲੱਗੀ। ਇੰਜ ਜੱਸੋਵਾਲ ਨੇ ਜਸਟਿਸ ਨੂੰ ਵਾਧੂ ਦੀ ਪਰੇਸ਼ਾਨੀ ਤੋਂ ਬਚਾਈ ਰੱਖਿਆ। ਉਹਦੇ ਇਵਜ਼ 'ਚ ਜਸਟਿਸ ਨੇ ਜੱਸੋਵਾਲ ਨੂੰ ਕੁਝ ਵਧੇਰੇ ਹੀ ਅਧਿਕਾਰ ਦੇ ਦਿੱਤੇ। ਜਿਹਦੇ ਕੋਲ ਮੁੱਖ ਮੰਤਰੀ ਦੇ ਅਧਿਕਾਰ ਆ ਜਾਣ, ਉਹ ਫਿਰ ਕਿਹਦੇ ਲੈਣ ਦਾ ਹੁੰਦਾ? ਕਾਟੋ ਦੇ ਸਿਰ 'ਚੋਂ ਤਾਂ ਦਵਾਨੀ ਨਹੀਂ ਸੀ ਨਿਕਲੀ, ਪਰ ਮੁੱਖ ਮੰਤਰੀ ਦਾ ਸਿਆਸੀ ਸਕੱਤਰ ਬਣ ਜਾਣ ਨਾਲ ਜੱਸੋਵਾਲ ਦੀ ਕਾਟੋ ਫੁੱਲਾਂ 'ਤੇ ਖੇਡਣ ਲੱਗੀ। ਦੱਸਣ ਵਾਲੇ ਦੱਸਦੇ ਹਨ ਕਿ ਉਹਨੇ ਦਿਨੀ ਜੱਸੋਵਾਲ ਦੇ ਘਰ ਸੰਦੂਕਾਂ ਵਿੱਚ ਰਜਾਈਆਂ ਘੱਟ ਅਤੇ ਨੋਟ ਵੱਧ ਜਮ੍ਹਾਂ ਰਹਿੰਦੇ ਸਨ। ਉਹ ਨੌਕਰੀਆਂ ਦਿੰਦਾ, ਬਦਲੀਆਂ ਕਰਾਉਂਦਾ, ਆਏ ਗਿਆਂ ਦੇ ਅੜੇ ਥੋੜ੍ਹੇ ਕੰਮ ਕਰਾਉਂਦਾ, ਪਰ ਇਹ ਦੌਰ ਬਹੁਤੀ ਦੇਰ ਨਾਲ ਚੱਲਿਆ। ਜਸਟਿਸ ਗੁਰਨਾਮ ਸਿੰਘ ਨੂੰ ਠੇਕੇਦਾਰ ਲਛਮਣ ਸਿੰਘ ਗਿੱਲ ਲੱਕੋਂ ਪੈ ਗਿਆ ਅਤੇ ਨਾਲ ਹੀ ਜੱਸੋਵਾਲ ਵਲੇਟਿਆ ਗਿਆ। ਗੱਲ ਚਾਰ ਦਿਨਾਂ ਦੀ ਚਾਨਣੀ ਅਤੇ ਫਿਰ ਹਨੇਰੀ ਰਾਤ ਵਾਲੀ ਹੋ ਗਈ। ਅਸਲ 'ਚ ਜੱਸੋਵਾਲ ਸਿਆਸਤ ਵਿੱਚ ਗਿਣ ਮਿੱਥ ਕੇ ਨਹੀਂ ਸੀ ਆਇਆ, ਸਿਆਸਤ ਉਹਦੇ ਪੈਰ ਹੇਠ ਬਟੇਰੇ ਵਾਂਗ ਆਈ ਸੀ। ਮੁਕਲਾਵਾ ਲੈਣ ਚੱਲੇ ਨੇ ਜਿਹੜਾ ਪੰਜਾਬੀ ਸੂਬਾ ਜ਼ਿੰਦਾਬਾਦ ਦਾ ਨਾਰਾ ਲਾਇਆ ਸੀ, ਉਹਨੂੰ ਸਿਆਸਤ ਵੱਲ ਧੂ ਕੇ ਲੈ ਗਿਆ ਸੀ। ਜਦੋਂ ਜੇਲ੍ਹੋਂ ਰਿਹਾਅ ਹੋ ਕੇ ਆਇਆ ਤਾਂ ਜੱਸੋਵਾਲੀਆਂ ਨੇ ਉਹਦੇ ਗੱਲ 'ਚ ਹਾਰ ਪਾਏ ਅਤੇ ਸਰਬਸੰਮਤੀ ਨਾਲ ਪਿੰਡ ਦਾ ਸਰਪੰਚ ਥਾਪ ਦਿੱਤਾ। ਉਸ ਪਿੱਛੋਂ ਉਹਨੂੰ ਹਾਰ ਪੈਣ ਦੀ ਕਦੇ ਤੋਟ ਨਾ ਆਈ। ਚੋਣ ਹਾਰਨ ਵੇਲੇ ਵੀ ਹਾਰ ਪੈਂਦੇ ਅਤੇ ਜਿੱਤਣ ਵੇਲੇ ਤਾਂ ਪੈਣੇ ਹੀ ਸਨ। ਉਹ ਸਿਆਸੀ ਅਤੇ ਸੱਭਿਆਚਾਰਕ ਮੰਚਾਂ 'ਤੇ ਹਾਰ ਪਵਾਉਂਦਾ ਹੀ ਪ੍ਰਲੋਕ ਸੁਧਾਰਿਆ। ਲੱਗਦਾ ਧਰਮਰਾਜ ਦੇ ਚੇਲੇ ਬਾਲ ਕੇ ਵੀ ਉਹਨੂੰ ਹਾਰ ਲੈ ਕੇ ਹੀ ਉਡੀਕਦੇ ਰਹੇ ਹੋਣਗੇ, ਅਤੇ ਹੁਣ ਤੱਕ ਜੱਸੋਵਾਲ ਨੇ ਨਰਕ ਸੁਰਗ ਵਿੱਚ ਵੀ ਮੇਲਿਆਂ ਦੀ ਲਹਿਰ ਚਲਾ ਲਈ ਹੋਏਗੀ। ਉਹ ਮੇਲਿਆਂ ਦਾ ਮੋਹਰੀ ਸੀ, ਮੁਦਈ ਸੀ ਅਤੇ ਸੱਭਿਆਚਾਰਕ ਮੇਲਿਆਂ ਦਾ ਸ਼ੈਦਾਈ ਸੀ। ਪ੍ਰੋਫੈਸਰ ਮੋਹਨ ਸਿੰਘ ਨਾਲ ਉਹਦੀ ਆੜੀ ਉਦੋਂ ਪਈ ਸੀ ਜਦੋਂ ਪੋਠੋਹਾਰ ਤੋਂ ਮਾਝੇ ਵਿੱਚ, ਫਿਰ ਦੁਆਬੇ ਵਿੱਚ ਅਤੇ ਅਖੀਰ ਮਾਲਵੇ ਦੇ ਸ਼ਹਿਰ ਲੁਧਿਆਣੇ ਆ ਟਿਕਿਆ ਸੀ। ਉਹਨਾਂ ਦੇ ਘਰ ਨੇੜੇ ਨੇੜੇ ਸਨ, ਜਿਸ ਕਰਕੇ ਉਹ ਆਥਣ ਸਵੇਰ ਮਿਲਦੇ ਰਹਿੰਦੇ। ਸ਼ਾਮ ਦੀਆਂ ਮਹਿਫਲਾਂ ਕਦੇ ਮੋਹਨ ਸਿੰਘ ਵੱਲ ਲੱਗ ਜਾਂਦੀਆਂ, ਕਦੇ ਜੱਸੋਵਾਲ ਵੱਲ। ਜੱਸੋਵਾਲ ਮੋਹਨ ਸਿੰਘ ਦੀ ਸ਼ਾਇਰੀ ਦਾ ਕਦਰਦਾਨ ਸੀ, ਉਹਨਾਂ ਦੀ ਮਿੱਤਰਤਾ ਨਿਸ਼ਕਾਮ ਸੀ। ਘੁੱਟ ਪੀਣ ਪਿੱਛੋਂ ਇੱਕ ਦੂਜੇ ਤੋਂ ਨਿਛਾਵਰ ਹੋਣ ਦੀਆਂ ਗੱਲਾਂ ਹੋਣ ਲੱਗਦੀਆਂ। ਮੋਹਨ ਸਿੰਘ ਦਾ ਦੇਹਾਂਤ ਹੋਇਆ ਤਾਂ ਜੱਸੋਵਾਲ ਸੋਗ 'ਚ ਡੁੱਬ ਗਿਆ। ਸੋਗ 'ਚੋਂ ਨਿਕਲਣ ਲਈ ਉਹਨੇ ਮੋਹਨ ਸਿੰਘ ਦੀ ਯਾਦ ਵਿੱਚ ਮੋਹਨ ਸਿੰਘ ਮੇਲਾ ਲਾਉਣ ਸਕੀਮ ਬਣਾਈ ਅਤੇ ਮੋਹਨ ਸਿੰਘ ਯਾਦਗਾਰੀ ਫਾਊਂਡੇਸ਼ਨ ਖੜ੍ਹੀ ਕੀਤੀ। ਉਸ ਵਿੱਚ ਪ੍ਰਗਟ ਸਿੰਘ ਗਰੇਵਾਲ, ਪਰਮਿੰਦਰ ਸਿੰਘ, ਗੁਰਭਜਨ ਗਿੱਲ, ਮਹਿੰਦਰ ਸਿੰਘ ਚੀਮਾ ਅਤੇ ਹੋਰ ਬਹੁਤ ਸਾਰਿਆਂ ਤੋਂ ਲੈ ਕੇ ਨਿਰਮਲ ਜੋੜੇ ਤੱਕ ਉਹਦੇ ਸਹਿਯੋਗੀ ਬਣ ਗਏ। ਪਹਿਲਾਂ ਮੋਹਨ ਸਿੰਘ ਯਾਦਗਾਰੀ ਮੇਲਾ ਉਹਦੇ ਜਨਮ ਦਿਵਸ ਉੱਤੇ ਅਕਤੂਬਰ 1978 'ਚ ਲੱਗਾ। ਉਸ ਵੇਲੇ ਦੇ ਨਾਮੀ ਗਵੱਈਏ ਮੇਲੇ ਦਾ ਮਨੋਰੰਜਨ ਕਰਨ ਪਧਾਰੇ। ਉਹਨਾਂ 'ਚ ਦੀਦਾਰ ਸੰਧੂ ਤੋਂ ਲੈ ਕੇ ਕੁਲਦੀਪ ਮਾਣਕ ਤੱਕ ਸਾਰੇ ਕਹਿੰਦੇ ਕਹਾਉਂਦੇ ਗਾਇਕ ਸ਼ਾਮਲ ਸਨ। ਮੈਂ ਉਹ ਮੇਲਾ ਸ਼ੁਰੂ ਤੋਂ ਹੀ ਵੇਖਦਾ ਆ ਰਿਹਾ। ਅਸੀਂ ਢੁੱਡੀਕੇ ਤੋਂ ਚੱਲ ਪੈਣਾ ਅਤੇ ਸ਼ਮਸ਼ੇਰ ਸੰਧੂ ਹੋਰਾਂ ਨੇ ਚੰਡੀਗੜ੍ਹ ਤੋਂ। ਜਦੋਂ ਮੇਲੇ 'ਚ ਪੁੱਜਣਾ ਤਾਂ ਪੰਜਾਬੀ ਭਵਨ ਦਾ ਵਿਹੜਾ ਫਨਕਾਰਾਂ, ਕਲਾਕਾਰਾਂ ਅਤੇ ਲੇਖਕਾਂ ਨਾਲ ਭਰਿਆ ਦਿਸਣਾ। ਮਿਲਦੇ ਗਿਲਦੇ ਪੰਜਾਬੀ ਭਵਨ ਦੇ ਖੁੱਲ੍ਹੇ ਡੁੱਲੇ ਆਡੀਟੋਰੀਅਮ 'ਚ ਦਾਖਲ ਹੋਣਾ ਤਾਂ ਜੱਸੋਵਾਲ ਉੱਚੀ ਆਵਾਜ਼ 'ਚ ਭਾਸ਼ਣ ਦਿੰਦਾ ਦਿਸਣਾ। ਉਹਨੇ ਕਹਿੰਦੇ ਹੋਣਾ, ਉੱਤੋਂ ਵੀ ਧੁੱਪ ਪੈਂਦੀ ਆ ਅਤੇ ਹੇਠੋਂ ਵੀ ਧੁੱਪ, ਦੇਖੋ ਕਿਵੇਂ ਬੰਦੇ 'ਤੇ ਬੰਦਾ ਚੜਿਆ ਬੈਠਾ। ਲੋਕਾਂ ਨੂੰ ਧੁੱਪ ਦੀ ਕੋਈ ਪਰਵਾਹ ਨਹੀਂ, ਤੇਹ ਦੀ ਕੋਈ ਪਰਵਾਹ ਨਹੀਂ, ਦੇਖੋ ਕਿਵੇਂ ਢਾਣੀਆਂ ਬੰਨ ਤੁਰੇ ਆਉਂਦੇ ਆ ਲੋਕ ਮੇਲੇ 'ਚ। ਲਓ ਉਹ ਖੇਡ ਮੇਲਿਆਂ ਵਾਲਾ ਸਰਵਣ ਵੀ ਆ ਗਿਆ ਅਤੇ ਗੀਤਾਂ ਦਾ ਵੰਜਾਰਾ ਸ਼ਮਸ਼ੇਰ ਸੰਧੂ ਵੀ, ਉਹ ਬਰਨਾਲੇ ਵਾਲਾ ਅਣਖੀ ਵੀ ਤੁਰਿਆ ਆਉਂਦਾ ਅਤੇ ਲੰਮਾ ਝੰਮਾ ਜਸਵੰਤ ਸਿੰਘ ਕਵਲ ਵੀ। ਸੰਤ ਸਿੰਘ ਸੇਖੋਂ ਵੀ ਖੁੰਡੀ ਲਈ ਬੈਠਾ ਬਾਹਰ ਬੋਹੜ ਥੱਲੇ। ਆ ਜਾਓ, ਤੁਹਾਡਾ ਹੁਣੇ ਹੀ ਸਨਮਾਨ ਕਰ ਦਈਏ, ਫਿਰ ਟਾਈਮ ਨਹੀਂ ਲੱਗਣਾ। ਹੈ ਜੀ, ਮੋਹਨ ਸਿੰਘ ਮੇਲਿਆਂ ਦੀਆਂ ਯਾਦਾਂ ਤਾਂ ਬੇਸ਼ੁਮਾਰ ਹਨ, ਜਿਨ੍ਹਾਂ 'ਚੋਂ ਇੱਕ ਦੋ ਦਾ ਜ਼ਿਕਰ ਕਰਨਾ ਹੀ ਵਾਜਬ ਹੋਏਗਾ। 1980ਵਿਆਂ ਦੀ ਗੱਲ ਹੈ, 80ਵਿਆਂ ਦੀ ਗੱਲ ਹੈ, ਮੈਂ ਕਾਲਜ ਦੀਆਂ ਕਲਾਸਾਂ ਲਾ ਕੇ ਮੋਹਨ ਸਿੰਘ ਮੇਲੇ ਵੱਲ ਚਾਲੇ ਪਾਏ। ਪੰਜਾਬੀ ਭਵਨ ਪੁੱਜਾ ਤਾਂ ਸਕੂਲੀ ਬੱਚਿਆਂ ਦੇ ਗਾਇਨ ਮੁਕਾਬਲੇ ਹੋ ਚੁੱਕੇ ਸਨ। ਮੋਹਨ ਸਿੰਘ ਦੀ ਕਵਿਤਾ ਬਾਰੇ ਸੈਮੀਨਾਰ ਵੀ ਹੋ ਚੁੱਕਾ ਸੀ। ਉੱਥੇ ਡਾਕਟਰ ਜੌਲ, ਸੇਖੋਂ, ਪਰਮਿੰਦਰ ਸਿੰਘ, ਨਰੂਲਾ, ਆਤਮ ਹਮਰਾਹੀ ਅਤੇ ਹੋਰ ਕਈ ਲੇਖਕਾਂ ਨੂੰ ਮਿਲਣ ਦਾ ਮੌਕਾ ਮਿਲਿਆ। ਜਨਮੇਜਾ ਜੌਲ ਫੋਟੋ ਖਿੱਚਦਾ ਮਿਲਿਆ। ਆਡੀਟੋਰੀਅਮ 'ਚ ਗਾਇਕਾਂ ਦਾ ਅਖਾੜਾ ਲੱਗਣਾ ਸੀ। ਉਹਨਾਂ ਨੇ ਕੁਝ ਗੀਤ ਮੋਹਨ ਸਿੰਘ ਦੇ ਗਾਉਣੇ ਸਨ ਅਤੇ ਫਿਰ ਸਰੋਤਿਆਂ ਦੀ ਫਰਮਾਇਸ਼ ਦੇ। ਦੀਦਾਰ ਸੰਧੂ ਨੇ ਮੋਹਨ ਸਿੰਘ ਦੀ ਕਵਿਤਾ ਘੋੜੀ ਤੇਰੀ ਦੇ ਗਲ ਘੁੰਗਰੂ ਗਾਈ। ਕਿਸੇ ਨੇ ਅੰਬੀ ਦੇ ਬੂਟੇ ਥੱਲੇ, ਕਿਸੇ ਨੇ ਖੂਹ ਦੀ ਗਾਦੀ ਉੱਤੇ
ਤੇ ਕਿਸੇ ਹੋਰ ਨੇ ਕੋਈ ਹੋਰ ਕਵਿਤਾ ਗਾ ਕੇ ਸੁਣਾਈ। ਮੋਹਨ ਸਿੰਘ ਦੀਆਂ ਕਵਿਤਾਵਾਂ ਤੇ ਗੀਤਾਂ ਦਾ ਕੋਈ ਅੰਤ ਨਹੀਂ ਸੀ, ਪਰ ਕੁਝ ਸਰੋਤੇ ਚਾਹੁੰਦੇ ਚਾਹੁੰਦੇ ਗੀਤ ਵੀ ਸੁਣਨਾ ਚਾਹੁੰਦੇ ਸਨ। ਦੀਦਾਰ ਸੰਧੂ ਕਹਿਣ ਲੱਗਾ, ਬਸ ਆਹੀ ਗੀਤ ਰਹਿ ਗਿਆ ਮੋਹਨ ਸਿੰਘ ਦਾ, ਫਿਰ ਕਲਯੁਗ ਦਾ ਪਟਾ ਚੜ੍ਹਨ ਹੀ ਵਾਲਾ ਹੈ। ਮੋਹਨ ਸਿੰਘ ਮੇਲੇ ਵਿੱਚ ਦਿਨ ਛਿਪਣ ਪਿੱਛੋਂ ਅਕਸਰ ਕਲਯੁਗ ਦੇ ਪਟੇ ਚੜ੍ਹ ਜਾਂਦੇ ਸਨ। ਦਿਨ ਵੇਲੇ ਦੇ ਸਟੇਜ ਸੈਕਟਰੀ ਪਰਮਿੰਦਰ ਸਿੰਘ, ਮਹਿੰਦਰ ਸਿੰਘ ਚੀਮਾ, ਗੁਰਭਜਨ ਗਿੱਲ ਤੇ ਦਰਸ਼ਨ ਬੜੀ ਵਰਗੇ ਥੱਕੇਵਾਂ ਲਾਉਣ ਚਲੇ ਜਾਂਦੇ ਸਨ ਤੇ ਕਾਬੂ ਆ ਜਾਂਦੇ ਸਨ ਹਮਾਤੜ ਧਮਾਤੜ। ਉਸ ਦਿਨ ਮੈਂ ਕਾਬੂ ਆ ਗਿਆ ਸੀ। ਜੱਸੋਵਾਲ ਨੇ ਮੈਨੂੰ ਵਡਿਆ ਕੇ ਸਟੇਜ 'ਤੇ ਚਾੜ੍ਹ ਦਿੱਤਾ ਸੀ। ਬਈ ਭੁਗਤਾ ਸਾਰਿਆਂ ਨੂੰ, ਉਦੋਂ ਤੱਕ ਮੇਲਾ ਲਹਿਰ 'ਚ ਆ ਗਿਆ ਹੋਇਆ ਸੀ। ਮੈਂ ਜਿਵੇਂ ਢੁੱਡੀ ਕੇ ਦੇ ਖੇਡ ਮੇਲੇ 'ਚ ਕਬੱਡੀਆਂ ਪਵਾਉਂਦਾ ਸੀ, ਉਵੇਂ ਗਾਇਕਾਂ ਦੀਆਂ ਕਬੱਡੀਆਂ ਪਵਾਈ ਗਿਆ। ਵਿੱਚੇ ਤਾੜੀਆਂ ਵੱਜੀ ਗਈਆਂ, ਵਿੱਚੇ ਹਾਥ ਹੂਤ ਹੁੰਦੀ ਗਈ, ਵਿੱਚੇ ਸੋਫੀ ਸਨ, ਵਿੱਚੇ ਪੀਣ ਪਿਆਉਣ ਵਾਲੇ। ਜੱਸੋਵਾਲ ਤਾੜੀਆਂ ਮਾਰਦਾ ਮੇਲ ਰਿਹਾ ਸੀ। ਵਿੱਚੇ ਮੇਲੇ ਦੀਆਂ ਨਿਸ਼ਾਨੀਆਂ ਵੰਡੀਆਂ ਜਾ ਰਹੀਆਂ ਸਨ, ਵਿੱਚੇ ਜੋਗੀ ਬੀਨਾ ਤੇ ਸੱਪ ਲਈ ਫਿਰਦੇ ਸਨ, ਵਿੱਚੇ ਨਕਲੀਏ ਚਮੋਟਿਆਂ ਦੇ ਪਟਾਕੇ ਪਾ ਰਹੇ ਸਨ, ਵਿੱਚੇ ਸੁੱਖੇ ਨਾਲ ਡੱਕੇ ਨਿਹੰਗ ਤੁਰੇ ਫਿਰਦੇ ਸਨ, ਵਿੱਚੇ ਢੱਡ ਸਾਰੰਗੀਆਂ ਦੇ ਅਲਗੋਜ਼ਿਆਂ ਵਾਲੇ ਨਿਹੰਗਾਂ ਦੇ ਚੱਕਰ ਚਮਕ ਰਹੇ ਸਨ ਤੇ ਸਾਰੰਗੀਆਂ ਦੇ ਕੋਕੇ। ਮੇਲਾ ਸੀ ਜਿਸ ਕਰਕੇ ਮਾਹੌਲ ਖੁੱਲ੍ਹਾ ਡੁੱਲ੍ਹਾ ਸੀ, ਖਾਣ ਪੀਣ ਵੀ ਖੁੱਲ੍ਹਾ ਡੁੱਲ੍ਹਾ ਸੀ। ਜੱਸੋਵਾਲ ਮੈਨੂੰ ਘਰੋਂ ਖੁਆ ਪਿਆ ਕੇ ਲਿਆਇਆ ਸੀ ਤਾਂ ਜੋ ਅੱਧੀ ਰਾਤ ਤੱਕ ਸਟੇਜ ਚਲਾ ਸਕਾਂ। ਮੈਂ ਸਟੇਜਾਂ ਤਾਂ ਬਥੇਰੀਆਂ ਭੁਗਤਾਈਆਂ ਸਨ, ਪਰ ਰਾਤ ਨੂੰ ਮੇਲੇ ਦੀ ਸਟੇਜ ਸਾਂਭਣ ਦਾ ਪਹਿਲਾ ਮੌਕਾ ਸੀ। ਕਈ ਖੁਸ਼ ਹੋਏ, ਕਈ ਨਾਰਾਜ਼। ਉੱਥੇ ਗੁਰਦਾਸ ਮਾਨ ਵੀ ਗਾ ਗਿਆ ਸੀ, ਹੰਸਰਾਜ ਹੰਸ ਵੀ। ਯਮਲੇ ਜੱਟ ਨੇ ਰਾਤ ਨੂੰ ਹਾਜ਼ਰੀ ਲਵਾਈ, ਫਰਮਾਇਸ਼ਾਂ ਕਰਨ ਵਾਲਿਆਂ ਦੀਆਂ ਪਰਚੀਆਂ ਨਾਲ ਖੀਸਾ ਭਰ ਗਿਆ ਸੀ। ਇਹ ਕੋਈ ਘੋਨੇ ਸਿਰ ਵਾਲਾ ਗਾਇਕ ਸੀ ਜਿਹੜਾ ਮੇਰੇ 'ਚ ਕਬੱਡੀ ਦੇ ਧਾਵੀ ਵਾਂਗ ਵੱਜਾ। ਉਹ ਗਾਉਂਦਾ ਘੱਟ ਪਰ ਗੇੜੇ ਵੱਧ ਕੱਢਦਾ ਸੀ। ਕਬੱਡੀ ਦੇ ਖਿਡਾਰੀਆਂ ਵਾਂਗ ਹੀ ਥਾਪੀਆਂ ਮਾਰਦਾ ਤੇ ਡੰਡ ਬੈਠਕਾਂ ਕੱਢਦਾ ਸੀ। ਉਹਦੇ ਸਾਥੀਆਂ ਨੇ ਰਾਤ ਨੂੰ ਜੋ ਕਬੱਡੀਆਂ ਪਾਈਆਂ ਉਹ ਵੀ ਕਮਾਲ ਦੀਆਂ ਸਨ। ਅੱਧੀ ਰਾਤ ਹੋ ਗਈ ਸੀ ਜਦੋਂ ਮੇਲਾ ਵਿਛੜਿਆ। ਸਟੇਜ ਦਾ ਕੰਮ ਭੁਗਤਾ ਕੇ ਅਸੀਂ ਜੱਸੋਵਾਲ ਦੇ ਘਰ ਚਲੇ ਗਏ। ਉੱਥੇ ਪੀਣ ਖਾਣ ਵਾਲਿਆਂ ਦਾ ਰੌਣਕ ਮੇਲਾ ਸੀ। ਐਕਸਾਈਜ਼ ਮਹਿਕਮੇ ਦਾ ਇੱਕ ਅਫਸਰ ਮੇਲੇ ਦਾ ਫੀਤਾ ਕੱਟਣ ਆਇਆ ਸੀ ਤੇ ਇਵਜ਼ ਵਿੱਚ ਦਾਰੂ ਸਿੱਕੇ ਦੇ ਡੱਬੇ ਘਰ ਵਿੱਚ ਆ ਗਿਆ ਸੀ। ਕੋਈ ਪੇਂਡੂ ਮਿੱਤਰ ਪੰਜਾਬੀ ਸੱਭਿਆਚਾਰ ਦਾ ਪ੍ਰਸ਼ਾਦ ਜੱਸੋਵਾਲ ਦੇ ਡੇਰੇ ਚੜ੍ਹਾ ਗਿਆ ਸੀ। ਸੇਵਾਦਾਰ ਜੱਗ ਭਰੀ ਪੰਜਾਬੀ ਸੱਭਿਆਚਾਰ ਕਹਿੰਦੇ ਪ੍ਰਸ਼ਾਦ ਵੰਡ ਰਹੇ ਸਨ। ਜੱਸੋਵਾਲ ਦੇ ਘਰ 'ਚ ਵਿਆਹ ਵਰਗਾ ਮਾਹੌਲ ਸੀ। ਜਿਨ੍ਹਾਂ ਨੂੰ ਗਾਉਣ ਦਾ ਸਮਾਂ ਨਹੀਂ ਸੀ ਮਿਲ ਸਕਿਆ, ਖਾਣ ਪੀਣ ਦੀਆਂ ਡੰਝਾਂ ਲਾ ਕੇ ਹਿਸਾਬ ਬਰਾਬਰ ਕਰ ਰਹੇ ਸਨ। ਜੱਸੋਵਾਲ ਦੇ ਡੇਰੇ ਕਿਸੇ ਸ਼ੈ ਦੀ ਤੋਟ ਨਹੀਂ ਸੀ। ਜੱਸੋਵਾਲ ਖੁਦ ਬੋਤਲਾਂ ਕੱਢ ਕੇ ਖੁੱਲ੍ਹੀ ਡੁੱਲੀ ਵਰਤਾ ਰਿਹਾ ਸੀ। ਸੋਫੀ ਬੰਦਿਆਂ ਦਾ ਉੱਥੇ ਕੋਈ ਕੰਮ ਨਹੀਂ ਸੀ, ਜਿਸ ਕਰਕੇ ਗੁਰਭਜਨ ਗਿੱਲ ਵਰਗੇ ਕਦੋਂ ਦੇ ਜਾ ਚੁੱਕੇ ਸਨ। ਮੈਨੂੰ ਜੱਸੋਵਾਲ ਨੇ ਢੁੱਡੀ ਕੇ ਨਹੀਂ ਸੀ ਮੁੜਨ ਦਿੱਤਾ, ਕਿਹਾ ਸੀ ਕਿ ਮੇਲੇ ਤੋਂ ਵਿਹਲੇ ਹੋ ਕੇ ਕੰਮ ਦੀਆਂ ਗੱਲਾਂ ਕਰਾਂਗੇ। ਉਹ ਬਾਹਾਂ ਉੱਤੇ 5-6 ਬੋਤਲਾਂ ਟਕਾਉਂਦਾ ਤੇ ਵੰਡਣ ਦਾ ਕੰਮ ਕਰਕੇ ਦੂਜੇ ਗੇੜੇ ਤੁਰ ਪੈਂਦਾ। ਤੜਕੇ ਦਾ ਤਾਰਾ ਚੜ੍ਹ ਗਿਆ ਸੀ ਜਦੋਂ ਦਾਰੂ ਦਾ ਦੌਰ ਮੁੱਕਾ। ਜੱਸੋਵਾਲ ਦੇ ਡੇਰੇ 'ਤੇ ਹਰ ਪਾਸੇ ਰੌਲਾ ਗੌਲਾ ਸੀ। ਗੁਆਂਢੀ ਪਰੇਸ਼ਾਨ ਸਨ, ਨਾਲ ਲੱਗਦੇ ਹਾਤੇ 'ਚ ਗਾਇਕਾਂ ਦੇ ਸਾਜ਼ੀ ਬਾਜ਼ੀ ਨੱਚ ਗਾ ਰਹੇ ਸਨ। ਜੱਸੋਵਾਲ ਤੇ ਮੈਂ ਸੌਣ ਲਈ ਇੱਕ ਕਮਰੇ 'ਚ ਆ ਗਏ ਸਨ। ਜੱਸੋਵਾਲ ਨੇ ਉਤਲੇ ਕੱਪੜੇ ਉਤਾਰੇ ਤਾਂ ਹੇਠੋਂ ਬਨੈਣ ਵੀ ਪਾਟੀ ਨਿਕਲੀ ਤੇ ਕਛਹਿਰਾ ਵੀ ਪਾਟਿਆ। ਉਹ ਖੁਸ਼ ਸੀ ਕਿ ਮੇਲਾ ਬਿਨਾਂ ਕਿਸੇ ਰੌਲੇ ਗੌਲੇ ਦੇ ਸੰਪੂਰਨ ਹੋ ਗਿਆ ਸੀ। ਗਾਇਕਾਂ ਦਾ ਰੌਲਾ ਗੌਲਾ ਸੁਣਦੀ ਜੱਸੋਵਾਲ ਦੀ ਘਰਵਾਲੀ ਵੱਖਰੂ ਵੱਖਰੂ ਕਰੀ ਜਾਂਦੀ ਸੀ, ਨਾਲ ਬੁੜਬੁੜ ਕਰਦੀ ਰਹੀ ਕਹੀ ਜਾਂਦੀ ਸੀ, ਕੋਈ ਚੱਕ ਲਏ ਨਾ ਖਸਮਾਂ ਖਾਣਿਆਂ ਨੂੰ ਜਿਹੜੇ ਤੜਕੇ ਤੱਕ ਵੀ ਸੌਣ ਨਹੀਂ ਦਿੰਦੇ। ਮੈਂ ਵੀ ਰੌਲੇ ਗੌਲੇ ਤੋਂ ਪਰੇਸ਼ਾਨ ਸਾਂ, ਸੋਚ ਰਿਹਾ ਸਾਂ ਕਿੱਥੇ ਫਸ ਗਿਆ। ਮੋਹਨ ਸਿੰਘ ਮੇਲੇ 'ਚ ਆ ਕੇ ਜੱਸੋਵਾਲ ਘੁਰਾੜੇ ਮਾਰਨ ਲੱਗਾ ਤਾਂ ਹਾਤੇ 'ਚ ਵਾਧੂ ਖਾਣ ਪੀਣ ਵਾਲਿਆਂ 'ਚ ਖੜਕ ਪਈ। ਜੱਸੋਵਾਲ ਉਬੜਵਾਏ ਉੱਠਿਆ, ਸਰਦਾਰਨੀ ਰੌਲਾ ਪਾਉਣ ਲੱਗੇ, ਹਟਾਓ ਮਰ ਜਾਣਿਆਂ ਨੂੰ, ਹੋਰ ਨਾ ਕਿਸੇ ਦਾ ਖੂਨ ਸਿਰ ਪੈ ਜੇ, ਵਾਹਰੂ ਵਾਹਰੂ ਬਖਸ਼ ਲੈ ਰੱਬਾ। ਮੈਂ ਤਾਂ ਪਹਿਲਾਂ ਹੀ ਕਹਿੰਦੀ ਸੀ ਨਾ ਇਕੱਠੀ ਕਰ ਇੱਕ ਤੀੜ, ਤੂੰ ਰੱਬ ਦਿਆ ਬੰਦਿਆ ਨਾ ਟਲਿਆ ਮੇਲੇ ਲਾਉਣੋ। ਮੈਂ ਆਖ ਰਹੀ, ਮੈਂ ਵੇਖ ਰਹੀ, ਉਹਦੀ ਆਖੀ ਵੇਖੀ ਤਾਨੇ ਮਿਹਣਿਆਂ ਵਾਲੀ ਸੀ, ਬਸ ਵਹਿਣ ਪਾਉਣੋ ਹੀ ਬਾਕੀ ਸਨ। ਫਿਲਮ ਵਾਂਗ ਮੇਲਾ ਕਲਾਈਮੈਕਸ 'ਤੇ ਪਹੁੰਚ ਗਿਆ ਸੀ। ਜੱਸੋਵਾਲ ਉੱਠਿਆ, ਜਿਸ ਕਰਕੇ ਮੈਨੂੰ ਵੀ ਉੱਠਣਾ ਪਿਆ। ਉਹ ਪਾਟੀ ਬਣਾਉਣ ਅਤੇ ਪਾਟੀ ਕਚਹਿਰੇ ਨਾਲ ਬਾਹਰ ਨਿਕਲਿਆ ਅਤੇ ਅਸੀਂ ਹਾਤੇ ਵੱਲ ਵਧੇ। ਅਸੀਂ ਬਲਬਾਂ ਦੇ ਚਾਨਣ 'ਚ ਵੇਖਿਆ ਸਾਜ਼ੀ ਬਾਜ਼ੀ ਅਤੇ ਗਾਇਕ ਇੱਕ ਦੂਜੇ ਨਾਲ ਭਿੜ ਰਹੇ ਸਨ, ਧੱਕੇ ਦਿੰਦੇ ਗਾਲਾਂ ਕੱਢ ਰਹੇ ਸਨ ਅਤੇ ਇੱਕ ਦੂਜੇ ਦੇ ਜੁੰਡੇ ਫੁੱਟ ਰਹੇ ਸਨ। ਦੋ ਜਣੇ ਬੁਰੀ ਤਰ੍ਹਾਂ ਉਲਝੇ ਪਏ ਸਨ, ਜਿਵੇਂ ਜਾਫੀ ਨੇ ਧਾਵੀ ਨੂੰ ਜਕੜਬੰਦ ਲਾਇਆ ਹੋਵੇ। ਜੱਸੋਵਾਲ ਨੇ ਲਲਕਾਰਾ ਮਾਰਿਆ, ਥੋੜ੍ਹੀ ਹੋਈ ਭੈਣ ਦੀ,
ਇਹ ਸਭ ਨੂੰ ਚੁੱਪ ਕਰਨ ਲਈ ਕਿਹਾ। ਉਹ ਚੁੱਪ ਤਾਂ ਕਰ ਗਏ ਪਰ ਘਸੁੰਨ ਮੁੱਕੀ ਫਿਰ ਵੀ ਜਾਰੀ ਰੱਖੀ। ਅਖੀਰ ਜੱਸੋਵਾਲ ਨੂੰ ਮੌਕੇ ਦੀ ਸੁੱਝੀ। ਮੇਲੇ ਲਈ ਜਿਹੜਾ ਬਾਲਣ ਪੜਵਾ ਕੇ ਰੱਖਿਆ ਸੀ ਉਹਦੇ 'ਚ ਉਹਨੇ ਇੱਕ ਖਲਪਾੜ ਚੁੱਕ ਲਈ। ਦੂਜੀ ਮੈਨੂੰ ਚੁੱਕਣ ਲਈ ਕਿਹਾ। ਮੈਂ ਪਹਿਲੀ ਵਾਰ ਖਲਪਾੜ ਦਾ ਹਥਿਆਰ ਚੁੱਕ ਰਿਹਾ ਸੀ। ਹਾਕੀ ਬਥੇਰੀ ਖੇਡੀ ਸੀ ਪਰ ਖਲਪਾੜ ਪਹਿਲੀ ਵਾਰ ਫੜ ਰਿਹਾ ਸੀ। ਉਹ ਹਾਕੀ ਨਾਲੋਂ ਦੁੱਗਣੀ ਲੰਮੀ ਸੀ। ਜੱਸੋਵਾਲ ਨੇ ਇੱਕ ਦੋ ਦੇ ਪੋਲੀ ਜਿਹੀ ਖਲਪਾੜ ਭਰਾਈ। ਇੰਨੇ ਨਾਲ ਕੁਛ ਟਕਾ ਜਿਹਾ ਹੋਇਆ ਪਰ ਜਿਹੜੇ ਦੋ ਜਣੇ ਆਪਸ 'ਚ ਉਲਝੇ ਹੋਏ ਸੀ ਉਹ ਅੱਡੋ ਅੱਡ ਨਾ ਹੋਏ। ਉਹਨਾਂ ਨੂੰ ਅੱਡੋ ਅੱਡ ਕਰਨ ਲਈ ਜੱਸੋਵਾਲ ਨੇ ਮੈਨੂੰ ਜੁਗਤ ਦੱਸੀ। ਇਹਨਾਂ ਦੇ ਵਿਚਾਲੇ ਖਲਪਾੜ ਅੜਾ ਦੇ ਖਲਪਾੜ ਫਿਰ ਹੋਣਗੇ ਅੱਡੋ ਅੱਡ। ਖਲਪਾੜ ਅੜਾਏ ਬਿਨਾਂ ਇਹਨਾਂ ਨੇ ਅੱਡ ਨਹੀਂ ਹੋਣਾ। ਅੜਾ ਦੇ ਖਲਪਾੜ। ਰਣ ਤੱਤੇ ਦਾ ਮੌਕਾ ਸੀ। ਉੱਤੋਂ ਮੇਲਿਆਂ ਦੇ ਜਰਨੈਲ ਦਾ ਹੁਕਮ ਸੀ। ਦੋਹਾਂ ਜਣਿਆਂ ਨੂੰ ਅੱਡੋ ਅੱਡ ਕਰਨ ਲਈ ਮੈਂ ਭੁੰਜੇ ਮਾਰ ਕੇ ਖਲਪਾੜ ਖੜਕਾਈ ਅਤੇ ਫਿਰ ਉਹਨਾਂ ਦੇ ਵਿਚਾਲੇ ਜਾ ਅੜਾਏ। ਉੱਤੋਂ ਜੱਸੋਵਾਲ ਨੇ ਇੱਕ ਦੋ ਜੜ ਦਿੱਤੀਆਂ। ਉਹ ਮਰ ਗਏ ਬਾਪੂ ਕਹਿੰਦੇ ਜੱਸੋਵਾਲ ਦੇ ਪੈਰੀ ਪੈਣ ਲੱਗੇ। ਤਦ ਤੱਕ ਕੁੱਕੜ ਵੀ ਬਾਂਗਾਂ ਦੇਣ ਲੱਗ ਪਏ। ਅੰਮ੍ਰਿਤ ਵੇਲਾ ਹੋ ਗਿਆ ਸੀ। ਜੱਸੋਵਾਲ ਫਿਰ ਘੁਰਾੜੇ ਮਾਰਨ ਲੱਗ ਪਿਆ ਸੀ ਪਰ ਮੈਨੂੰ ਨੀਂਦ ਨਹੀਂ ਸੀ ਆ ਰਹੀ। ਮੈਂ ਪੰਜਾਬੀ ਸੱਭਿਆਚਾਰ ਦੇ ਪ੍ਰਸ਼ਾਦ ਬਾਰੇ ਸੋਚੀ ਜਾਂਦਾ ਸੀ। ਜਿਨ੍ਹਾਂ ਨੂੰ ਪ੍ਰਸ਼ਾਦ ਮਿਲਿਆ ਸੀ ਉਹ ਪਤਾ ਨਹੀਂ ਕੀ ਸੋਚਦੇ ਹੋਣਗੇ। ਸਵੇਰਾ ਹੋਇਆ ਧੁੱਪਾਂ ਚੜ੍ਹੀਆਂ ਅਤੇ ਚੁੱਲ੍ਹਿਆਂ 'ਚੋਂ ਧੂੰਆਂ ਉੱਠਣ ਲੱਗਾ। ਪੰਛੀ ਆਕਾਸ਼ 'ਚ ਉੱਡਣ ਲੱਗੇ। ਜੱਸੋਵਾਲ ਨੇ ਕੇਸੀ ਇਸ਼ਨਾਨ ਕੀਤਾ ਅਤੇ ਮੂਹਰੇ 'ਤੇ ਬਹਿ ਕੇ ਕੇਸ ਸੁਕਾਉਣ ਲੱਗਾ। ਮੈਂ ਢੁੱਡੀ ਕੇ ਜਾਣ ਨੂੰ ਤਿਆਰ ਹੋ ਗਿਆ। ਜੱਸੋਵਾਲ ਬਚਦਾ ਪ੍ਰਸ਼ਾਦ ਮੇਰੇ ਬੈਗ 'ਚ ਪਾਉਣ ਲੱਗਾ ਤਾਂ ਮੈਂ ਆਖਿਆ ਮੈਂ ਤਾਂ ਜਿਹੜਾ ਲੈਣਾ ਸੀ ਰਾਤੀ ਲੈ ਲਿਆ ਅਤੇ ਸਵਾਦ ਵੀ ਚੱਕ ਲਿਆ। ਇਹ ਦੀਪਕ ਜੈਤੋਈ ਨੂੰ ਦੇਣਾ ਜਿਹੜਾ ਜਾਗਣੀ ਵਾਲਾ ਜੈਤੋਈ। ਮੁਰਲੇ ਕਮਰੇ 'ਚ ਪਿਆ ਸੀ ਪਰ ਉਹਨੂੰ ਕੋਈ ਪਤਾ ਨਹੀਂ ਸੀ ਕਿ ਰਾਤੀ ਖਲਪਾੜਾਂ ਵੀ ਚੱਲੀਆਂ ਸਨ। ਮੈਂ ਅਜੇ ਬੂਹਿਓਂ ਬਾਹਰ ਨਿਕਲਣਾ ਸੀ ਕਿ ਮੇਲੇ ਦੀਆਂ ਵਧਾਈਆਂ ਦੇਣ ਵਾਲੇ ਬੂਹਿਓਂ ਅੰਦਰ ਆਉਣੇ ਸ਼ੁਰੂ ਹੋ ਗਏ। ਤੂੰਬੀਆਂ ਵਾਲੇ ਵੀ ਆ ਗਏ, ਅਲਗੋਜ਼ਿਆਂ ਵਾਲੇ ਵੀ ਅਤੇ ਬੀਨਾਂ ਵਾਲੇ ਵੀ। ਮਗਰੇ ਟੱਲੀਆਂ ਵਜਾਉਣ ਵਾਲੇ ਤੁਰੇ ਆਉਣ। ਜੱਸੋਵਾਲ ਭੌਂ-ਭੂ ਵਜਾਉਣ ਲੱਗਾ। ਪੌਂ ਪੌਂ ਨੌਕਰ ਭੱਜਿਆ ਆਇਆ। ਜੱਸੋਵਾਲ ਬੋਲਿਆ, ਗਿਣ ਲੈ ਬੰਦੇ, ਦੋ ਦੋ ਪਰੌਂਠੇ, ਦਹੀਂ ਦੀਆਂ ਬਾਟੀਆਂ, ਲੱਸੀ, ਅਚਾਰ, ਗੰਢਾ ਅਤੇ ਗੁੜ। ਵੇਖਦੇ ਵੇਖਦੇ ਬੀਨਾਂ ਵੱਜਣ ਲੱਗੀਆਂ ਅਤੇ ਸੱਪ ਮੇਲਣ ਲੱਗੇ। ਜੱਸੋਵਾਲ ਕਿਹੜਾ ਘੱਟ ਸੀ, ਉਹ ਵੀ ਮੇਲਣ ਲੱਗ ਪਿਆ। ਮਸਤੀ 'ਚ ਕਿਸੇ ਨੂੰ ਪਤਾ ਹੀ ਨਾ ਲੱਗਾ ਕਿ ਮੈਂ ਕਦੋਂ ਉੱਥੋਂ ਖਿਸਕਿਆ। ਇਹ ਵੀ 1980 ਦੀ ਗੱਲ ਹੈ। ਪੰਜਾਬ 'ਚ ਦਹਿਸ਼ਤੀ ਦੌਰ ਜਾਰੀ ਸੀ। ਮੈਂ ਇੱਕ ਸਾਥੀ ਨਾਲ ਪੰਜਾਬੀ ਸਾਹਿਤ ਅਕੈਡਮੀ ਦੀ ਚੋਣ ਲਈ ਵੋਟ ਪਾਉਣ ਪੰਜਾਬੀ ਭਵਨ ਗਿਆ। ਲਾਈਨ 'ਚ ਲੱਗਾ ਤਾਂ ਜੱਸੋਵਾਲ ਵੀ ਮਗਰੇ ਆ ਖੜਾ ਹੋਇਆ। ਖੜ੍ਹੇ ਖੜ੍ਹੇ ਉਹਨੇ ਪੁੱਛਿਆ, ਵੋਟ ਪਾਉਣ ਪਿੱਛੋਂ ਕੀ ਕਰਨਾ? ਮੈਂ ਆਖਿਆ ਵਾਪਸ ਢੁੱਡੀ ਕੇ ਜਾਣਾ। ਸਕੂਟਰ ਅਸੀਂ ਅਜੀਤਵਾਲ ਦੇ ਅੱਡੇ 'ਤੇ ਖੜ੍ਹਾ ਕਰਕੇ ਆਏ ਹਾਂ। ਉਹਨੇ ਫੀਲਾ ਸੁੱਟਿਆ, ਚਲੋ ਟੂਰਨਾਮੈਂਟ ਦੇਖਣ ਚੱਲੀਏ। ਜਗਤਪੁਰ ਹੈ ਟੂਰਨਾਮੈਂਟ। ਮੇਰਾ ਯਾਰ ਸੀ ਮੁਖਤਿਆਰ ਦਿਓਲ, ਖੇਡ ਪਰਿਸ਼ਦ ਦਾ ਸੈਕਟਰੀ। ਉਹਦੀ ਯਾਦ 'ਚ ਉਹਦੇ ਪਰਿਵਾਰ ਵੱਲੋਂ ਕਰਾਇਆ ਜਾ ਰਿਹਾ ਹੈ ਟੂਰਨਾਮੈਂਟ। ਉਹਨਾਂ ਨੇ ਮੈਨੂੰ ਕਿਹਾ ਖੇਡਾਂ ਵਾਲੇ ਸਰਵਣ ਨੂੰ ਵੀ ਲੈ ਕੇ ਆਈ। ਅੱਥ ਨੇ ਮੁੜ ਜਾਓ ਢੁੱਡੀ ਕੇ, ਚਲੋ ਚੱਲੀਏ ਜਗਤਪੁਰ। ਗੱਲ ਪਤਾ ਨਹੀਂ ਉਹਨੇ ਖੜ੍ਹੇ ਖੜੋਤੇ ਜੋੜੀ ਸੀ, ਪਤਾ ਨਹੀਂ ਸੱਚੀ ਸੀ। ਮੈਂ ਨਾ ਕਰ ਸਕਿਆ। ਜਿਵੇਂ ਗਾਉਣ ਮੇਲਿਆਂ ਲਈ ਉਹ ਤਿਆਰ ਹੁੰਦਾ, ਉਵੇਂ ਖੇਡ ਮੇਲਿਆਂ ਲਈ ਮੈਂ ਵੀ ਤਿਆਰ ਬਰ ਤਿਆਰ ਹੁੰਦਾ। ਵੋਟ ਪਾ ਕੇ 5 ਜਣੇ ਜੱਸੋਵਾਲ ਦੀ ਗੱਡੀ 'ਚ ਜਗਤਪੁਰ ਨੂੰ ਚੱਲ ਪਏ। ਜੱਸੋਵਾਲ ਨਾਲ ਉਹਦਾ ਗਨਮੈਨ ਅਤੇ ਡਰਾਈਵਰ ਸੀ। ਮੇਰੇ ਨਾਲ ਢੁੱਡੀ ਕੇ ਕਾਲਜ ਦਾ ਲਾਇਬ੍ਰੇਰੀਅਨ ਪ੍ਰੀਤਮ ਸਿੰਘ ਸੀ। ਫਲੋਰੋ ਨਗਰ ਅਤੇ ਅਪਰੇ ਵਿੱਚ ਦੀ ਅਸੀਂ ਜਗਤਪੁਰ ਸਟੇਡੀਅਮ ਚੱਪੜੇ। ਉੱਥੇ ਝੰਡੇ ਝੁੱਲ ਰਹੇ ਅਤੇ ਰੇਡੀਓ ਲਾਊਡ ਸਪੀਕਰ ਗੂੰਜ ਰਹੇ ਸਨ। ਇੱਕ ਪਾਸੇ ਕਬੱਡੀਆਂ ਪੈ ਰਹੀਆਂ ਸਨ, ਦੂਜੇ ਪਾਸੇ ਕੁੱਤਿਆਂ ਦੀਆਂ ਦੌੜਾਂ, ਤੀਜੇ ਪਾਸੇ ਹਲਟ ਦੌੜਾਂ ਲੱਗ ਰਹੀਆਂ ਸਨ। ਪਰਾਂ ਪਹੀ ਉੱਤੇ ਬੈਲ ਗੱਡੀਆਂ ਦੌੜਾਈਆਂ ਜਾ ਰਹੀਆਂ ਸਨ। ਕਣਕਾਂ ਅਤੇ ਕਮਾਦੀਆਂ ਦੇ ਹਰੇ ਭਰੇ ਖੇਤਾਂ ਵਿੱਚ ਖੇਡ ਮੇਲੇ ਦਾ ਰੰਗ ਬੱਝਾ ਹੋਇਆ ਸੀ। ਮੈਂ ਇੱਕ ਮੈਚ ਦੀ ਕਮੈਂਟਰੀ ਕਰਕੇ ਆਪਣੀ ਹਾਜ਼ਰੀ ਲਵਾ ਦਿੱਤੀ। ਸਾਨੂੰ ਵਾਪਸ ਮੁੜਨ ਦੀ ਕਾਹਲ ਸੀ ਪਰ ਜੱਸੋਵਾਲ ਨੂੰ ਕੋਈ ਕਾਹਲੀ ਨਹੀਂ ਸੀ। ਮੇਲੇ 'ਚੋਂ ਨਿਕਲਣ ਨੂੰ ਉਹਦਾ ਦਿਲ ਨਹੀਂ ਸੀ ਕਰ ਰਿਹਾ। ਅਸੀਂ ਉਹਨੂੰ ਖਿੱਚ ਕੇ ਬਾਹਰ ਲਿਆਂਦਾ। ਸ਼ਾਮ ਹੋ ਗਈ ਸੀ। ਸੂਰਜ ਦੀ ਲਾਲੀ ਨੇ ਦੁਸਾਂਝਾਂ ਵੱਲ ਦਾ ਦਿਸਹੱਦਾ ਸੰਧੂਰੀ ਕਰ ਦਿੱਤਾ ਸੀ। ਪੰਛੀ ਆਲ੍ਹਣਿਆਂ ਨੂੰ ਮੁੜਨ ਲੱਗ ਪਏ ਸਨ। ਜੱਸੋਵਾਲ ਪਹਿਲਾਂ ਸਾਨੂੰ ਮੁਖਤਿਆਰ ਸਿੰਘ ਦੇ ਘਰ ਲੈ ਗਿਆ, ਫਿਰ ਕਿਸੇ ਦੇ ਖੂਹ 'ਤੇ ਸਭ ਕੁਝ ਸੀ। ਉੱਥੇ ਦੁੱਧ ਸੀ, ਭੁੱਜੇ ਦਾਣੇ ਸਨ, ਗੰਨੇ ਸਨ, ਘਰ ਦੀ ਕੱਢੀ ਦਾਰੂ ਸੀ। ਜੱਸੋਵਾਲ ਸਭ ਕੁਝ ਛਕੀ ਛਕਾਈ ਗਿਆ। ਸਾਨੂੰ ਵਾਪਸ ਮੁੜਨ 'ਤੇ ਅਜੀਤਵਾਲ ਅੱਡੇ 'ਤੇ ਖੜ੍ਹੇ ਸਕੂਟਰ ਨੂੰ ਚੁੱਕਣ ਦਾ ਫਿਕਰ ਸੀ। ਖੂਹ ਤੋਂ ਵੀ ਜੱਸੋਵਾਲ ਨੂੰ ਖਿੱਚ ਕੇ ਗੱਡੀ 'ਚ ਬਿਠਾਉਣਾ ਪਿਆ। ਉਹ ਲੋਰ 'ਚ ਸੀ, ਦਿਨ ਛਿਪ ਗਿਆ, ਦੀਵੇ ਜਗ ਪਏ। ਤਦ ਕਿਸੇ ਕੁਲਾੜੀ ਤੋਂ ਕੱਢਦੇ ਗੁੜ ਦੀ ਮਿੱਠੀ ਮਹਿਕ ਆ ਗਈ।
ਗੱਡੀ ਕੁਲਾੜੀ ਵੱਲ ਮੋੜ ਲਈ ਗਈ। ਦਹਿਸ਼ਤ ਦਾ ਤਾਂ ਜੱਸੋਵਾਲ ਨੂੰ ਚਿੱਤ ਚੇਤਾ ਹੀ ਨਾ ਰਿਹਾ। ਕੁਲਾੜੀ ਵਾਲੇ ਉੱਡ ਕੇ ਮਿਲੇ ਜਿਵੇਂ ਜੱਸੋਵਾਲ ਦੇ ਪਹਿਲਾਂ ਹੀ ਜਾਣੂ ਹੋਣ। ਉਹਦਾ ਪ੍ਰਤਾਪ ਹੀ ਇੰਨਾ ਸੀ ਕਿ ਹਰ ਥਾਂ ਉਹਦਾ ਸਵਾਗਤ ਸੀ। ਉੱਥੇ ਗਰਮ ਗਰਮ ਗੁੜ ਖਾਧਾ ਅਤੇ ਮਸਾਲੇ ਪਾ ਕੇ ਕੱਢੀ। ਦੁਆਬੇ ਦੀ ਦਾਰੂ ਦੇ ਹਾੜੇ ਲਾਏ। ਅਸੀਂ ਵੀ ਰੰਗ 'ਚ ਆ ਗਏ ਅਤੇ ਸਕੂਟਰ ਦਾ ਫਿਕਰ ਭੁਲਾ ਬੈਠੇ। ਡੂੰਘੇ ਹਨੇਰੇ ਅਸੀਂ ਲੁਧਿਆਣੇ ਨੂੰ ਚਾਲੇ ਪਾਏ। ਲਿੰਕ ਸੜਕਾਂ ਉੱਤੇ ਸੁੰਨ ਸਰਾਂ ਸੀ। ਨਾ ਕਿਤੇ ਬੱਤੀ ਜਗਦੀ ਦਿਸਦੀ ਸੀ, ਨਾ ਕੋਈ ਕੁੱਤਾ ਭੌਂਕਦਾ ਸੁਣਦਾ ਸੀ, ਕਿਤੇ ਵੀ ਕੋਈ ਮਾਰ ਧਾੜ ਵਾਲਾ ਟੱਕਰ ਸਕਦਾ ਸੀ। ਜੱਸੋਵਾਲ ਨੇ ਆਪਣੀ ਕਾਲੀ ਪੱਗ ਉਤਾਰੀ ਅਤੇ ਬੱਧੀ ਵਧਾਈ ਗਨਮੈਨ ਦੇ ਸਿਰ 'ਤੇ ਰੱਖ ਦਿੱਤੀ। ਮਤਲਬ ਸਾਫ਼ ਸੀ ਕਿ ਜੇ ਕਿਸੇ ਨੇ ਗੋਲੀ ਮਾਰਨੀ ਹੋਈ ਤਾਂ ਜੱਸੋਵਾਲ ਦੇ ਭੁਲੇਖੇ ਗਨਮੈਨ ਨੂੰ ਹੀ ਵੱਜੂ। ਗੱਡੀ ਪਿੰਡ ਦੀਆਂ ਸੜਕਾਂ ਦੇ ਮੋੜ ਕੱਟਦੀ ਫਲੋਰ ਕੋਲ ਜਰਨੈਲੀ ਸੜਕ 'ਤੇ ਆਪ ਚੜ੍ਹੀ। ਜਰਨੈਲੀ ਸੜਕ ਉੱਤੇ ਗੋਲੀ ਵੱਜਣ ਦਾ ਖਤਰਾ ਘੱਟ ਗਿਆ ਸੀ। ਨਿਸ਼ਚਿੰਤ ਹੋਏ। ਜੱਸੋਵਾਲ ਦੇ ਨੇ ਨਸ਼ੇ ਦੀ ਲੋੜ 'ਚ ਖੱਬਾ ਹੱਥ ਕੰਨ 'ਤੇ ਰੱਖਿਆ ਅਤੇ ਸੱਜੀ ਬਾਂਹ ਬਾਰੀ 'ਚੋਂ ਬਾਹਰ ਕੱਢ ਕੇ ਕਲੀ ਲਾਈ, ਜੋ ਹਨੇਰੇ ਵਿੱਚ ਦੂਰ ਤੱਕ ਗੂੰਜਦੀ ਗਈ। ਕਦੇ ਉਹ ਗਿੱਧਾ ਪਾਉਂਦਾ, ਕਦੇ ਬੱਕਰੇ ਬੁਲਾਉਂਦਾ, ਉਹਦੀ ਊਲ ਜਲੂਲ ਦੀ ਸਮਝ ਨਹੀਂ ਸੀ ਲੱਗ ਰਹੀ। ਸਤਲੁਜ ਦਾ ਪੁੱਲ ਆਇਆ ਤਾਂ ਉਹਨੇ ਗੱਡੀ ਰੁਕਵਾ ਲਈ। ਬਾਹਰ ਨਿਕਲ ਕੇ ਨੱਚਦਾ ਮੇਲ ਦਾ ਕੂਕਾ ਮਾਰਨ ਲੱਗਾ। ਉਹਦੀਆਂ ਕੂਕਾਂ ਪੁੱਲ ਦੇ ਜੰਗਲਿਆਂ ਵਿੱਚ ਦੀ ਲੰਘਦੀਆਂ ਸਤਲੁਜ ਦੇ ਕੰਢਿਆਂ ਉੱਤੇ ਉੱਗੇ ਕੱਖ ਕਾਨ 'ਚ ਜਾ ਗੁਆਚੀਆਂ। ਵਜਦ ਵਿੱਚ ਆਇਆ ਬੁੱਲੇ ਸ਼ਾਹ ਬਣਿਆ ਜੱਸੋਵਾਲ ਬੋਲਿਆ, ਮੇਰਾ ਜੀ ਕਰਦਾ ਬਈ ਮੈਂ ਇਉਂ ਹੀ ਨੱਚਦਾ ਗਾਉਂਦਾ ਮਰਾਂ। ਮੈਨੂੰ ਮੰਜੇ 'ਤੇ ਪੈ ਕੇ ਹੱਡ ਗੋਡੇ ਨਾ ਰਗੜਾਉਣੇ ਪੈਣ। ਬੰਦਾ ਮਰੇ ਤਾਂ ਨੱਚਦਾ ਗਾਉਂਦਾ ਹੀ ਮਰੇ, ਹੈ ਕਿ ਨਾ? ਮੈਂ ਆਖਿਆ, ਜੱਸੋਵਾਲ ਸਾਹਿਬ, ਇਹ ਤਾਂ ਕੰਮ ਹੀ ਬਹੁਤ ਸੌਖਾ ਹੈ। ਆਪਾਂ ਸਤਲੁਜ ਦੇ ਪੁੱਲ 'ਤੇ ਖੜ੍ਹੇ ਹਾਂ ਅਤੇ ਨੱਚ ਗਾ ਰਹੇ ਹਾਂ। ਤੁਸੀਂ ਰੱਬ ਦਾ ਨਾਂ ਲਓ ਅਤੇ ਪੁੱਲ 'ਤੇ ਦੀ ਬੰਨੀ 'ਤੇ ਖੜ੍ਹ ਕੇ ਸਤਲੁਜ 'ਚ ਛਾਲ ਮਾਰੋ, ਸਿੱਧੇ ਸੁਰਗਾਂ ਨੂੰ ਜਾਓਗੇ ਅਤੇ ਉਹ ਵੀ ਨੱਚਦੇ ਗਾਉਂਦੇ। ਜਾਂ ਫਿਰ ਲਿਖ ਕੇ ਦੇ ਦਿਓ, ਧੱਕਾ ਦੇਣ ਦੀ ਸੇਵਾ ਅਸੀਂ ਕਰ ਦਿੰਦੇ ਹਾਂ। ਜੱਸੋਵਾਲ ਬੋਲਿਆ, ਉਹ ਮੈਂ ਛਾਲ ਤਾਂ ਮਾਰਦੇ ਹਾਂ, ਪਰ ਸਤਲੁਜ 'ਚ ਡੁੱਬਣ ਜੋਗਾ ਪਾਣੀ ਤਾਂ ਹੋਵੇ, ਇਹ ਤਾਂ ਉਈਂ ਸੁੱਕਾ ਪਿਆ। ਛਾਲ ਮਾਰ ਕੇ ਰੜੀ ਡਿੱਗੂ ਅਤੇ ਚੁੱਕੜਾ ਵਾਧੂ ਦਾ ਤੁੜਾਊ, ਫਿਰ ਤਾਂ ਹੱਡ ਗੋਡੇ ਵੀ ਰਗੜਾਉਣੇ ਪੈਣਗੇ, ਨਾਲੇ ਤੁਹਾਡੇ ਸਿਰ ਧੱਕਾ ਦੇਣ ਦਾ ਪਾਪ ਕਿਉਂ ਚੜਾਵਾਂ, ਹੈ ਜੀ? ਹਾਂਜੀ, ਕਹਿ ਕੇ ਅਸੀਂ ਮੁੜ ਗੱਡੀ 'ਚ ਬੈਠੇ ਅਤੇ ਸੁੱਖੀ ਸਾਂਦੀ ਘਰ ਅੱਪੜੇ। ਇਹ ਗੱਲ ਉਦੋਂ ਦੀ ਹੈ ਜਦੋਂ ਮੈਂ ਅਮਰਦੀਪ ਸਿੰਘ ਸ਼ੇਰ ਗਿੱਲ ਮੈਮੋਰੀਅਲ ਕਾਲਜ ਮੁਕੰਦਪੁਰ ਦਾ ਪ੍ਰਿੰਸੀਪਲ ਸੀ। ਸਾਲ ਹੋਏਗਾ 1998-99 ਦਾ। ਕਾਲਜ 'ਚ ਛੁੱਟੀ ਸੀ। ਜਗਦੇਵ ਸਿੰਘ ਜੱਸੋਵਾਲ, ਅੰਗਰੇਜ਼ ਅਲੀ, ਨਰਿੰਦਰ ਮਾਵੀ, ਇੱਕ ਬੌਣੇ ਜਿਹੇ ਕੱਦ ਦਾ ਸਟੇਜ ਸੰਚਾਲਕ ਅਤੇ 3-4 ਹੋਰ ਛਲਾਰੂਆਂ ਨੂੰ ਨਾਲ ਲੈ ਕੇ ਮੇਰੇ ਕੋਲ ਆ ਗਿਆ। ਮੈਂ ਚਾਹ ਪਾਣੀ ਪਿਆਇਆ ਤਾਂ ਕਹਿਣ ਲੱਗਾ, ਵਾਹਗੇ ਬਾਰਡਰ ਉੱਤੇ ਹਿੰਦ ਪਾਕ ਮਿੱਤਰਤਾ ਦਾ ਸੱਭਿਆਚਾਰਕ ਮੇਲਾ ਲੱਗਣਾ, ਟਾਈਮ ਹੈਗਾ ਤਾਂ ਚਲੋ ਸਾਡੇ ਨਾਲ, ਰਾਹ 'ਚ 2 ਮੇਲੇ ਹੋਰ ਵੀ ਦਿਖਾਵਾਂਗੇ। ਰਾਤ ਤਰਨ ਤਾਰਨ ਜਾਂ ਬਾਰਡਰ ਦੇ ਕਿਸੇ ਪਿੰਡ 'ਚ ਰੁਕਾਂਗੇ ਅਤੇ ਸਵੇਰੇ ਮਿੱਤਰਤਾ ਮੇਲੇ ਦੀ ਹਾਜ਼ਰੀ ਭਰ ਕੇ ਤੁਹਾਨੂੰ ਮੁਕੰਦਪੁਰ ਲਿਆ ਉਤਾਰਾਂਗੇ। ਮੇਰੀ ਵੀ ਜੱਸੋਵਾਲ ਵਾਲੀ ਗੱਲ ਸੀ, ਨਾਈ ਬੱਦੋਵਾਲ ਦਾ ਇਹੋ ਕੁਝ ਭਾਲਦਾ। ਮੈਂ ਤਿਆਰ ਹੋ ਗਿਆ ਕਿ ਇਸ ਬਹਾਨੇ 2 ਜੱਸੋਵਾਲ ਨਾਲ ਗੁਜ਼ਾਰਾਂਗਾ ਅਤੇ ਜੱਸੋਵਾਲ ਦੇ ਨਾਲ ਨਾਲ ਦਾ ਅਖਬਾਰੀ ਆਰਟੀਕਲ ਲਿਖਾਂਗਾ। ਤੁਰਨ ਲੱਗੇ ਤਾਂ ਜੱਸੋਵਾਲ ਨੇ ਅੱਖਾਂ ਦੇ ਡੇਲੇ ਘੁਮਾਉਂਦਿਆਂ ਪੁੱਛਿਆ, ਹੈਗੀ ਕੋਈ ਸ਼ੀਸ਼ੀ ਸ਼ੂਸ਼ੀ? ਸਬੱਬ ਨਾਲ ਹੈਗੀ ਸੀ, ਜਿਸ ਨਾਲ ਉਹ ਘਰੋਂ ਹੀ ਵਾਰਮ ਅਪ ਹੋ ਗਿਆ। ਰਾਹ 'ਚ ਬਾਘੀਆਂ ਪਾਉਂਦਾ ਗਿਆ, ਕਦੇ ਅੰਗਰੇਜ਼ ਅਲੀ ਨੂੰ ਗਾਉਣ ਲਾ ਲੈਂਦਾ, ਕਦੇ ਨਰਿੰਦਰ ਮਾਵੀ ਨੂੰ, ਕਦੇ ਬੌਣੇ ਨੂੰ ਕਹਿੰਦਾ ਹਸਾ ਬਈ ਹਸਾ ਸਾਰਿਆਂ ਨੂੰ। ਹੱਸਦੇ ਹਸਾਉਂਦੇ ਬੰਗੇ ਫਗਵਾੜੇ ਵਿੱਚ ਦੀ ਜਲੰਧਰ ਪਹੁੰਚੇ ਤਾਂ ਇੱਕ ਵਿਆਹ 'ਚ ਲੈ ਗਿਆ। ਉੱਥੇ ਕਲਾਕਾਰਾਂ ਤੋਂ 2-4 ਗੀਤ ਗੁਆਏ ਅਤੇ ਵੈਨ ਦਾ ਖਰਚਾ ਲੈ ਕੇ ਗਾਂਹ ਚੱਲ ਪਏ। ਰਈਏ ਜੰਡਿਆਲੇ ਕੋਲ ਕਿਸੇ ਦਾ ਸੰਸਕਾਰ ਸੀ, ਜਾਂਦੇ ਜਾਂਦੇ ਨੜੋਏ 'ਚ ਸ਼ਾਮਲ ਹੋਏ ਅਤੇ ਘਰਦਿਆਂ ਨਾਲ ਅਫਸੋਸ ਕੀਤਾ। ਜਦੋਂ ਤਰਨ ਤਾਰਨ ਪੁੱਜੇ ਤਾਂ ਸ਼ਾਮ ਪੈ ਚੁੱਕੀ ਸੀ। ਜੱਸੋਵਾਲ ਦੇ ਕਹਿਣ ਅਨੁਸਾਰ ਵੱਗਾਂ ਵੇਲਾ ਹੋ ਗਿਆ ਸੀ। ਤਰਨ ਤਾਰਨ ਦੇ ਮੋੜ ਘੋੜ ਮੁੜ ਕੇ ਮੇਲੇ ਵਾਲੀ ਥਾਂ ਲੱਭੀ, ਜਿੱਧਰੋਂ ਗਾਉਣ ਵਜਾਉਣ ਦੀ ਆਵਾਜ਼ ਆਉਂਦੀ ਸੀ। ਉੱਧਰ ਨੂੰ ਵੈਨ ਮੋੜ ਲਈ। ਗਾਂ ਮੇਲਾ ਲਾਉਣ ਵਾਲੇ ਮਜੈਲ ਹਾਰ ਲਈ ਖੜ੍ਹੇ ਸੀ। ਹਾਰ ਕਾਫ਼ੀ ਸਨ, ਇਸ ਲਈ ਸਾਡੇ ਗਲੀ ਵੀ ਪਵਾ ਦਿੱਤੇ। ਉਹ ਪ੍ਰਧਾਨਗੀ ਦੀ ਕੁਰਸੀ 'ਤੇ ਸੱਜ ਗਿਆ ਅਤੇ ਗਾਇਕਾਂ ਦੇ ਗਾਣਿਆਂ ਉੱਤੇ ਤਾੜੀਆਂ ਮਾਰਨ ਲੱਗਾ। ਬੈਠੇ ਬੈਠੇ ਉਹਨੂੰ ਲੂਹਰੀ ਉੱਠੀ ਅਤੇ ਉੱਠ ਕੇ ਮਾਈਕ ਜਾ ਫੜਿਆ। ਕੰਨ 'ਤੇ ਹੱਥ ਰੱਖ ਕੇ ਕਲੀ ਲਾਈ ਅਤੇ ਪ੍ਰਧਾਨਗੀ ਭਾਸ਼ਣ ਦਿੰਦਾ ਗੜਕਣ ਲੱਗਾ। ਵੈਨ 'ਚ ਲਿਆਂਦੇ ਆਪਣੇ ਚੇਲੇ ਬਾਲ ਕੇ ਸਟੇਜ 'ਤੇ ਚੜ੍ਹਾਏ ਅਤੇ ਮਝੈਲਾਂ ਨੂੰ ਵਡਿਆ ਕੇ ਉਹਨਾਂ ਨੂੰ ਇਨਾਮ ਦਵਾਏ। ਉੱਥੋਂ ਮੇਲੇ ਵਾਲੇ ਖਾਣ ਪੀਣ ਦੀ ਸੇਵਾ ਲਈ ਲੈ ਗਏ। ਸੇਵਾ ਦਾ ਪ੍ਰਬੰਧ ਇੱਕ ਖੁੱਲ੍ਹੇ ਹਾਤੇ 'ਚ ਸੀ, ਜਿੱਥੇ ਤੰਦੂਰੀ ਰੋਟੀਆਂ ਲੈ ਰਹੀਆਂ ਸਨ ਅਤੇ ਮਹਾਂਪ੍ਰਸ਼ਾਦ ਦਾ ਵਲਟੋਹਾ ਚੜ੍ਹਿਆ ਹੋਇਆ ਸੀ। ਦੇਸੀ ਦਾਰੂ ਦੀਆਂ ਲਪਟਾਂ ਨਾਲ ਮਹਾਂਪ੍ਰਸ਼ਾਦ ਦੇ ਮਸਾਲਿਆਂ ਦੀ ਕਰਾਰੀ ਮਹਿਕ ਨੇ
ਸਾਰਾ ਮਹੱਲਾ ਮੈਂ ਘਾ ਛੱਡਿਆ ਸੀ। ਮਜੈਲ ਭਾਉ ਮੀਠ ਛੱਕਦੇ ਆਪਣੇ ਸਫੈਦ ਕੁੜਤੇ ਤੰਬਿਆਂ ਨੂੰ ਤਰੀ ਨਾਲ ਰੰਗ ਰਹੇ ਸਨ। ਕੋਈ ਖੜਾ ਖੜੋਤਾ ਛੱਕ ਰਿਹਾ ਸੀ, ਕੋਈ ਪੱਬਾਂ ਭਾਰ ਬਹਿ ਕੇ। ਇਹ ਪੰਜਾਬੀ ਸੱਭਿਆਚਾਰ ਦਾ ਵੱਖਰਾ ਨਜ਼ਾਰਾ ਸੀ। ਸਟੇਜ 'ਤੇ ਹਾਤੇ ਦੇ ਨਜ਼ਾਰੇ ਲੈ ਕੇ ਅਸੀਂ ਰਹਿਣ ਬਸੇਰਾ ਟੋਲਣ ਲੱਗੇ। ਦਿਨ ਹੋਵੇ ਤਾਂ ਰਹਿਣ ਬਸੇਰਾ ਲੱਭੇ, ਰਾਤ ਡੂੰਘੀ ਹੋ ਗਈ ਸੀ। ਜੱਸੋਵਾਲ ਨੇ ਪੰਜਾਬ ਦੇ ਹਜ਼ਾਰ ਤੋਂ ਵੱਧ ਪਿੰਡ ਵੇਖੇ ਸਨ ਜਿੱਥੇ ਉਹ ਜੰਨ ਚੜ੍ਹਿਆ ਸੀ ਜਾਂ ਸਿਵਿਆਂ 'ਚ ਸੰਸਕਾਰ ਕਰਾਉਣ ਗਿਆ ਸੀ। ਇਸ ਲਈ ਟਿਕਾਣੇ ਥਾਂ ਥਾਂ ਸਨ। ਖਾਓ ਪੀਏ ਪੀਓ ਨੇ ਇੱਕ ਦਰ ਦਾ ਬੂਹਾ ਖੜਕਾਇਆ ਜਿਸ ਨਾਲ ਉਹਦਾ ਭਰਵਾਂ ਸਵਾਗਤ ਹੋਇਆ। ਮਾਵੀ ਨੂੰ ਔਰਤਾਂ ਵੱਲ ਪਾਇਆ, ਗਾਇਕਾਂ ਨੂੰ ਹੱਥ ਦੇ ਵਿੱਚ, ਅਤੇ ਅਸੀਂ ਦੋਵੇਂ ਬੈਠਕ 'ਚ ਆ ਸੁੱਤੇ। ਜੱਸੋਵਾਲ ਨੇ ਕੁੜਤਾ ਲਾਇਆ ਤਾਂ ਉਦਣ ਬਣੈਨ ਪਾਟੀ ਨਹੀਂ ਸੀ, ਪਜਾਮਾ ਉਤਾਰਿਆ ਤਾਂ ਕਛਹਿਰਾ ਵੀ ਸਾਬਤਾ ਸੀ। ਇਹਦਾ ਮਤਲਬ ਸੀ ਕਿ ਜੱਸੋਵਾਲ ਖੁਸ਼ਹਾਲ ਹੋ ਗਿਆ ਸੀ। ਨਾ ਉਸ ਰਾਤ ਗਾਇਕ ਲੜੇ, ਨਾ ਸਾਨੂੰ ਖਲਪਾੜਾਂ ਚੁੱਕਣੀਆਂ ਪਈਆਂ। ਮਤਲਬ ਸਾਫ ਸੀ ਕਿ ਗਾਉਣ ਮੇਲਿਆਂ ਨਾਲ ਅਮਨ ਅਮਾਨ ਕਾਇਮ ਹੋ ਗਿਆ ਸੀ। ਦਹਿਸ਼ਤੀ ਦੌਰ ਖਤਮ ਸੀ ਅਤੇ ਗਾਉਣ ਵਜਾਉਣ ਦਾ ਯੁੱਗ ਸ਼ੁਰੂ ਸੀ। ਤਰਨ ਤਾਰਨ ਤੋਂ ਅਸੀਂ ਬਾਬਾ ਬੁੱਢਾ ਬੀੜ ਸਾਹਿਬ ਗਏ ਜਿੱਥੇ ਖੀਰ ਕੜਾਹ ਦਾ ਲੰਗਰ ਛਕਿਆ। ਜੱਸੋਵਾਲ ਨੇ ਕਿਹਾ, ਗੁਰਦੁਆਰੇ ਦੀ ਗੋਲਕ ਨੂੰ ਮੱਥਾ ਟੇਕਣ ਦੀ ਥਾਂ ਲੰਗਰ ਨੂੰ ਮੱਥਾ ਟੇਕੋ। ਉਹ ਗੋਲਕ ਸਿਆਸਤਦਾਨਾਂ ਦੀ ਹੈ, ਆਹ ਗੋਲਕ ਸੇਵਾਦਾਰਾਂ ਦੀ। ਮੈਨੂੰ ਆਪਣੇ ਪਿੰਡ ਦਾ ਵਾਕਿਆ ਯਾਦ ਆ ਗਿਆ। 1967 ਦੇ ਦਿਨ ਸਨ, ਸੰਤ ਫਤਿਹ ਸਿੰਘ ਸਾਡੇ ਪਿੰਡ ਪਧਾਰੇ, ਦੀਵਾਨ ਸਜਿਆ ਤਾਂ ਗੁਰਮੁਖ ਪਿਆਰੇ ਬਣਦੀ ਸਰਦੀ ਮਾਇਆ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਸੰਤਾਂ ਨੂੰ ਵੀ ਮੱਥਾ ਟੇਕਦੇ ਗਏ। ਇੱਕ ਕਾਮਰੇਡ ਆਇਆ ਤਾਂ ਉਹਨੇ ਬਿਨਾਂ ਮਾਇਆ ਤੋਂ ਮਹਾਰਾਜ ਨੂੰ ਮੱਥਾ ਟੇਕ ਕੇ ਸੰਤ ਫਤਿਹ ਸਿੰਘ ਨੂੰ ਦਸਾਂ ਦਾ ਨੋਟ ਨਾਲ ਮੱਥਾ ਟੇਕ ਦਿੱਤਾ। ਸੰਤਾਂ ਨੇ ਪੁੱਛਿਆ, ਭਾਈ ਗੁਰਮੁਖਾ ਆ ਕੀ? ਕਾਮਰੇਡ ਕਹਿਣ ਲੱਗਾ, ਸੰਤ ਜੀ ਉੱਧਰੋਂ ਪਹਿਲਾਂ ਅੰਬਰਸਰ ਜਾਊ, ਫਿਰ ਤੁਹਾਡੇ ਕੋਲ ਆਊ, ਰਾਹ 'ਚ ਟਾਈਮ ਲੱਗੂ, ਮੈਂ ਤਾਂ ਬਸ ਸ਼ਾਰਟਕੱਟ ਹੀ ਮਾਰਿਆ। ਅਸੀਂ ਵੀ ਸ਼ਾਰਟਕੱਟ ਮਾਰ ਕੇ ਪਿੰਡਾਂ ਵਿੱਚ ਦੀ ਵਾਗੇ ਬਾਰਡਰ 'ਤੇ ਪੁੱਜੇ। ਰਾਹ 'ਚ ਆਉਂਦੇ ਪਿੰਡਾਂ ਦਾ ਜੱਸੋਵਾਲ ਇਤਿਹਾਸ ਦੱਸਦਾ ਗਿਆ, ਫਸਲਾਂ ਦੀ ਜਾਣਕਾਰੀ ਦਿੰਦਾ ਗਿਆ, ਪਸ਼ੂਆਂ ਅਤੇ ਪੰਛੀਆਂ ਬਾਰੇ ਦੱਸਦਾ, ਅਗਮ ਨਿਗਮ ਦੀਆਂ ਗੱਲਾਂ ਕਰਦਾ ਗਿਆ। ਉਹਦੇ ਕਲਾਕਾਰਾਂ ਨੇ ਹਿੰਦ ਪਾਕ ਮਿੱਤਰਤਾ ਮੇਲੇ ਵਿੱਚ ਜਾ ਰੰਗ ਭਰਿਆ। ਮੈਂ ਬਾਰਡਰ ਦਾ ਅੱਗਾ ਪਿੱਛਾ ਵੇਖਦਾ ਰਿਹਾ। ਸਾਂਝੀ ਧਰਤੀ ਸੀ, ਇੱਕੋ ਜਿਹੀ ਬੋਲਚਾਲ ਸੀ, ਪਰ ਵਿਚਾਲੇ ਤਾਰ ਸੀ। ਬੰਦੇ ਲੰਘ ਨਹੀਂ ਸਨ ਸਕਦੇ, ਪਰ ਪੰਛੀਆਂ ਨੂੰ ਕੋਈ ਰੋਕ ਨਹੀਂ ਸੀ। ਮੇਲੇ 'ਚ ਵਿਹਲੇ ਹੋਏ ਤਾਂ ਵਾਪਸੀ ਲਈ ਚਾਲੇ ਪਾਏ, ਗੁਰੂ ਕੀ ਨਗਰੀ ਦੇ ਦਰਸ਼ਨ ਕੀਤੇ। ਮੈਨੂੰ ਡਰ ਸੀ ਕਿ ਰਾਹ 'ਚ ਕੋਈ ਮੇਲਾ ਲੱਗਾ ਨਾ ਮਿਲ ਜਾਏ, ਕਿਸੇ ਦਾ ਵਿਆਹ ਜਾਂ ਸੰਸਕਾਰ ਨਾ ਹੁੰਦਾ ਹੋਏ। ਜੱਸੋਵਾਲ ਦਾ ਕੀ ਸੀ, ਉਹਨੇ ਉੱਥੇ ਹੀ ਗੱਡੀ ਰੁਕਵਾ ਲੈਣੀ ਸੀ। ਇੱਕ ਵਾਰ ਇੰਝ ਹੀ ਕਿਸੇ ਪਿੰਡ 'ਚੋਂ ਲੰਘ ਰਿਹਾ ਸੀ, ਮਰਗ ਦਾ ਭੋਗ ਪੈ ਰਿਹਾ ਸੀ। ਕਹਿਣ ਲੱਗਾ, ਚਲੋ ਸ਼ਰਧਾਂਜਲੀ ਦਿੰਦੇ ਚੱਲਦੇ ਹਾਂ, ਕਿਸੇ ਦੀ ਪਤਨੀ ਮਰ ਗਈ ਸੀ। ਨੌਜਵਾਨ ਸਟੇਟ ਸਕੱਤਰ ਮਰਹੂਮ ਪਤਨੀ ਨੂੰ ਮਾਤਾ ਜੀ ਕਹਿ ਕੇ ਸੰਬੋਧਨ ਕਰ ਰਿਹਾ ਸੀ, ਉਹਨੇ ਸ਼ਰਧਾਂਜਲੀ ਦੇਣ ਲਈ ਮਾਈਕ ਜੱਸੋਵਾਲ ਨੂੰ ਫੜਾ ਦਿੱਤਾ। ਜੱਸੋਵਾਲ ਘਰ ਵਾਲੇ ਦੀ ਮਾਤਾ ਦੇ ਗੁਣ ਗਾਉਣ ਲੱਗਾ, ਕੋਲੋਂ ਹੀ ਜੋੜ ਕੇ ਕਹਿਣ ਲੱਗਾ, ਇੱਕ ਵਾਰ ਅਸੀਂ ਇਸ ਪਿੰਡ 'ਚੋਂ ਲੰਘ ਰਹੇ ਸੀ, ਮਾਤਾ ਨੇ ਸਾਨੂੰ ਪਰੌਂਠੇ ਖਵਾਏ ਸੀ, ਲੱਸੀ ਪਿਆਈ ਸੀ, ਗੁੜ ਦੀ ਭੇਲੀ ਲੜ ਬੰਨ ਦਿੱਤੀ ਸੀ। ਇਹੋ ਜਿਹੀ ਮਾਤਾ ਹਰੇਕ ਦੀ ਹੋਵੇ, ਸੁਰਗਾਂ 'ਚ ਵਾਸਾ ਹੋਵੇ ਮਾਤਾ ਦਾ। ਨਿਰਮਲ ਜੋੜੇ ਨੇ ਪਜਾਮੇ ਦਾ ਪੌਂਚਾ ਖਿੱਚਦਿਆ ਕਿਹਾ, ਮਾਤਾ ਨਹੀਂ ਪਤਨੀ ਕਹੋ, ਪਤਨੀ। ਜੱਸੋਵਾਲ ਨੇ ਕਾਂਟਾ ਬਦਲਿਆ, ਜਦੋਂ ਘਰ ਵਾਲੀ ਮਰਦੀ ਹੈ ਨਾ, ਉਦੋਂ ਹੀ ਅਸਲੀ ਮਾਂ ਮਰਦੀ ਹੈ। ਇਹ ਜਿਹੜੀ ਭਾਈ ਸਾਹਿਬ ਦੀ ਪਤਨੀ ਸੀ, ਅਸਲੀ ਮਾਂ ਸੀ। ਆਪ ਗਿੱਲੇ ਥਾਂ ਸੌਂਦੀ ਸੀ, ਬੱਚਿਆਂ ਨੂੰ ਸੁੱਕੇ ਥਾਂ ਸਵਾਉਂਦੀ ਸੀ। ਨਹੀਂ ਲੱਭਣੀ ਹੋਏ ਇਹੋ ਜਿਹੀ ਪਤਨੀ, ਅਤੇ ਨਹੀਂ ਮਿਲਣੀ ਇਹੋ ਜਿਹੀ ਮਾਂ। ਨਾਲ ਹੀ ਜੱਸੋਵਾਲ ਨੇ ਭੁੱਬ ਮਾਰ ਕੇ ਮਾਹੌਲ ਸੋਗੀ ਬਣਾ ਦਿੱਤਾ। ਅਟਾਰੀ ਤੋਂ ਮੁਕੰਦਪੁਰ 3 ਘੰਟੇ ਦਾ ਰਸਤਾ ਹੈ, ਪਰ ਜੱਸੋਵਾਲ ਦੀ ਸੰਗਤ ਵਿੱਚ 6 ਘੰਟਿਆਂ 'ਚ ਪੂਰਾ ਹੋਇਆ। ਉਸ ਟੂਰ 'ਚ ਉਹਨੂੰ ਖਾਂਦਿਆਂ ਪੀਂਦਿਆਂ ਨੱਚਦਿਆਂ ਗਾਉਂਦਿਆਂ ਭਾਸ਼ਣ ਦਿੰਦਿਆਂ ਅਫਸੋਸ ਕਰਦਿਆਂ ਅਤੇ ਖੁਸ਼ੀ ਮਨਾਉਂਦਿਆਂ ਸਭਨਾਂ ਰੰਗਾਂ 'ਚ ਵੇਖਿਆ। ਉਹ ਅੰਦਰੋਂ ਬਾਹਰੋਂ ਇੱਕ ਸੀ, ਕੋਈ ਪਰਦਾ ਨਹੀਂ, ਕੋਈ ਗੁੰਝਲ ਨਹੀਂ। ਜਿੰਨੇ ਕੁ ਮਾਨ ਸਨਮਾਨ ਗਾਇਕਾਂ ਨੂੰ ਦਵਾਏ, ਉਹਨਾਂ 'ਚੋਂ ਖਾਧਾ ਪੀਤਾ ਵੀ, ਮੱਥਾ ਵੀ ਟੇਕਿਆ ਅਤੇ ਨੱਚਣ ਵਾਲਿਆਂ ਦੇ ਸਿਰਾਂ ਤੋਂ ਵੀ ਵਾਰੇ। ਗੱਡੀ ਵਿੱਚ ਤਾਂ ਤੇਲ ਪਵਾਉਣਾ ਹੀ ਸੀ, ਤਲਬਗਾਰਾਂ ਵਿੱਚ ਵੀ ਤੇਲ ਪਵਾਇਆ, ਬਚਦੇ ਪੈਸੇ ਕਲਾਕਾਰਾਂ 'ਚ ਵੰਡ ਦਿੱਤੇ। ਆਪ ਉਹ ਸਾਰੀ ਉਮਰ ਮਲੰਗ ਦਾ ਮਲੰਗ ਰਿਹਾ। ਜੱਸੋਵਾਲ ਸਾਡੀ ਮਾਤਾ ਦੇ ਭੋਗ 'ਤੇ ਆਇਆ, ਪਿਤਾ ਦੇ ਭੋਗ 'ਤੇ ਆਇਆ, ਮੇਰੇ ਮੁੰਡੇ ਦੀ ਜੰਨ ਚੜ੍ਹਿਆ ਅਤੇ ਗਾਉਣ ਵਾਲੇ ਗਿੱਲ ਹਰਦੀਪ ਤੋਂ ਮਾਈਕ ਲੈ ਕੇ ਕਲੀਆਂ ਲਾਉਂਦਾ ਰਿਹਾ। ਡਾਕਟਰ ਜੌਲ, ਕਮਲ, ਸ਼ਮਸ਼ੇਰ ਸੰਧੂ ਅਤੇ ਡਾਕਟਰ ਨਰ ਸਿੰਘ ਹੋਰਾਂ ਨਾਲ ਗੇੜਾ ਵੀ ਦਿੱਤਾ। ਉਹਨੇ ਕਦੇ ਬੀਤ ਗਏ ਦਾ ਝੋਰਾ ਨਹੀਂ ਝੋਰਿਆ ਅਤੇ ਨਾ ਆਉਣ ਵਾਲੇ ਦਿਨਾਂ ਬਾਰੇ ਪਰੇਸ਼ਾਨ ਹੋਇਆ। ਉਹ ਅਜਿਹਾ ਬੰਦਾ ਸੀ ਜਿਹਨੇ ਵਰਤਮਾਨ ਨੂੰ ਰੱਜ ਕੇ ਮਾਣਿਆ। ਉਹ ਖੁਸ਼ ਰਿਹਾ ਸੀ ਅਤੇ ਖੁਸ਼ੀਆਂ ਵੰਡਦਾ ਰਿਹਾ। ਇਹ ਗੱਲ ਨਹੀਂ ਕਿ ਉਹਨੂੰ ਕਦੀ ਕੋਈ ਤਕਲੀਫ ਨਹੀਂ ਹੋਈ, ਤਕਲੀਫਾਂ ਆਉਂਦੀਆਂ ਰਹੀਆਂ, ਪਰ ਉਹ ਤੰਗੀਆਂ ਤਕਲੀਫਾਂ ਵਿੱਚ ਵੀ ਹੱਸਦਾ ਖੇਲਦਾ ਰਿਹਾ। ਉਹਦੇ ਹੰਝੂ ਕਈ ਵਾਰ ਵਹਿੰਦੇ ਵੇਖੇ, ਪਰ ਪਤਾ ਉਦੋਂ ਹੀ ਲੱਗਦਾ ਜਦੋਂ ਹੰਝੂਆਂ 'ਚੋਂ ਹਾਸੇ ਛਲਕ ਪੈਂਦੇ, ਉਹ ਕੱਛਾਂ ਵਜਾਉਣ ਲੱਗਦਾ
ਨਾਲੇ ਭੌਂਪੂ ਜਾਂਦਾ ਪੌਂ ਪੌਂ। ਜੱਸੋਵਾਲ ਨੇ ਬਚਪਨ 'ਚ ਬੱਕਲੀਆਂ ਖਾਧੀਆਂ, ਦੁੱਧ ਦੀਆਂ ਬਾਟੀਆਂ ਪੀਤੀਆਂ, ਜਵਾਨੀ 'ਚ ਮਨ ਮਰਜ਼ੀਆਂ ਕੀਤੀਆਂ ਅਤੇ ਖੁੱਲ੍ਹਾ ਡੁੱਲਾ ਖਾਧਾ ਪੀਤਾ। ਬੁਢਾਪੇ 'ਚ ਸਿਹਤ ਵਿਗੜ ਗਈ ਜਿਹਦਾ ਖਿਆਲ ਨਾ ਰੱਖਿਆ। ਉਹ ਤਾਂ ਜੁੱਸਾ ਸੈਂਚਰੀ ਮਾਰਨ ਵਾਲਾ ਸੀ ਜੋ ਉਸਨੇ 80 ਸਾਲਾਂ 'ਚ ਹੰਢਾ ਦਿੱਤਾ। ਉਹਦੇ ਘਰ ਦੇ ਕੜੀਆਂ ਬਾਲੇ, ਉਹਦੀ ਗੱਡੀ, ਉਹਦੇ ਹੱਡ ਗੋਡੇ ਗੱਲ ਕੀ, ਉਹਦਾ ਸਭ ਕੁਝ ਹੀ ਖੜਕਿਆ ਰਹਿੰਦਾ ਸੀ। ਉਹਦੀ ਸਕਾਰਪੀਓ ਗੱਡੀ 'ਤੇ ਜੱਸੋਵਾਲ ਬਾਰੇ ਨਿਰਮਲ ਜੌੜਾ ਲਿਖਦਾ ਹੈ ਕਿ ਜੱਸੋਵਾਲ ਨੂੰ ਹਸਪਤਾਲ ਦਾਖਲ ਕਰਾਉਣਾ ਪਿਆ ਅਤੇ ਗੱਡੀ ਨੂੰ ਵਰਕਸ਼ਾਪ ਲਾਉਣਾ ਪਿਆ। ਜੱਸੋਵਾਲ ਨੂੰ ਹਸਪਤਾਲ 'ਚ ਹੋਸ਼ ਆਈ ਤਾਂ ਡਰਾਈਵਰ ਦਾ ਫੋਨ ਆਇਆ, ਗੱਡੀ ਦਾ ਇੰਜਨ ਖੁੱਲ੍ਹ ਗਿਆ ਜੀ। ਮਿਸਤਰੀ ਕਹਿੰਦਾ ਇਹ ਤਾਂ ਸਾਰੀ ਖੜਕੀ ਪਈ ਆ, ਕਲੱਚ ਪਲੇਟਾਂ ਉੱਡ ਗਈਆਂ, ਸੈਂਸਰ ਵੀ ਕੰਮ ਨਹੀਂ ਕਰਦਾ, ਡੀਜ਼ਲ ਵਾਲਾ ਸਿਸਟਮ ਵੀ ਗਲਿਆ ਪਿਆ ਅਤੇ ਏਸੀ ਵਾਲੀ ਪਾਈਪ ਵੀ ਫਟੀ ਪਈ ਆ, ਮਗਲੈਲ ਜ਼ਿਆਦਾ ਚੱਕਦੀ ਆ, ਸਾਰੀ ਕਿੱਟ ਬਦਲਣੀ ਪੈਣੀ ਆ, ਹੈੱਡ ਵੀ ਨਵਾਂ ਪਾਊ, ਹੁਣ ਅਲਟਰਨੇਟਰ ਵੀ ਕੰਮ ਨਹੀਂ ਕਰਦਾ, ਤਾਂ ਹੀ ਤਾਂ ਬੈਟਰੀ ਸੌਂ ਜਾਂਦੀ ਆ, ਰੇਡੀਏਟਰ ਦੀਆਂ ਪਾਈਪਾਂ ਵੀ ਲੀਕ ਕਰਦੀਆਂ, ਸਾਰੀ ਵਾਇਰਿੰਗ ਦੁਬਾਰਾ ਹੋਣ ਵਾਲੀ ਆ। ਏਜੰਸੀ ਵਾਲੇ ਆਖਦੇ ਆ ਵੀ ਅਣਜਾਣ ਮਕੈਨਿਕਾਂ ਨੇ ਚੰਗੀ ਭਲੀ ਗੱਡੀ ਦਾ ਸੱਤਿਆਨਾਸ਼ ਮਾਰਤਾ, ਮੁਰਲੇ ਰਿੰਮਾਂ ਦੀਆਂ ਗੋਲੀਆਂ ਟੁੱਟੀਆਂ ਪਈਆਂ, ਨਾਲੇ ਏਜੰਸੀ ਦਾ ਫੋਰਮੈਨ ਕਹਿੰਦਾ ਵੀ ਟਾਇਰਾਂ ਦਾ ਸੈੱਟ ਵੀ ਨਵਾਂ ਪਾ ਲਓ, ਐਵੇਂ ਧੋਖਾ ਖਾਓਗੇ, ਡੈਂਟਿੰਗ ਅਤੇ ਪੇਂਟਿੰਗ ਸਮੇਤ 10 ਕੁ ਦਿਨ ਲੱਗ ਸਕਦੇ ਆ, ਕਹੋ ਤਾਂ ਲਾ ਦਈਏ ਓਵਰਆਲ ਰਿਪੇਅਰ 'ਤੇ। ਇੰਨਾ ਕੁਝ ਸੁਣ ਕੇ ਜੱਸੋਵਾਲ ਨੂੰ ਫਿਰ ਦੌਰਾ ਪੈ ਜਾਣਾ ਸੀ, ਪਰ ਉਹ ਸੰਭਲਿਆ ਰਿਹਾ। ਫੋਨ ਦੀ ਵਾਰਤਾਲਾਪ ਮੁੱਕੀ ਤਾਂ ਹਸਪਤਾਲ ਦਾ ਡਾਕਟਰ ਟੈਸਟ ਰਿਪੋਰਟਾਂ ਲੈ ਕੇ ਆ ਗਿਆ, ਦੱਸਣ ਲੱਗਾ ਸਰਦਾਰ ਸਾਹਿਬ ਤੁਹਾਨੂੰ ਕੋਈ ਪ੍ਰੋਬਲਮਸ ਨੇ, ਤੁਹਾਨੂੰ ਕਈ ਪ੍ਰੋਬਲਮਸ ਨੇ, ਲਿਵਰ 'ਚ ਸੋਜ ਆ, ਸ਼ੂਗਰ ਕੰਟਰੋਲ ਨਹੀਂ ਹੋ ਰਹੀ, ਯੂਰਿਕ ਐਸਿਡ ਕਾਫੀ ਵਧਿਆ ਹੋਇਆ, ਬਲੱਡ ਪ੍ਰੈਸ਼ਰ ਕਰਕੇ ਨਰਵਸ ਸਿਸਟਮ ਵੀਕ ਹੋ ਰਿਹਾ, ਫੇਫੜਿਆਂ 'ਚ ਇਨਫੈਕਸ਼ਨ ਆ ਅਤੇ ਕਿਡਨੀ 'ਚ ਵੀ ਇਨਫੈਕਸ਼ਨ ਦੇ ਸਿਮਟਮਸ ਹੈ, ਇਸ ਕਰਕੇ ਕਿਡਨੀਜ਼ ਦੇ ਵੀ ਟੈਸਟ ਕਰਾਉਣੇ ਪੈਣਗੇ, ਐਗਜ਼ਾਸ਼ਨ ਜ਼ਿਆਦਾ ਰਹੀ ਜਿਸ ਕਰਕੇ ਰੈਸਟ ਦੀ ਵੀ ਲੋੜ ਹੈ, ਹਾਰਟ ਬੀਟ ਇਰੈਗੂਲਰ ਹੋਣ ਕਰਕੇ ਐਨਜੀਓਗ੍ਰਾਫੀ ਅਤੇ MRI ਤੋਂ ਇਲਾਵਾ ਕੁਝ ਸਪੈਸ਼ਲ ਟੈਸਟ ਕਰਾਉਣੇ ਪੈਣੇ ਆ। ਅਸਲ ਵਿੱਚ ਅਨਰਿਕਮੈਂਡਡ ਮੈਡੀਸਨ ਨੇ ਤੁਹਾਨੂੰ ਹਾਰਮ ਕੀਤਾ। ਮੈਂ ਤੁਹਾਨੂੰ ਸਮਝਾਉਣਾ ਕਿ ਡਾਕਟਰ ਨੂੰ ਵਿੱਚੋਂ ਟੋਕ ਕੇ ਜੱਸੋਵਾਲ ਸਾਹਿਬ ਨੇ ਕਿਹਾ, ਡਾਕਟਰ ਸਾਹਿਬ ਸਮਝਾ ਤਾਂ ਮੈਨੂੰ ਮੇਰੇ ਡਰਾਈਵਰ ਨੇ ਫੋਨ 'ਤੇ ਹੀ ਦਿੱਤਾ, ਗੱਡੀ ਤਾਂ ਓਵਰਆਲ ਰਿਪੇਅਰ 'ਤੇ ਲਾਉਣੀ ਹੈ, ਹੁਣ ਤੁਸੀਂ ਮੈਨੂੰ ਵੀ ਓਵਰਆਲ ਰਿਪੇਅਰ 'ਤੇ ਹੀ ਲਾ ਦਿਓ। ਜੱਸੋਵਾਲ ਬਾਰੇ ਸੁਰਜੀਤ ਪਾਤਰ ਨੇ ਲਿਖਿਆ ਸੀ, ਜੱਸੋਵਾਲ ਇੱਕ ਅਜਿਹਾ ਕਣਛਾਵਾਂ ਦਰਖਤ ਹੈ ਜੋ ਕਵੀਆਂ ਕਵੀਸ਼ਰਾਂ ਗਵਈਆਂ ਅਤੇ ਨਚਾਰਾਂ ਅਤੇ ਆਲਮਾਂ ਫਨਕਾਰਾਂ ਨੂੰ ਆਪਣੀ ਛਾਵੇਂ ਬੈਠਣ ਲਈ ਬਾਹਾਂ ਚੁੱਕ ਚੁੱਕ ਪੁਕਾਰਦਾ ਰਹਿੰਦਾ ਹੈ। ਉਸ ਦੀ ਛਾਵੇਂ ਮਹਿਫਲਾਂ ਜੁੜੀਆਂ ਰਹਿੰਦੀਆਂ ਨੇ ਅਤੇ ਟਾਹਣਾਂ ਅਤੇ ਪਿੰਗਾਂ ਪਈਆਂ ਹੀ ਰਹਿੰਦੀਆਂ ਨੇ। ਮੇਲੇ ਦੀ ਸਟੇਜ 'ਤੇ ਖੜ੍ਹਾ ਜੱਸੋਵਾਲ ਇੰਨਾ ਉੱਚਾ ਲੱਗਦਾ ਹੈ ਕਿ ਉਹਦੇ ਪੈਰ ਧਰਤੀ ਉੱਤੇ ਹੁੰਦੇ ਆ ਅਤੇ ਪੱਗ ਤਾਰਿਆਂ ਨੂੰ ਛੋਹ ਰਹੀ ਹੁੰਦੀ ਹੈ। ਉਸ ਵੇਲੇ ਉਹੀ ਸਾਰੇ ਅਮੀਰਾਂ ਵਜ਼ੀਰਾਂ ਤੋਂ ਉੱਚੇ ਰੁਤਬੇ ਵਾਲਾ ਸ਼ਹਿਨਸ਼ਾਹ ਹੁੰਦਾ ਹੈ। ਹਜ਼ਾਰਾਂ ਦਰਸ਼ਕਾਂ ਨੂੰ ਖੁਸ਼ੀਆਂ ਵੰਡ ਰਿਹਾ ਸ਼ਹਿਨਸ਼ਾਹ, ਅਨੇਕਾਂ ਗਾਇਕਾਂ ਨੂੰ ਆਉਣ ਵਾਲੇ ਸਮਿਆਂ ਦੇ ਯੁਵਰਾਜ ਸਜਾ ਰਿਹਾ ਸ਼ਹਿਨਸ਼ਾਹ, ਹਰ ਇੱਕ ਦੇ ਦੁੱਖ ਸੁੱਖ 'ਚ ਸ਼ਾਮਿਲ ਹੁੰਦਿਆਂ ਉਹਨੇ ਬੇਅੰਤ ਧਰਤੀ ਗਾਈ ਹੈ। ਲੋਕਾਂ ਦੀਆਂ ਮੰਗਣੀਆਂ, ਮਕਾਣਾਂ, ਮੇਲਿਆਂ, ਗੇਲਿਆਂ 'ਤੇ ਗਮੀਆਂ, ਸ਼ਾਦੀਆਂ 'ਚ ਵੰਡੇ ਉਹਦੇ ਦਿਨ ਦੀਆਂ ਜਦੋਂ ਤਰਕਾਲਾਂ ਪੈਂਦੀਆਂ ਤਾਂ ਸ਼ਹਿਨਸ਼ਾਹ ਦਾ ਮਨ ਕਿਸੇ ਪਹੁੰਚੇ ਹੋਏ ਫਕੀਰ ਦੀ ਬਗਲੀ ਜਿਹਾ ਹੋ ਚੁੱਕਾ ਹੁੰਦਾ ਜਿਸ 'ਚ ਕਈ ਘਰਾਂ ਦੇ ਹਾਸੇ ਅਤੇ ਹੰਝੂ ਰਲ ਚੁੱਕੇ ਹੁੰਦੇ ਹਨ। ਉਸ ਨੂੰ ਮਿਲਣ ਵਾਲੇ ਉਸ ਕੋਲੋਂ ਨਵੇਂ ਉਤਸ਼ਾਹ ਦਾ, ਕਿਸੇ ਸਿਆਣਪ ਭਰੇ ਕਥਨ ਦਾ, ਕਿਸੇ ਹਾਸੇ ਦਾ, ਕਿਸੇ ਨਵੇਂ ਮੇਲੇ ਦੇ ਸੱਦੇ ਦਾ, ਉਹਦੇ ਰੰਗ ਬਿਰੰਗੇ ਜੀਵਨ ਦੇ ਕਿਸੇ ਦਿਲਚਸਪ ਕਿੱਸੇ ਦਾ, ਕਿਸੇ ਟੋਟਕੇ ਦਾ, ਕਿਸੇ ਲੋਕ ਗੀਤ ਦਾ ਪ੍ਰਸ਼ਾਦ ਲੈ ਕੇ ਜਾਂਦੇ ਹਨ। ਜੱਸੋਵਾਲ ਅਜੇ ਵੀ ਹੱਸਦਾ ਹੈ, ਅਜੇ ਵੀ ਪਹਿਲਾਂ ਵਾਂਗ ਹਾਜ਼ਰ ਜਵਾਬ ਹੈ, ਅਜੇ ਵੀ ਗਾਇਕਾਂ ਸਾਜਿੰਦਿਆਂ ਹੁਨਰਮੰਦਾਂ ਕਵੀਆਂ ਨੂੰ ਮਿਲ ਕੇ ਖਿੜ ਜਾਂਦਾ ਹੈ, ਅਜੇ ਵੀ ਮੇਲੇ ਉਹਨੂੰ ਆਵਾਜ਼ਾਂ ਮਾਰਦੇ ਹਨ ਪਰ ਉਹਦੀ ਸਿਹਤ ਉਹਦੇ ਪੱਬ ਨਹੀਂ ਉੱਠਣ ਦਿੰਦੀ। ਉਹ ਬੁੱਲੇ ਸ਼ਾਹ ਵਾਂਗ ਨੱਚਣਾ ਚਾਹੁੰਦਾ ਹੈ ਪਰ ਉਹਨੂੰ ਆਪਣੀ ਸਿਹਤ ਬਾਰੇ ਸੋਚ ਕੇ, ਆਪਣੇ ਵਿਛੜੇ ਯਾਰਾਂ ਬਾਰੇ ਸੋਚ ਕੇ, ਬਦਲ ਰਹੇ ਆਲੇ ਦੁਆਲੇ ਬਾਰੇ ਸੋਚ ਕੇ ਬਾਬਾ ਫਰੀਦ ਦੇ ਬੋਲ ਯਾਦ ਆ ਜਾਂਦੇ ਹੈ ਅਤੇ ਉਦਾਸ ਹੋ ਜਾਂਦਾ ਹੈ। ਫਰੀਦਾ ਇੰਨੀ ਨਿੱਕੀ ਜੰਗੀ ਹੈ, ਥਲ ਡੁੱਗਰ ਪਵੇ ਓਮ, ਅੱਜ ਫਰੀਦਾ ਕੁਜੜਾ ਸਹਿ ਕੋਹਾਂ ਥੀਓ। ਨਿੰਦਰ ਘੁਗਿਆਣ ਵੀ ਦੱਸਦਾ ਹੈ ਕਿ 28 ਜੂਨ 1999 ਨੂੰ ਜੱਸੋਵਾਲ ਦਾ ਦੂਜਾ ਜਨਮ ਹੋਇਆ ਸੀ। ਕਿਸੇ ਦਾ ਚੱਕਿਆ ਚਕਾਇਆ ਦੈਂਤ ਵਰਗਾ ਇੱਕ ਨੇਪਾਲੀ ਜੱਸੋਵਾਲ ਨੂੰ ਮਾਰਨ ਆ ਪਿਆ ਸੀ। ਕੁਦਰਤੀ ਨਿੰਦਰ ਉਸ ਕੋਲ ਆਇਆ ਹੋਣ ਕਰਕੇ ਜੱਸੋਵਾਲ ਦਾ ਬਚਾਅ ਹੋ ਗਿਆ।
ਪੁਲਿਸ ਦੇ ਪੁੱਜਣ ਤੱਕ ਜੱਸੋਵਾਲ ਬੁਰੀ ਤਰ੍ਹਾਂ ਜ਼ਖਮੀ ਹੋ ਚੁੱਕਾ ਸੀ। ਬਾਂਹ 'ਚੋਂ ਮਾਸ ਦਾ ਲੋਥੜਾ ਨਿਕਲ ਚੁੱਕਾ ਸੀ ਜਿੱਥੇ ਲਹੂ ਵਹਿ ਰਿਹਾ ਸੀ। ਜੇ ਨਿੰਦਰ ਨੇਪਾਲੀ ਦੇ ਪਤਾਲੂਆਂ ਨੂੰ ਵੱਟ ਨਾ ਚਾੜਦਾ ਤਾਂ ਉਹਨੇ ਜੱਸੋਵਾਲ ਨੂੰ ਨਹੀਂ ਸੀ ਛੱਡਣਾ। ਇਹ ਜੁਗਤ ਨੇਪਾਲੀ ਦੇ ਕਾਬੂ ਆਏ ਜੱਸੋਵਾਲ ਨੇ ਹੀ ਨਿੰਦਰ ਨੂੰ ਦੱਸੀ ਸੀ। ਇੰਝ ਜੱਸੋਵਾਲ ਦਾ ਬਚਾਅ ਹੋ ਗਿਆ ਸੀ। ਮਿਜਾਜ ਪੁਰਸ਼ੀ ਲਈ ਆਏ ਸੱਜਣ ਮਿੱਤਰ ਸ਼ਾਮ ਨੂੰ ਇਕੱਠੇ ਹੋਏ ਤਾਂ ਜੱਸੋਵਾਲ ਫਿਰ ਪਹਿਲੇ ਰੰਗ 'ਚ ਸੀ। ਨਿੰਦਰ ਘੁਗਿਆਨ ਵੀ ਲਿਖਦਾ, ਜੱਸੋਵਾਲ ਨੇ ਕਿਹਾ, ਯਾਰ ਤੁਸੀਂ ਸਾਰੇ ਹੱਸੋ, ਖੁਸ਼ੀ ਮਨਾਓ, ਮੇਰਾ ਦੂਜਾ ਜਨਮ ਹੋਇਆ। ਪਤੰਦਰੋਂ ਐਂ ਹੋ ਕਿਉਂ ਬਹਿ ਗਏ ਸੋਗ ਜਿਹਾ ਪਾ ਕੇ? ਉਹਨੇ ਸ਼ਰਾਬ ਦੀ ਪੇਟੀ ਮੰਗਾਈ ਤੇ ਕਹਿਣ ਲੱਗਾ, ਯਾਰੋ ਖੁਸ਼ ਹੋਵੋ, ਮੇਰਾ ਦੂਜਾ ਜਨਮ ਹੋਇਆ, ਜਾਨ ਬਚ ਗਈ ਭੈਣ ਦੇਣੀ। ਮੈਨੂੰ ਕੁਛ ਨਹੀਂ ਹੋਇਆ, ਮੈਂ ਨੌਂਬਰ ਨੌਵਾਂ। ਆਹ ਮੇਰਾ ਪੁੱਤ ਘੁਗਿਆਨ ਵੀ ਜੁਗ ਜੁਗ ਜੀਵੇ, ਜੇ ਇਹ ਨਾ ਹੁੰਦਾ ਮੈਂ ਮਰ ਜਾਂਦਾ। ਮੈਨੂੰ ਕਿਤਾਬ ਲਿਖ ਕੇ ਤਾਂ ਜਿਉਂਦਾ ਕੀਤਾ ਹੀ ਕੀਤਾ, ਪਰ ਆਹ ਜੋ ਇਹਨੇ ਅੱਜ ਕੀਤਾ, ਮੈਂ ਜੱਸੋਵਾਲ ਅੱਖਾਂ ਭਰ ਆਇਆ ਸੀ। ਫਿਰ ਕੱਚ ਦੇ ਗਲਾਸ ਟੁਣਕਣ ਲੱਗੇ ਤੇ ਜੱਸੋਵਾਲ ਦੀਆਂ ਕਲਕਾਰੀਆਂ ਗੂੰਜਣ ਲੱਗੀਆਂ। ਸੱਜਣਾ ਮਿੱਤਰਾਂ ਦੇ ਮੁਰਝਾਏ ਚਿਹਰੇ ਵੀ ਖਿੜ ਗਏ। ਜੱਸੋਵਾਲ ਨੂੰ ਗੱਲਾਂ ਫੁਰਨ ਲੱਗੀਆਂ, ਉਹਦੇ ਨੈਣਾਂ 'ਚ ਮਸਤੀ ਉਤਰ ਆਈ ਤੇ ਉਹ ਬਾਰ ਬਾਰ ਕਹੀ ਜਾਵੇ, ਬਈ ਅੱਜ ਮੇਰਾ ਪੁਨਰ ਜਨਮ ਹੋਇਆ, ਅੱਜ ਮੈਂ ਦੂਜੀ ਵੇਰ ਜੰਮਿਆ, ਮੇਰਾ ਦੂਜਾ ਜਨਮ ਹੋਇਆ, ਅੱਜ ਮਾਰ ਗਿਆ ਸੀ ਭੈਣ ਦੇਣਾ ਨੇਪਾਲੀ। ਜੱਸੋਵਾਲ ਦਾ ਕੁੱਤਾ ਵੀ ਉਹਦੇ ਆਸੇ ਪਾਸੇ ਪੂਛ ਮਾਰਦਾ, ਉਹਦੀਆਂ ਲੱਤਾਂ ਨਾਲ ਖੈਸਰ ਦਾ ਲਾਡ ਬਾੜ ਜੇ ਕਰ ਰਿਹਾ ਸੀ। ਜੱਸੋਵਾਲ ਨੇ ਉਹਦੇ ਸਿਰ ਉੱਤੇ ਹੱਥ ਫੇਰਿਆ ਤੇ ਕਿਹਾ, ਵਾਹ ਓਏ ਮੇਰਿਆ ਸ਼ੇਰਾ ਪੁੱਤ, ਜੇ ਮੈਂ ਅੱਜ ਗੱਡੀ ਚੜ੍ਹ ਜਾਂਦਾ ਤਾਂ ਤੈਨੂੰ ਰੋਟੀ ਕੌਣ ਪਾਉਂਦਾ, ਦੁੱਧ ਪਾਣੀ ਕੌਣ ਪਿਆਉਂਦਾ, ਫਿਰ ਤੂੰ ਕਿਹਦੇ ਮੰਜੇ 'ਤੇ ਚੜ੍ਹ ਕੇ ਬਹਿੰਦਾ ਪੁੱਤ, ਜੇ ਮੈਂ ਅੱਜ ਗੱਡੀ ਚੜ੍ਹ ਜਾਂਦਾ। ਕੁੱਤੇ ਦੇ ਸਿਰ 'ਤੇ ਹੱਥ ਫੇਰਦੇ ਜੱਸੋਵਾਲ ਦੀਆਂ ਅੱਖਾਂ 'ਚ ਮੋਟੇ ਮੋਟੇ ਹੰਝੂ ਟਪਕੇ ਤੇ ਕਮਰੇ 'ਚ ਵਿਛੇ ਹੋਏ ਫਿੱਕੇ ਗੁਲਾਬੀ ਰੰਗ ਦੇ ਕਾਰਪੈਟ 'ਚ ਸਮਾ ਗਏ। ਜੱਸੋਵਾਲ ਨੇ ਸਿਆਸਤ ਦੇ ਮੇਲੇ ਵੀ ਖੂਬ ਵੇਖੇ। ਉਹਨੇ ਵਿਧਾਨ ਸਭਾ ਤੇ ਪਾਰਲੀਮੈਂਟ ਦੀਆਂ ਚੋਣਾਂ ਲੜੀਆਂ, ਜਿੱਤਿਆ ਘੱਟ ਹਾਰਿਆ ਵੱਧ। ਰਾਏਕੋਟ ਤੋਂ ਵਿਧਾਨ ਸਭਾ ਦੀ ਚੋਣ ਜਿੱਤੀ ਤੇ ਲੁਧਿਆਣੇ ਤੋਂ ਲੋਕ ਸਭਾ ਦੀ ਚੋਣ ਵਿੱਚ ਜ਼ਮਾਨਤ ਜ਼ਬਤ ਕਰਾਈ। ਉਹਨੂੰ ਚੁੱਕ ਚੁਕਾ ਕੇ ਪੰਜਾਬੀ ਸਾਹਿਤ ਅਕੈਡਮੀ ਦੀ ਮੀਤ ਪ੍ਰਧਾਨਗੀ ਦੀ ਚੋਣ ਲੜਾ ਦਿੱਤੀ ਗਈ। ਮੈਂ ਵੋਟ ਪਾ ਕੇ ਉਹਦੇ ਘਰ ਚਲਾ ਗਿਆ। ਪਹਿਲਾਂ ਉਹਨੇ ਪਾਣੀ ਪਿਆਇਆ, ਫਿਰ ਚਾਹ ਪਿਆਈ, ਟੈਲੀਫੋਨ 'ਤੇ ਵੋਟਾਂ ਦੀ ਗਿਣਤੀ ਦਾ ਪਤਾ ਲੱਗਦਾ ਗਿਆ। ਜਦੋਂ ਚੋਣ ਹਾਰ ਗਿਆ ਤਾਂ ਉਹਨੇ ਡਬਲ ਹਾੜਾ ਪਾਇਆ ਅਤੇ ਹਾਰਨ ਦੀ ਖੁਸ਼ੀ 'ਚ ਬੱਕਰਾ ਬੁਲਾਇਆ। ਮੈਂ ਹੈਰਾਨ ਸਾਂ ਕਿਹੋ ਜਿਹਾ ਇਨਸਾਨ ਹੈ ਇਸ ਲਈ ਜਿਸ ਲਈ ਹਾਰ ਵੀ ਜਿੱਤ ਸਮਾਨ ਹੈ। ਇੱਕ ਸਮਾਂ ਸੀ ਉਹ 19 ਸਭਾ ਸੁਸਾਇਟੀਆਂ ਅਤੇ ਕਾਰਪੋਰੇਸ਼ਨ ਦਾ ਅਹੁਦੇਦਾਰ ਸੀ। ਹੌਲੀ ਹੌਲੀ ਸਾਰੀਆਂ ਛੱਡਦਾ ਗਿਆ ਜਾਂ ਛੁਡਾ ਦਿੱਤੀਆਂ ਗਈਆਂ। ਇੱਕ ਵਾਰ ਤਾਂ ਮੁੱਖ ਮੰਤਰੀ ਦੀ ਕੁਰਸੀ ਵੀ ਨੇੜੇ ਦਿਸਣ ਲੱਗ ਪਈ, ਪਰ ਉਹ ਦੂਰ ਤੋਂ ਦੂਰ ਹੁੰਦੀ ਗਈ। ਜਿਸ ਪਟਿਆਲੇ ਦੇ ਮਹਾਰਾਜੇ ਬਾਰੇ ਕਹਿੰਦਾ ਸੀ ਉਹ ਤਾਂ ਦੁੱਧ ਰੱਜ ਕੇ ਪੀਂਦਾ ਹੋ, ਉਸੇ ਮਹਾਰਾਜੇ ਦੀ ਕੁਰਸੀ 'ਤੇ ਉਹ ਜਾ ਬੈਠਾ। ਪਹਿਲਾਂ ਗੁਰੂ ਗੋਬਿੰਦ ਸਿੰਘ ਫਾਊਂਡੇਸ਼ਨ ਦਾ ਪ੍ਰਧਾਨ ਮਹਾਰਾਜਾ ਪਟਿਆਲਾ ਸੀ, ਫਿਰ ਪ੍ਰਧਾਨ ਜਗਦੇਵ ਸਿੰਘ ਜੱਸੋਵਾਲ ਬਣਿਆ। ਜੱਸੋਵਾਲ ਨੇ ਸਿਆਸਤ ਵਿੱਚ ਸਾਲ ਤਾਂ ਬਹੁਤ ਲਾਏ ਪਰ ਨਿਕਲਿਆ ਕੁਛ ਨਾ। ਬਾਅਦ 'ਚ ਕਹਿਣ ਲੱਗ ਪਿਆ, ਵੀ ਸਿਆਸਤ ਨੂੰ ਮੈਂ ਪੈਰ ਦੀ ਜੁੱਤੀ ਸਮਝਦਾ, ਜਦਕਿ ਸੱਭਿਆਚਾਰ ਮੇਰੇ ਸਿਰ ਦਾ ਤਾਜ ਹੈ। ਜੱਸੋਵਾਲ ਦੀ ਮਾਂ ਅਮਰ ਕੌਰ ਇੱਕ ਦਿਨ ਉਹਨੂੰ ਕਹਿਣ ਲੱਗੀ, ਜੁਗਿਆ ਤੈਨੂੰ ਕੈਰੋਂ ਨੇ ਕੁਛ ਨਹੀਂ ਬਣਾਇਆ, ਉਹਦੇ ਕੋਲ ਤਾਂ ਕਾਂ ਜਾਂਦੇ ਆ ਤਾਂ ਹੰਸ ਬਣ ਬਣ ਆਉਂਦੇ ਆ, ਤੂੰ ਤਾਂ ਕਾਂ ਦਾ ਕਾਂ ਹੀ ਤੁਰਿਆ ਫਿਰਦਾ। ਜੱਸੋਵਾਲ ਬੋਲਿਆ, ਬੇਬੇ ਉਹਨੇ ਮੇਰੇ ਨਾਂ 'ਤੇ ਬਹੁਤ ਵੱਡਾ ਕੰਮ ਕਰਤਾ। ਬੇਬੇ ਨੇ ਪੁੱਛਿਆ, ਕੀ ਕਰਤਾ? ਜੱਸੋਵਾਲ ਨੇ ਮੁਸਕੜੀਆਂ ਹੱਸਦਿਆਂ ਕਿਹਾ, ਉਹ ਜਿਹੜੀ ਜੱਸੋਵਾਲ ਡਰੇਨ ਬਣਾਈ ਆ ਨਾ, ਉਹ ਮੇਰੇ ਨਾਂ 'ਤੇ ਹੀ ਆ। ਬੇਬੇ ਬੋਲੀ, ਵੇ ਜਾ ਆਵੇ ਜਾ ਡੁੱਬ ਕੇ ਮਰ ਜਾ ਉਹਦੇ 'ਚ। ਇੱਕ ਵਾਰ ਜੱਸੋਵਾਲ ਬਾਜ਼ਾਰ 'ਚ ਗਾਉਂਦੇ ਫਿਰਦੇ ਜੰਗਮਾਂ ਨੂੰ ਘਰ ਆਉਣ ਦਾ ਸੱਦਾ ਦੇ ਆਇਆ। ਆ ਕੇ ਘਰ ਵਾਲੀ ਨੂੰ ਕਿਹਾ, ਆਪਣੇ ਘਰ ਮਹਾਰਾਜੇ ਪਟਿਆਲੇ ਨੇ ਆਉਣਾ ਹੈ, ਖਾਣੇ ਤਿਆਰ ਕਰਵਾ ਲਏ। ਪਟਿਆਲੇ ਵਾਲੇ ਦੇ ਨਾਂ 'ਤੇ ਖੁਸ਼ ਹੋਈ ਬੀਬੀ ਨੇ ਰੀਝ ਨਾਲ ਖਾਣੇ ਤਿਆਰ ਕਰਵਾਏ। ਬੀਬੀ ਘੜੀ ਮੁੜੀ ਜੱਸੋਵਾਲ ਨੂੰ ਪੁੱਛੇ, ਕਦੋਂ ਕੁ ਆਊਗਾ ਮਹਾਰਾਜਾ? ਜੱਸੋਵਾਲ ਕਹਿੰਦਾ, ਬਸ ਆਉਂਦਾ ਹੀ ਹੋਊ, ਪਰ ਤੂੰ ਫਿਕਰ ਨਾ ਕਰ, ਜੇ ਨਾ ਆਇਆ ਤਾਂ ਕੋਈ ਹੋਰ ਖਾ ਲੂ। ਬੀਬੀ ਬੁੜਬੁੜ ਕਰਨ ਲੱਗੀ, ਮੈਨੂੰ ਤਾਂ ਸਾਰੀ ਉਮਰ ਤੇਰਾ ਭੇਤ ਨਾ ਆਇਆ ਰੱਬ ਦਿਆ ਬੰਦਿਆ। ਜੱਸੋਵਾਲ ਕਹਿੰਦਾ, ਬੀਬੀ ਮੈਂ ਦੇਖਦਾ ਮਹਾਰਾਜਾ ਕਿੱਥੇ ਕੁ ਆ। ਉਹ ਬਾਹਰ ਨਿਕਲਿਆ ਤੇ ਜੰਗਮਾਂ ਦੀ ਟੋਲੀ ਦੇ ਅੱਗੇ ਅੱਗੇ ਤੁਰਨ ਲੱਗਿਆ। ਟੱਲੀਆਂ ਖੜਕਣ ਲੱਗੀਆਂ, ਬੀਬੀ ਜੰਗਮਾਂ ਨੂੰ ਲਈ ਆਉਂਦਾ ਵੇਖ ਕੇ ਪਿੱਟਣ ਲੱਗੀ, ਲੈ ਮੈਨੂੰ ਪਹਿਲਾਂ ਹੀ ਪਤਾ ਸੀ ਇਹਦੀ ਕਰਤੂਤ ਦਾ, ਮੈਂ ਸਮੇਰੇ ਦੀ ਉੱਠੀ ਮਰ ਗਈ ਖੱਪ ਗਈ ਰਸੋਈ 'ਚ ਤੇ ਇਹ ਲੈ ਆਇਆ ਕਤੀੜ ਇਕੱਠੀ ਕਰਕੇ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ, ਨਹੀਂ ਤੇਰੇ ਕਿੱਥੇ ਆਉਂਦਾ ਮਹਾਰਾਜਾ, ਹਾਏ ਹਾਏ ਬੂ ਬੂ। ਬਿਮਾਰ ਹੋਏ ਜੱਸੋਵਾਲ ਨੂੰ ਡਾਕਟਰ ਨੇ ਸਲਾਹ ਦਿੱਤੀ ਕਿ ਬੱਕਰੀ ਦਾ ਦੁੱਧ ਪੀਆ ਕਰੇ। ਚੌਂਕ ਦਿਨਾਂ ਪਿੱਛੋਂ ਜੱਸੋਵਾਲ ਦੇ ਵਿਹੜੇ 'ਚ ਬੱਕਰੀ ਮਿਆਂਕਣ ਲੱਗੀ, ਮਿਆਂ ਮਿਆਂ।
ਉਹ ਇੱਜੜ ਚੋਂ ਆਉਣ ਕਰਕੇ ਉਧਰੀ ਹੋਈ ਸੀ। ਜਦੋਂ ਬੱਕਰੀ ਮਿਆਂਗ ਕੇ ਤਾਂ ਬੀਬੀ ਬੋਲੇ, ਨਹੀਂ ਭੈਣੇ ਚੁੱਪ ਕਰ ਜਾ, ਮੇਰੇ ਨਾਲ ਬਥੇਰੀ ਹੋਈ ਹੈ ਇਸ ਘਰੇ, ਮੈਂ ਤਾਂ ਸਾਰੀ ਉਮਰ ਸੀ ਨਹੀਂ ਕੀਤੀ ਕੁੜੇ, ਤੇ ਤੂੰ ਆਉਣ ਸਾਰੀ ਮਿਆਂ ਮਿਆਂ ਕਰਨ ਲੱਗ ਪਈ, ਦਫਾ ਹੋਣੀ ਹੈ। ਬੱਕਰੀ ਨੇ ਮੇਮਨਾ ਦਿੱਤਾ ਤਾਂ ਥੋੜ੍ਹੇ ਦਿਨਾਂ ਮਗਰੋਂ ਲੋਹੜੀ ਆ ਗਈ। ਲੋਹੜੀ ਮੰਗਣ ਵਾਲਾ ਇੱਕ ਢੋਲੀ ਜੱਸੋਵਾਲ ਦੇ ਬੂਹੇ ਮੂਹਰੇ ਢੋਲ ਵਜਾਉਣ ਲੱਗਾ। ਉਹਨੇ ਢੋਲੀ ਨੂੰ ਅੰਦਰ ਸੱਦ ਲਿਆ ਅਤੇ 100 ਰੁਪਇਆ ਦੇ ਕੇ ਕਿਹਾ, ਦੱਬ ਕੇ ਵਜਾ ਢੋਲ, ਅੱਜ ਸਾਡੇ ਮੇਮਨੇ ਦੀ ਲੋਹੜੀ ਆ। ਓਏ ਰਜਿੰਦਰ ਆਜੋ ਨੱਚ ਲਓ, ਓਏ ਰਾਮੂ ਤੂੰ ਵੀ, ਰਾਮੂ ਨੂੰ ਵੀ ਸੱਦ ਲੈ, ਆਂਢੀਆਂ ਗੁਆਂਢੀਆਂ ਨੂੰ ਵੀ ਸੱਦ ਲੈ, ਸੱਦ ਲਓ ਸਾਰਿਆਂ ਨੂੰ, ਵਜਾ ਢੋਲ, ਨੱਚੋ ਵੀ ਨੱਚੋ, ਗਾਓ ਵੀ ਗਾਓ। ਜੱਸੋਵਾਲ ਨੇ ਖੜੇ ਖੜੋਤੇ ਮੇਮਨੇ ਦੇ ਨਾਂ ਉੱਤੇ ਨੱਚਣ ਗਾਉਣ ਦਾ ਮੇਲਾ ਲਾ ਲਿਆ। ਜੱਸੋਵਾਲ ਦੇ ਆਲ੍ਹਣੇ ਦਾ ਗੇਟ ਬਹੁਤ ਉੱਚਾ ਹੈ, ਉਹਦੇ ਹੇਠੋਂ ਹਾਥੀ ਵੀ ਲੰਘ ਸਕਦੇ ਹੈ ਤੇ ਊਠ ਵੀ। ਪੰਛੀਆਂ ਨੂੰ ਤਾਂ ਕੋਈ ਰੋਕ ਹੀ ਨਹੀਂ ਸੀ। ਵਿਹੜੇ 'ਚ ਤਖਤਪੋਸ਼ ਡੱਠਾ ਹੁੰਦਾ ਸੀ, ਜਿਹੜਾ ਕੋਈ ਕੰਮ ਆਉਂਦਾ ਉਹਦੇ ਉੱਤੇ ਚੌਂਕੜਾ ਮਾਰ ਕੇ ਉਹ ਮਜਲੇ ਸਲਾਉਂਦਾ, ਸੱਚ ਵੀ ਬੋਲਦਾ ਤੇ ਕੁਫਰ ਵੀ ਤੋਲਦਾ, ਉਹਦੇ ਉੱਤੇ ਬੈਠ ਕੇ ਮਾਲਿਸ਼ ਕਰਦਾ ਤੇ ਖਾਲਸ ਖਾਦ ਖੁਰਾਕ ਖਾਂਦਾ, ਪੰਜਾਬੀ ਸੱਭਿਆਚਾਰ ਦਾ ਪ੍ਰਸ਼ਾਦ ਆਪ ਵੀ ਛਕਦਾ ਤੇ ਆਏ ਗਿਆਂ ਨੂੰ ਵੀ ਛਕਾਉਂਦਾ। ਉਹਦੇ ਉੱਤੇ ਧੁੱਪ ਵੀ ਪੈਂਦੀ ਤੇ ਬਰਸਾਤ ਵੀ ਹੁੰਦੀ। ਤਖਤਪੋਸ਼ ਦੇ ਪਿੱਛੇ ਕੰਧ ਉੱਤੇ ਸ਼ਿਲਪਕਾਰ ਬੰਤਾ ਸਿੰਘ ਦੀ ਬਣਾਈ ਮੋਰ ਦੀ ਤਸਵੀਰ ਸੀ। ਬਗਲੇ ਨੇ ਡੱਡ ਫੜੀ ਹੋਈ ਸੀ, ਸੱਪ ਖੁੱਡ ਵੱਲ ਵੱਧ ਰਿਹਾ ਸੀ। ਹੇਠਾਂ ਕੈਪਸ਼ਨ ਲਿਖੀ ਸੀ, ਮੋਰ ਪੈਲ ਪਾਵੇ ਸੱਪ ਜਾਵੇ ਖੱਡ ਨੂੰ, ਬਗਲਾ ਭਗਤ ਚੁੱਕ ਲਿਆਵੇ ਡੱਡ ਨੂੰ, ਕੱਸੀ ਉੱਤੇ ਬੈਠ ਕੇ ਕਬਿੱਤ ਜੋੜਦਾ, ਰੱਬ ਦੀਆਂ ਲਿਖੀਆਂ ਨੂੰ ਕੌਣ ਮੋੜਦਾ। ਵਿਆਖਿਆ ਕਰਦਾ ਉਹ ਕਹਿੰਦਾ ਹੁੰਦਾ ਸੀ, ਯਾਰੋ ਇਹ ਧਰਤੀ ਸਭ ਦੀ ਸਾਂਝੀ ਹੈ, ਕੋਈ ਮੋਰ ਵਾਂਗ ਪਹਿਲਾਂ ਪਾਵੇ, ਕੋਈ ਬਗਲੇ ਵਾਂਗ ਉਡਾਰੀਆਂ ਲਾਵੇ, ਕੋਈ ਡੱਡ ਵਾਂਗ ਪਾਣੀ 'ਚ ਟਪੂਸੀਆਂ ਮਾਰੇ, ਤੇ ਕੋਈ ਸੱਪ ਵਾਂਗ ਖੁੱਡਾਂ ਨੂੰ ਰੰਗ ਭਾਗ ਲਾਵੇ। ਸਾਰੇ ਰਲ ਮਿਲ ਕੇ ਜਿਉਣ, ਮੇਲੇ ਲਾਉਣ, ਮੁਸਾਬੇ ਮਨਾਉਣ, ਦੁਨੀਆਂ ਮੋਹ ਮੁਹੱਬਤ ਨਾਲ ਭਰੀ ਰਹੇ, ਕੀ ਪਿਆ ਲੜਾਈਆਂ ਝਗੜਿਆਂ 'ਚ, ਬੰਦਾ ਯਾਰੋ ਮੋਹ ਮੁਹੱਬਤ ਨਾਲ ਭਰਿਆ ਰਹੇ। ਜੱਸੋਵਾਲ ਸੱਚਮੁੱਚ ਮੁਹੱਬਤੀ ਬੰਦਾ ਸੀ। ਕਹਿੰਦਾ ਸੀ, ਜੰਮਦਾ ਕੋਈ ਸੀ ਨੱਚਦਾ ਮੈਂ ਸੀ, ਮਰਦਾ ਕੋਈ ਸੀ ਪਿੱਟਦਾ ਮੈਂ ਸੀ। ਇਹ ਗੱਲ ਵੱਖਰੀ ਹੈ ਕਿ ਬਾਅਦ 'ਚ ਨਿਰਾਸ਼ ਹੋਇਆ ਉਹ ਕਹਿਣ ਲੱਗ ਪਿਆ ਸੀ, ਹੁਣ ਮੈਂ ਨਿਰਲੇਪ ਹੋ ਜਾਣਾ ਚਾਹੁੰਦਾ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਵਜੋ ਤੇ ਚਾਇਆ ਉਹ ਹੇਕਾਂ ਵੀ ਲਾਉਣ ਲੱਗ ਪੈਂਦਾ ਸੀ। ਇੱਕ ਦਿਨ ਵੱਜਣੋਂ ਹਟ ਜਾਣੇ ਨੇ, ਗਲੀਆਂ 'ਚੋਂ ਲਲਕਾਰੇ ਨੇ, ਘਰੋਂ ਘਰੀ ਸਭ ਬਹਿ ਜਾਣਗੇ, ਮਿੱਤਰ ਯਾਰ ਪਿਆਰੇ ਨੇ। ਕਹਿੰਦਾ ਹੁੰਦਾ ਸੀ, ਹੈ ਆਉਣ ਜਾਣ ਬਣਿਆ ਦੁਨੀਆਂ ਚੌਂਕ ਦਿਨਾਂ ਦਾ ਮੇਲਾ। ਜਦੋਂ ਕਵੀਸ਼ਰ ਕਰਨੈਲ ਸਿੰਘ ਪਾਰਸ ਨਿਮਿਤ ਸ਼ਰਧਾਂਜਲੀ ਸਮਾਗਮ ਹੋਇਆ ਤਾਂ ਰਾਮੂ ਵਾਲੇ ਦੇ ਖੇਤਾਂ 'ਚ ਸਜੇ ਪੰਡਾਲ 'ਚ ਉਹਨੇ ਸ਼ਰਧਾਂਜਲੀ ਦਿੰਦਿਆਂ ਕਿਹਾ ਸੀ, ਜਦ ਤੱਕ ਸੂਰਜ ਚੰਦ ਰਹੇਗਾ ਪਾਰਸਾ ਤੇਰਾ ਛੰਦ ਰਹੇਗਾ। ਉਹ ਬਿਮਾਰਾਂ ਠਮਾਰਾਂ ਦੀ ਮਿਜਾਜ਼ ਪੁਰਸ਼ੀ ਲਈ ਜਾਂਦਾ ਸੀ ਤਾਂ ਢਿੱਲੀਆਂ ਗੱਲਾਂ ਨਹੀਂ ਸੀ ਕਰਦਾ, ਬਿਮਾਰ ਨੂੰ ਹੌਸਲਾ ਦਿੰਦਾ ਸੀ ਅਤੇ ਚੜ੍ਹਦੀ ਕਲਾ 'ਚ ਕਰਦਾ ਸੀ। ਮੁੰਬਈ 'ਚ ਮਰਨ ਕਿਨਾਰੇ ਪਏ ਗੁਰਨਾਮ ਸਿੰਘ ਤੀਰ ਨੂੰ ਉਹ ਮਣ ਪੱਕੇ ਦੁੱਧ ਦੀ ਢੋਲੀ ਲੈ ਕੇ ਮਿਲਣ ਗਿਆ ਸੀ। ਤੀਰ ਤੋਂ ਕਿੱਥੇ ਪੀਤਾ ਜਾਣਾ ਸੀ ਇੰਨਾ ਦੁੱਧ, ਹਸਪਤਾਲ 'ਚ ਦੁੱਧ ਦਾ ਲੰਗਰ ਲੱਗ ਗਿਆ। ਤੀਰ ਦੀ ਸਿਹਤਯਾਬੀ ਲਈ ਦੁਆਵਾਂ ਹੋਣ ਲੱਗੀਆਂ। ਜਦੋਂ ਆਪ ਮਰਨ ਕਿਨਾਰੇ ਸੀ ਤਾਂ ਹਰਭਜਨ ਮਾਨ ਤੋਂ ਕਲੀ ਸੁਣ ਕੇ ਸੋਗੀ ਗਾਇਕ ਨੂੰ ਮੁੜ ਖੇੜੇ 'ਚ ਲਿਆਂਦਾ। ਸਿਆਸੀ ਨੇਤਾ ਬੀਰ ਦਵਿੰਦਰ ਸਿੰਘ ਖਬਰ ਲੈਣ ਗਿਆ ਤਾਂ ਉਹਨੂੰ ਸ਼ਰਧਾਂਜਲੀ ਦੇਣ ਦੀ ਸਾਈ ਦੇ ਕੇ ਖੁਸ਼ ਕੀਤਾ। ਉਹ ਅਖੀਰ ਤੱਕ ਖੁਸ਼ੀਆਂ ਵੰਡਦਾ ਰਿਹਾ। ਉਹਨੇ ਜਾਂਦੀ ਉਮਰੇ ਬੜੀਆਂ ਗੰਭੀਰ ਗੱਲਾਂ ਕੀਤੀਆਂ। ਅਸੀਂ ਪੱਛਮੀ ਸੱਭਿਆਚਾਰ ਦੀ ਮਾਰ ਹੇਠ ਮਰ ਰਹੇ ਹਾਂ, ਸੰਭਲੋ ਨਹੀਂ ਤਾਂ ਪੰਜਾਬੀਆਂ ਦੀ ਹੋਂਦ ਹੀ ਮਿਟ ਜਾਏਗੀ। ਮੇਲੇ ਲੋਕਾਂ ਨੂੰ ਜੋੜਦੇ ਆ, ਸਿਆਸਤ ਲੋਕਾਂ ਨੂੰ ਲੀਰੋ ਲੀਰ ਕਰਦੀ ਹੈ। ਮੇਲੇ ਮੁਹੱਬਤਾਂ ਵੰਡਦੇ ਨੇ, ਮਨੋਰੰਜਨ ਕਰਦੇ ਨੇ ਅਤੇ ਪਿਆਰ ਵਧਾਉਂਦੇ ਨੇ। ਉਹ ਮੇਰੇ ਦੇਸ਼ ਦੇ ਲੋਕੋ, ਜਿਹੜੀ ਮਰਜ਼ੀ ਪਾਰਟੀ 'ਚ ਰਹੋ ਪਰ ਸਾਲ 'ਚ ਇੱਕ ਦਿਨ ਸਾਰੇ ਇਕੱਠੇ ਹੋ ਕੇ ਮੇਲਾ ਜ਼ਰੂਰ ਮਨਾ ਲਿਆ ਕਰੋ ਤਾਂ ਜੋ ਮਰ ਕੇ ਤਾਂ ਇਕੱਠੇ ਰਹਿ ਸਕੀਏ। ਉਹ ਕਿਹਾ ਕਰਦਾ ਸੀ, ਮੈਂ ਮਨੁੱਖਤਾ ਨੂੰ ਪਿਆਰ ਕੀਤਾ ਨਾ ਕਿ ਪੈਸੇ ਨੂੰ, ਪੈਸੇ ਜੋੜ ਕੇ ਕੀ ਕਰਨੇ ਸੀ, ਪਿਆਰ ਸਤਿਕਾਰ ਅਤੇ ਆਦਰ ਮਾਣ ਜੋੜਿਆ ਜੋ ਅਣਮੁੱਲਾ ਹੈ। ਲਾਲਸਾਵਾਂ ਤੋਂ ਉੱਪਰ ਉੱਠ ਕੇ ਖੁਸ਼ ਅਤੇ ਸੰਤੁਸ਼ਟ ਰਹਿਣ ਦੀ ਕੋਸ਼ਿਸ਼ ਕੀਤੀ ਹੈ। ਲੋਕ ਗਾਇਕ ਲੋਕਾਂ ਦੇ ਨੇੜੇ ਰਹਿਣ, ਗਾਇਕੀ ਨੂੰ ਕਮਰਸ਼ੀਅਲ ਨਾ ਬਣਾਉਣ। ਲੋਕ ਸਾਜ਼, ਲੋਕ ਸੁਰਾਂ, ਲੋਕ ਗੀਤਾਂ ਦੀ ਉਮਰ ਸਦੀਵੀ ਹੁੰਦੀ ਹੈ। ਸੰਗੀਤ ਰੂਹ ਦੀ ਖੁਰਾਕ ਹੈ, ਜੇ ਸੰਗੀਤ ਨਾ ਹੁੰਦਾ ਤਾਂ ਮਨੁੱਖ ਕਦੋਂ ਦਾ ਮਰ ਚੁੱਕਾ ਹੁੰਦਾ। ਗੋਲੀ ਮਾਰਨ ਦੀ ਲੋੜ ਨਹੀਂ ਸੀ, ਜਿਵੇਂ ਚੰਦ ਸੂਰਜ ਤੇ ਹਵਾ ਸਾਂਝੀ ਹੈ, ਕਲਾਕਾਰ ਵੀ ਸਭ ਦੇ ਸਾਂਝੇ ਹੁੰਦੇ ਹੈ। ਗੀਤਕਾਰ ਜਾਂ ਗਾਇਕ ਗੀਤ ਰਿਕਾਰਡ ਕਰਾਉਣ ਤੋਂ ਪਹਿਲਾਂ ਆਪਣੀ
ਮਾਂ ਭੈਣ ਅਤੇ ਧੀ ਨੂੰ ਜ਼ਰੂਰ ਸੁਣਾਵੇ। ਆਪਣੀਆਂ ਧੀਆਂ ਭੈਣਾਂ ਤੋਂ ਵੱਡਾ ਕੋਈ ਸੈਂਸਰ ਬੋਰਡ ਨਹੀਂ ਹੁੰਦਾ। ਜਦੋਂ ਕੋਈ ਗਾਇਕ ਲੁੱਚਾ ਗੀਤ ਗਾਵੇ ਤਾਂ ਸਰੋਤੇ ਉਸੇ ਵੇਲੇ ਰੋਕਣ। ਆਪਣਾ ਅਮੀਰ ਸੱਭਿਆਚਾਰ ਕਲਾਕਾਰਾਂ ਨੂੰ ਭੁੱਲਣਾ ਨਹੀਂ ਚਾਹੀਦਾ। ਜੱਸੋਵਾਲ ਨੂੰ ਪੰਜਾਬੀ ਸੱਭਿਆਚਾਰ ਦਾ ਥੰਮ ਐਵੇਂ ਨਹੀਂ ਸੀ ਕਿਹਾ ਜਾਂਦਾ। ਮੋਹਨ ਸਿੰਘ ਮੇਲੇ 'ਚ ਸਾਹਿਤਕਾਰ, ਗੀਤਕਾਰ, ਗਾਇਕ, ਕਵਾਲ, ਰਾਗੀ, ਢਾਡੀ, ਪੱਤਰਕਾਰ, ਚਿੱਤਰਕਾਰ, ਭੰਡ, ਨਕਲੀਏ, ਰਾਸਧਾਰੀਏ, ਕਵੀ, ਕਵੀਸ਼ਰ, ਸਪੇਰੇ, ਗੱਤਕੇ ਵਾਲੇ, ਗਿੱਧੇ ਅਤੇ ਭੰਗੜੇ ਵਾਲੇ, ਜ਼ਿੰਦਾ ਡਾਂਸ ਅਤੇ ਨਾਟਕ ਮੰਡਲੀਆਂ, ਗੱਲ ਕੀ, ਹਰ ਤਰ੍ਹਾਂ ਦੇ ਕਲਾਕਾਰ ਰਲ ਗਏ। ਜੱਸੋਵਾਲ ਦੇ ਕਹਿਣ 'ਤੇ ਇੱਕ ਵਾਰੀ ਮੈਂ ਕਬੱਡੀ ਦੇ ਖਿਡਾਰੀ ਵੀ ਲੈ ਗਿਆ, ਜਿਨ੍ਹਾਂ ਨੇ ਮੇਲੇ 'ਚ ਕਬੱਡੀ ਦਾ ਨੁਮਾਇਸ਼ੀ ਮੈਚ ਵਿਖਾਇਆ। ਮੇਲੇ ਵਿੱਚ ਨੁਮਾਇਸ਼ਾਂ ਲੱਗਣ ਲੱਗੀਆਂ, ਪੁਸਤਕਾਂ ਦੇ ਸਟਾਲ ਸੱਜਣ ਲੱਗੇ। ਮੋਹਨ ਸਿੰਘ ਮੇਲੇ ਨੂੰ ਬਹੁਤੇ ਲੋਕ ਜੱਸੋਵਾਲ ਦਾ ਮੇਲਾ ਕਹਿਣ ਲੱਗ ਪਏ। ਉਸ ਮੇਲੇ ਨੂੰ ਵੇਖ ਕੇ ਪੰਜਾਬ ਵਿੱਚ ਸੱਭਿਆਚਾਰਕ ਮੇਲਿਆਂ ਦੀ ਲਹਿਰ ਤੁਰ ਪਈ, ਜੋ ਦੇਸ਼ ਤੋਂ ਬਾਹਰ ਵਿਦੇਸ਼ਾਂ ਵਿੱਚ ਵੀ ਚਲੀ ਗਈ। ਪੰਜਾਬੀ ਸੱਭਿਆਚਾਰ 'ਚ ਰੰਗਿਆ ਵੈਨਕੂਵਰ, ਸਰੀ ਦਾ ਗਦਰੀ ਬਾਬਿਆਂ ਦਾ ਮੇਲਾ ਇੰਨਾ ਮਸ਼ਹੂਰ ਹੋਇਆ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਕਾਮਾਗਾਟਾ ਮਾਰੂ ਕਾਂਡ ਦੀ ਮੁਆਫ਼ੀ ਉਸੇ ਮੇਲੇ 'ਚ ਆ ਕੇ ਮੰਗੀ। ਜੱਸੋਵਾਲ ਦੇ ਮੇਲਿਆਂ ਰਾਹੀਂ ਅਨੇਕਾਂ ਗਾਇਕ ਗਾਇਕੀ ਦੇ ਅੰਬਰ ਵਿੱਚ ਛਾਏ ਅਤੇ ਤਾਰਿਆਂ ਵਾਂਗ ਜਗਮਗਾਉਣ ਲੱਗੇ। ਜੱਸੋਵਾਲ ਦੇ ਮੇਲਿਆਂ ਰਾਹੀਂ ਅਨੇਕਾਂ ਗਾਇਕ ਗਾਇਕੀ ਦੇ ਅੰਬਰ ਵਿੱਚ ਛਾਏ ਅਤੇ ਤਾਰਿਆਂ ਵਾਂਗ ਜਗਮਗਾਉਣ ਲੱਗੇ। ਹਰਭਜਨ ਮਾਨ, ਪਰਮਿੰਦਰ ਸੰਧੂ, ਮਨਮੋਹਨ ਵਾਰਸ, ਸੁਰਜੀਤ ਬਿੰਦ ਰੱਖੀਆ, ਜੈਜ਼ੀ ਬੈਂਸ, ਦਿਲਸ਼ਾਦ ਅਖਤਰ, ਕਮਲਜੀਤ ਨੀਰੂ, ਭੁਪਿੰਦਰ ਕੌਰ ਮੋਹਾਲੀ, ਨਰਿੰਦਰ ਮਾਵੀ, ਪੰਮੀ ਬਾਈ, ਸੁੱਖੀ ਬਰਾੜ, ਚੰਨੀ ਇੰਗਲੈਂਡੀਆ, ਕਮਲਜੀਤ ਨੀਲੋਂ ਅਤੇ ਰਵਿੰਦਰ ਗਰੇਵਾਲ ਸਮੇਤ ਦਰਜਨਾਂ ਦੀ ਗਿਣਤੀ 'ਚ ਸੰਗੀਤ ਸਿਤਾਰੇ ਗਿਣਾਏ ਜਾ ਸਕਦੇ ਹਨ। ਬੀਬੀ ਸੁਰਿੰਦਰ ਕੌਰ, ਆਸਾ ਸਿੰਘ ਮਸਤਾਨਾ, ਯਮਲਾ ਜੱਟ, ਗੁਰਦਾਸ ਮਾਨ, ਹੰਸ ਰਾਜ ਹੰਸ, ਦੀਦਾਰ ਸੰਧੂ ਅਤੇ ਕੁਲਦੀਪ ਮਾਨਕ ਜਿਹੇ ਗਾਇਕ ਮੋਹਨ ਸਿੰਘ ਮੇਲੇ ਦੀਆਂ ਸਟੇਜਾਂ ਦਾ ਸ਼ਿੰਗਾਰ ਬਣਦੇ ਰਹੇ। ਆਸ਼ਾ ਸ਼ਰਮਾ, ਦਰਸ਼ਨ ਬੜੀ, ਹਰਵਿੰਦਰ ਰਿਆੜ, ਨਿਰਮਲ ਜੌੜਾ ਅਤੇ ਦਲਜੀਤ ਜੱਸਲ ਵਰਗੇ ਸਟੇਜ ਸੰਚਾਲਕ ਮੋਹਨ ਸਿੰਘ ਮੇਲੇ ਦੀਆਂ ਸਟੇਜਾਂ ਤੋਂ ਉੱਪਰ ਉੱਠਦੇ ਗਏ। ਜਸਵਿੰਦਰ ਭੱਲਾ ਅਤੇ ਬਾਲਮੁਕੰਦ ਸ਼ਰਮਾ ਭੰਡ ਸਨ, ਜਿਨ੍ਹਾਂ ਨੂੰ ਜੱਸੋਵਾਲ ਨੇ ਕਿਤੇ ਤੋਂ ਕਿਤੇ ਪਹੁੰਚਾਇਆ। ਢਾਡੀਆਂ 'ਚ ਰਸ਼ਪਾਲ ਸਿੰਘ ਪਮਾਲ, ਚਰਨ ਸਿੰਘ ਆਲਮਗੀਰ, ਹਰਦੇਵ ਕਮਲ, ਕਵੀਸ਼ਰਾਂ 'ਚ ਪੰਡਿਤ ਸੋਮਨਾਥ ਰੋਡਿਆਂ ਵਾਲੇ, ਰਾਗੀਆਂ 'ਚ ਭਾਈ ਦਿਲਬਾਗ ਸਿੰਘ, ਗੁਲਬਾਗ ਸਿੰਘ, ਸੂਫੀ ਗਾਇਕਾਂ 'ਚ ਪੂਰਨ ਸ਼ਾਹ ਕੋਟੀ, ਬਰਕਤ ਸਿੱਧੂ, ਈਦੂ ਸ਼ਰੀਫ, ਪਿਆਰੇ ਲਾਲ ਪੂਰਨ ਚੰਦ, ਗੁਰੂ ਕੀ ਵਡਾਲੀ ਅਤੇ ਹੋਰ ਅਨੇਕ ਕਲਾਕਾਰ। ਕਲਾਕਾਰੀ ਦੇ ਖੇਤਰ 'ਚ ਜੱਸੋਵਾਲ ਦੀ ਦੇਣ ਬੇਮਿਸਾਲ ਹੈ। ਪੰਜਾਬੀ ਸਾਹਿਤ ਦਾ ਬਾਬਾ ਬੋੜ ਸੰਤ ਸਿੰਘ ਸੇਖੋਂ 12 ਵਰੇ ਮੋਹਨ ਸਿੰਘ ਮੇਲਾ ਵੇਖਣ ਆਉਂਦਾ ਰਿਹਾ, ਅਤੇ ਉਹ ਵੀ ਖੂੰਡੀ ਫੜ ਕੇ। ਇੰਨੀ ਖਿੱਚ ਰਹੀ ਹੈ ਜੱਸੋਵਾਲ ਦੇ ਮੇਲੇ 'ਚ। ਜਿਵੇਂ ਜਿਵੇਂ ਜੱਸੋਵਾਲ ਬੁੱਢਾ ਹੋ ਰਿਹਾ ਸੀ, ਉਹ ਉਦਾਸ ਰਹਿਣ ਲੱਗ ਪਿਆ ਸੀ। ਘਰ 'ਚ ਇਕੱਲਾ ਰਹਿ ਜਾਂਦਾ ਤਾਂ ਕਹਿੰਦਾ ਨਿਆਣਾ ਮੇਲੇ 'ਚ ਗੁਆਚਦਾ ਅਤੇ ਬੁੜਾ ਬੰਦਾ ਘਰ 'ਚ। ਕਦੇ ਕਹਿੰਦਾ ਓਏ ਕਾਹਦੇ ਮੇਲੇ ਨੇ, ਬਸ ਮੂੰਹ ਮਲਾ ਜਿਹਾ ਰੱਖਣਾ ਪੈਂਦਾ, ਬੜੇ ਮੇਲੇ ਵੇਖ ਲਏ, ਬੜੇ ਲਾ ਲਏ, ਥੱਕ ਗਿਆ, ਹੁਣ ਆਰਾਮ ਕਰਨਾ ਚਾਹੁੰਦਾ ਹੁਣ ਮੈਂ, ਪਰ ਉਹ ਆਰਾਮ ਨਾ ਕਰ ਸਕਿਆ। ਮੇਲੇ ਲਾਉਂਦਾ ਉਹ ਹੰਭ ਗਿਆ ਸੀ, ਫਿਲਾਸਫਰਾਂ ਵਾਂਗ ਗੱਲਾਂ ਕਰਨ ਲੱਗ ਪਿਆ ਸੀ। ਹੁਣ ਸ਼ਬਦਾਂ ਦੇ ਮਾਹਣੇ ਬਦਲ ਗਏ ਸਮੇਂ ਨਾਲ, ਲੋਕ ਤਿਲ ਤਿਲ ਕਰਕੇ ਮਰ ਰਹੇ ਆ। ਸਿਆਸਤ ਬੁਰੀ ਤਰ੍ਹਾਂ ਨਿੱਗਰ ਗਈ, ਲੀਡਰ ਚੋਰ ਬਣ ਗਏ, ਸਿਆਸਤ ਪੈਸੇ ਵਾਲੇ ਦੀ ਰਹਿ ਗਈ। ਚੜਾਵਾ ਲਓ ਅਤੇ ਗਾਂ ਚੜਾਓ, ਬੀਤ ਗਏ ਨੇਤਾ ਕਿੱਥੋਂ ਲੱਭਣ। ਰਾਜ ਭਾਗ ਦੀ ਸੁਣੋ ਕਹਾਣੀ, ਤੰਦ ਨਹੀਂ ਹੁਣ ਉਲਝੀ ਤਾਣੀ, ਲੋਕਾਂ ਦੀ ਪਰਵਾਹ ਨਾ ਕਰਦੇ, ਕੁਰਸੀ ਦਾ ਸਭ ਭਰਦੇ ਪਾਣੀ, ਪੁਤਲੀ ਘਰ ਪਏ ਨਾਚ ਨਚਾਉਂਦੇ, ਪਰਦੇ ਪਿੱਛੋਂ ਡੋਰਾਂ ਨਾਲ, ਕਿੱਥੇ ਜਾ ਕੇ ਰੋਈਏ ਰੱਬਾ, ਕੁੱਤੀ ਰਲ ਗਈ ਚੋਰਾਂ ਨਾਲ। ਕਹਿੰਦਾ ਸੀ ਗੀਤਾਂ 'ਚੋਂ ਸੁਰ ਗੁਆਚ ਗਈ, ਵੰਜਲ ਦੀ ਤਾਨ ਟੁੱਟ ਗਈ, ਸਰੰਗੀ ਦਾ ਗਜ ਵਿੰਗਾ ਹੋ ਗਿਆ, ਅਲਗੋਜ਼ੀਆਂ ਦੀਆਂ ਮੋਰੀਆਂ ਬੰਦ ਹੋ ਗਈਆਂ, ਯਮਲੇ ਦੀ ਤੂੰਬੀ ਤਿੜਕ ਗਈ, ਈਦੂ ਸ਼ਰੀਫ ਨੂੰ ਲਕਵਾ ਮਾਰ ਗਿਆ, ਰਾਮ ਸਰੂਪ ਰਾਜਸਥਾਨੀ ਨੂੰ ਕੈਂਸਰ, ਪੰਛੀ ਨੂੰ ਕੈਂਸਰ, ਪਰਮਿੰਦਰ ਸੰਧੂ ਨੂੰ ਕੈਂਸਰ। ਹਾਏ ਨਹੀਂ ਕੈਂਸਰ ਦੀ ਇੱਕ ਲੈਣੀ ਹੈ ਬਿਜਲੀਏ, ਤੈਨੂੰ ਡਿੱਗਣ ਨੂੰ ਪੰਜਾਬ ਦੇ ਫਨਕਾਰ ਹੀ ਲੱਭੇ ਸੀ। ਪੰਜਾਬ ਦੇ ਵਿਹੜੇ ਸੁੰਨੇ, ਜਵਾਨੀ ਪਰਦੇਸਾਂ ਨੂੰ ਤੁਰ ਗਈ, ਵਹੀਰਾਂ ਘੱਤ ਗਈ, ਉੱਥੇ ਮਜ਼ਦੂਰੀਆਂ ਕਰਦੇ ਨੇ ਪੰਜਾਬ ਦੇ ਲਾਡਲੇ, ਪਰਦੇਸਾਂ ਦੀ ਖਾਕ ਛਾਣਦੇ ਨੇ। ਜਗਿਆ ਤੁਰ ਪਰਦੇਸ ਗਿਉਂ, ਬੂਹਾ ਵੱਜਿਆ, ਬੂਹੇ ਵੱਜਣਗੇ ਨਹੀਂ ਤਾਂ ਹੋਰ ਕੀ ਹੋਏਗਾ, ਪੰਜਾਬ ਉੱਜੜ ਰਿਹਾ। ਰਹਿੰਦੇ ਖੂੰਹਦੇ ਟੀਕੇ, ਗੋਲੀਆਂ ਅਤੇ ਸਮੈਕਾਂ ਨੇ ਨਿਕਲ ਲਏ, ਸਪੇਰਿਆਂ ਪੀ ਪੀ ਮਰੀ ਜਾਂਦੇ ਨੇ, ਕੋਈ ਕੌਣ ਸੰਭਾਲੂ ਪੰਜਾਬ ਨੂੰ। ਮੇਰੇ ਹਾਣੀ ਪੁਰਾਣੀ ਸਭ ਤੁਰ ਗਏ, ਜਿਨ੍ਹਾਂ ਨਾਲ ਦਿਲਾਂ ਦੀ ਸਾਂਝ ਸੀ, ਕਿਹਦੇ ਨਾਲ ਦਿਲ ਲੱਗੀ ਕਰਾਂ ਹੁਣ।
ਦੁਨੀਆ ਹੱਥਾਂ 'ਤੇ ਹੱਥ ਮਾਰਦੀ ਫਿਰਦੀ ਹੈ, ਚੱਕ ਲਓ ਕਰੀ ਜਾਂਦੀ ਹੈ, ਕਿਹਦੇ 'ਤੇ ਵਿਸ਼ਵਾਸ ਕਰਾਂ? ਮੇਰਾ ਕੁੱਤਾ ਬੜਾ ਵਫ਼ਾਦਾਰ ਸੀ, ਭੋਰਾ ਵਸਾਹ ਨਹੀਂ ਸੀ ਖਾਂਦਾ ਮੇਰਾ। ਇੱਕ ਵਾਰ ਮੈਂ ਕੈਨੇਡਾ ਚੱਲਿਆ, ਕੁੱਤੇ ਦੀਆਂ ਅੱਖਾਂ 'ਚ ਹੰਝੂ ਮੇਰੀ ਗੋਦੀ 'ਚੋਂ ਨਾ ਉਤਰੇ। ਮੇਰੀ ਘਰ ਵਾਲੀ ਨੇ ਬੋਚ ਕੇ ਲਾਇਆ, ਕੋਈ ਨਾ ਮੇਰਾ ਪੁੱਤ, ਰੋ ਨਾ, ਛੇਤੀ ਆ ਜੂਗਾ ਤੇਰਾ ਬਾਪੂ। ਜਦ ਮੈਂ ਗੱਡੀ 'ਚ ਬਹਿ ਕੇ ਚੱਲਿਆ ਤਾਂ ਕੁੱਤਾ ਵੀ ਮਗਰੇ ਦੌੜ ਪਿਆ, ਮਸਾਂ ਫੜਿਆ ਸੇਵਾਦਾਰ ਨੇ। ਭਾਈ, ਕੁੱਤੇ ਦੀ ਰੀਸ ਬੰਦਾ ਕੀ ਕਰ ਲੋ। ਸਾਕ ਸਕੀਰੀਆਂ ਸੁੱਕ ਗਈਆਂ ਤੀਲੇ ਵਾਂਗ, ਕਿਸੇ ਕੋਲ ਵਕਤ ਨਹੀਂ ਰਿਹਾ ਮਿਲਣ ਵਰਤਣ ਦਾ। ਪਹਿਲਾਂ ਪ੍ਰਾਹੁਣੇ ਆਉਣੇ ਤਾਂ ਚਾਅ ਚੜ੍ਹ ਜਾਣਾ, ਹੁਣ ਮੱਥੇ ਤਿਉੜੀਆਂ ਚੜ੍ਹ ਜਾਂਦੀਆਂ। ਕਿਤੇ ਕਾਂ ਨਹੀਂ ਬੋਲਦਾ, ਚਿੜੀ ਨਹੀਂ ਚੂਕਦੀ। ਕਿਸੇ ਵੇਲੇ ਪੰਜਾਬ ਪੰਛੀਆਂ ਦਾ ਦੇਸ਼ ਹੁੰਦਾ ਸੀ, ਪੰਛੀ ਗਾਉਂਦੇ ਸੁਭਾਨ ਤੇਰੀ ਕੁਦਰਤ, ਹਾਲੀ ਵੀ ਹੇਕਾਂ ਲਾਉਂਦੇ। ਕਿਹੋ ਜਿਹੀ ਤਰੱਕੀ ਹੋਈ ਹੋਏ ਪੰਜਾਬ ਦੇ ਲੋਕੋ। ਮਨੁੱਖੀ ਕਦਰਾਂ ਕੀਮਤਾਂ, ਸਾਦਗੀ, ਸੰਜੀਦਗੀ, ਸੁਹੱਪਣ, ਸ਼ਾਂਤੀ, ਸੇਵਾ, ਸੋਧ ਸੁਆਦ ਅਤੇ ਸੰਜਮ ਲੱਭੇ ਨਹੀਂ ਲੱਭਦੇ। ਬੰਦੇ ਦੀ ਬੁੱਕਤ ਨਹੀਂ ਰਹੀ, ਬਸ ਦਿਖਾਵੇ, ਵਿਰੋਧ ਅਤੇ ਵਿਸ਼ਵਾਸਘਾਤ ਦਾ ਦੌਰਾ ਹੈ ਅੱਜ ਕੱਲ੍ਹ। ਮੈਂ ਉਦਾਸ ਨਾ ਹੋਵਾਂ ਤਾਂ ਹੋਰ ਕੀ ਹੋਵਾਂ? ਜਦੋਂ ਢਿੱਲਾ ਮੱਠਾ ਹੁੰਦਾ ਅਤੇ ਕਿਸੇ ਮੇਲੇ 'ਤੇ ਜਾ ਨਾ ਸਕਦਾ ਤਾਂ ਆਖਦਾ, ਤੋਰੀਏ ਨੂੰ ਪੈ ਗਿਆ ਤੇਲਾ, ਮੇਲਾ ਮੇਲਾ ਰਹਿ ਗਈ ਕਰਦੀ, ਵਿੱਚੇ ਰਹਿ ਤੱਤੀ ਦਾ ਮੇਲਾ। ਜੱਸੋਵਾਲ ਵਧੇਰੇ ਬਿਮਾਰ ਹੋਇਆ ਤਾਂ ਲੁਧਿਆਣੇ ਦੇ DMC ਹਸਪਤਾਲ 'ਚ ਦਾਖਲ ਕਰਾ ਦਿੱਤਾ। ਪਰਿਵਾਰ ਦੇ ਜੀਆਂ ਨੇ ਰਾਤਾਂ ਜਾਗ ਕੇ ਦਿਨ ਰਾਤ ਸੇਵਾ ਕੀਤੀ। ਉਹਦਾ ਪੋਤਾ ਅਮਰਿੰਦਰ ਸਿੰਘ ਹਰ ਵੇਲੇ ਹਾਜ਼ਰ ਰਹਿੰਦਾ, ਸ਼ੁਭ ਚਿੰਤਕ ਹਾਲ ਚਾਲ ਪੁੱਛਣ ਆਉਂਦੇ ਰਹਿੰਦੇ। ਮੀਡੀਏ 'ਚ ਖਬਰਾਂ ਲੱਗਦੀਆਂ ਰਹਿੰਦੀਆਂ, ਸੁਰਤ ਸਿਰ ਹੁੰਦਾ ਤਾਂ ਚੜ੍ਹਦੀ ਕਲਾ ਦੀਆਂ ਗੱਲਾਂ ਕਰਦਾ, ਪੋਚ ਪੋਚ ਕੇ ਪੱਗ ਬੰਨ੍ਹਦਾ, ਬੇਹੋਸ਼ ਹੁੰਦਾ ਤਾਂ ਕੁਛ ਬੋਲ ਨਾ ਸਕਦਾ। ਉਸਨੇ 3 ਕੁ ਹਫ਼ਤੇ ਹਸਪਤਾਲ ਦੀਆਂ ਦਵਾਈਆਂ ਅਤੇ ਮਸ਼ੀਨਾਂ ਦੇ ਸਿਰ 'ਤੇ ਕੱਟੇ। ਆਖਰ ਸਾਲ ਦੇ ਸਭ ਤੋਂ ਛੋਟੇ ਦਿਨ 22 ਦਸੰਬਰ 2014 ਨੂੰ ਵੱਡੇ ਕੱਦ ਦਾ ਇਨਸਾਨ ਇਸ ਫਾਨੀ ਸੰਸਾਰ ਤੋਂ ਚਲਾਣਾ ਕਰ ਗਿਆ। ਜਿਸ ਜੱਸੋਵਾਲ ਦਾ ਨਾਂ ਉਸਨੇ ਪੂਰੀ ਦੁਨੀਆ 'ਚ ਧੁਮਾਇਆ, ਉਹਦੀ ਦੇਹ ਦਾ ਅੰਤਿਮ ਸੰਸਕਾਰ ਜੱਸੋਵਾਲ ਦੇ ਸਿਵਿਆਂ 'ਚ ਨਹੀਂ, ਲੁਧਿਆਣੇ ਸ਼ਹਿਰ ਦੀ ਸ਼ਮਸ਼ਾਨ ਭੂਮੀ 'ਚ ਕੀਤਾ ਗਿਆ ਅਤੇ ਭੋਗ ਵੀ ਲੁਧਿਆਣੇ ਪਾਇਆ ਗਿਆ। ਜੱਸੋਵਾਲ ਦੇ ਸਿਵੇ ਧਾਹਾਂ ਨਾ ਮਾਰਦੇ ਤਾਂ ਹੋਰ ਕੀ ਕਰਦੇ? ਜਿਸ ਪੇਂਡੂ ਸੱਭਿਆਚਾਰ ਦਾ ਉਹ ਲੰਬਰਦਾਰ ਸੀ, ਉੱਥੇ ਉਹਨੂੰ ਆਖਰੀ ਢੋਈ ਨਾ ਮਿਲੀ। ਉਹਦੇ ਸੰਸਕਾਰ ਅਤੇ ਭੋਗ ਵਾਲੇ ਦਿਨ ਲੋਕ ਵੱਡੀ ਗਿਣਤੀ 'ਚ ਜੁੜੇ। ਇਲੈਕਟ੍ਰੋਨਿਕ ਅਤੇ ਪ੍ਰਿੰਟ ਮੀਡੀਏ ਨੇ ਉਹਦੇ ਚਲਾਣੇ ਨੂੰ ਵੱਡੀਆਂ ਖ਼ਬਰਾਂ ਨਾਲ ਨਸ਼ਰ ਕੀਤਾ। ਅੰਤਿਮ ਅਰਦਾਸ ਸਮੇਂ ਮੌਲਟਾਊਨ ਦੇ ਵੱਡੇ ਗੁਰਦੁਆਰੇ 'ਚ ਇੰਨਾ ਇਕੱਠ ਸੀ ਕਿ ਜਿੰਨੇ ਲੋਕ ਹਾਲ 'ਚ ਸਮਾ ਸਕਦੇ ਸਨ ਉਸ ਤੋਂ ਵੱਧ ਬਾਹਰ ਖੜ੍ਹੇ ਸਨ। ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ, ਰਾਜਸੀ ਪਾਰਟੀਆਂ ਦੇ ਨੇਤਾ, ਸਰਕਾਰੀ ਅਫਸਰ, ਗਾਇਕ, ਗੀਤਕਾਰ, ਕਲਾਕਾਰ, ਸਾਹਿਤਕਾਰ ਸ਼ਰਧਾਂਜਲੀਆਂ ਦੇ ਰਹੇ ਸਨ। ਉਹਨਾਂ ਦੇ ਬੋਲ ਹੰਝੂ ਵਹਾਉਣ ਵਾਲੇ ਸਨ। ਸਭਨਾਂ ਦੀ ਸੁਰ ਸੀ ਕਿ ਪੰਜਾਬੀ ਸੱਭਿਆਚਾਰ ਦਾ ਬੁਰਜ ਢਹਿ ਗਿਆ, ਥੰਮ ਡਿੱਗ ਪਿਆ ਅਤੇ ਪੰਜਾਬ ਨੂੰ ਕਦੇ ਪੂਰਾ ਨਾ ਹੋਣ ਵਾਲਾ ਘਾਟਾ ਪੈ ਗਿਆ। ਬਦਰੰਗ ਹੋ ਰਿਹਾ ਪੰਜਾਬੀ ਸੱਭਿਆਚਾਰ। ਪੁਸਤਕ ਲਿਖਣ ਵਾਲੇ ਸਾਬਕਾ ਕਮਿਸ਼ਨਰ ਕੁਲਬੀਰ ਸਿੰਘ ਸਿੱਧੂ ਨੇ ਅਖੀਰ 'ਚ ਇਹ ਕਹਿ ਕੇ ਗੱਲ ਮੁਕਾਈ ਕਿ ਘਾਟਾ ਪੈਣ ਦੀ ਗੱਲ ਤਾਂ ਸਾਰੇ ਕਰੀ ਜਾਂਦੇ ਨੇ, ਹੈ ਕੋਈ ਮਾਈ ਦਾ ਲਾਲ ਜਿਹੜਾ ਜੱਸੋਵਾਲ ਵੱਲੋਂ ਜਗਾਏ ਦੀਵੇ 'ਚ ਤੇਲ ਪਾਵੇ ਅਤੇ ਪੰਜਾਬੀ ਸੱਭਿਆਚਾਰ ਦਾ ਦੀਵਾ ਜਗਾਈ ਰੱਖੇ? ਹੈ ਕੋਈ ਜੱਸੋਵਾਲ ਦੀ ਥਾਂ ਪੂਰਨ ਵਾਲਾ? ਪੰਜਾਬੀ ਸੱਭਿਆਚਾਰ ਦੇ ਭਵਿੱਖ ਦਾ ਸਵਾਲ ਹੁਣ ਸਾਰੇ ਪੰਜਾਬੀਆਂ ਦੇ ਸਨਮੁੱਖ ਹੈ। ਧੰਨਵਾਦ।